बखिंदर जी, सब तो पहला तो विश्व पंजाबी साहित्य अकादमी बेरिया वालों थोड़ा स्वागत है जी, ताड़िया मार के तो बखिंदर वाहिद एक अजिहा इंसान है जिसने पंजाब दे पिछले खास तौर से 40 या 45 या 50 साल का इतिहास हंडाया है ते पार्टिसिपेट किया। एक हों कि एक विस्ते खड़ के खड़े रहने के घटनावां वापरनियां ने, हां एक हों कि पार्टिसिपेट करना उन्होंने घटनावां दे विच। बखिंदर ने गहरी हाजरी पाई और इन्हां दीआं नज़मां दी किताब जिहड़ी अग्गी दे विच गीत भी ने, गज़लां भी ने, नज़मां भी ने, मौन अवस्था दे संवाद किताब दा नाम है जी। फिर नाटक भी इन्होंने लिखे ने, सब तो गंदी गाल बाबा इनकलाब सिंह, एक इन्होंने फिल्म बनाई है तेरी फिल्म, पत्रकारी चित्रकारी इन्हों की मतलब वार्तक की किताब है, दो नावल लिखे ने जी इन्होंने, बिगड़ी हुई कुड़ी, इश्क ना मन्ने वाट। फिल्म स्क्रिप्टां बहुत लिखिया ने जी इन्होंने, माहौल ठीक है, जोरावर, कमो, ये फिल्म इस तरह, इश्क की नवी नवी बहार, वोटी भोले दी है ना। ते इन्हां दीआं मैनूं दो तीन लाइनां जिहड़ियां मैं लिख के लिया मैं तुहानूं सुनाउणा। कोई बदकिस्मत किस्मत दे नाल लड़िया है, कोई बदकिस्मत किस्मत दे नाल लड़िया है, अज दा सूरज तां ही तिक्का चढ़िया। कहिंदा डंग दी रोटी खातर गिरवी रख दित्ती, जिस मुंदरी विच नग दी थां दिल जड़िया। किवें मतलब पंजाब दे मतलब प्यार बारे जे किसे ने बोलना होवे तां कल्ली इक सतरी काफी है कि मतलब पहली गल साडा जिहड़ा समाज है उहदे च प्यार दी गल करना गुनाह समझिया जांदा। प्यार तुसीं किसे नूं, हालांकि गुरबाणी शुरू तो प्यार सिखाउंदी है, पर उह कहिंदे कि प्यार जिहड़ा आ तुसीं आपदे समाज च नहीं कर सकदे, बार बार करी जो तां जां दे मन च करी जो तां कोई गल नहीं, उहनूं स्वीकार करन लई पंजाबी समाज जिहड़ा तैयार नहीं है। बखिंदर ने इन्हां 50 सालां दे विच पॉलिटिक्स नूं नेड़े हो के देखिया है जी, ਫਿਰਥੀ ਦੇ ਕਤਲ ਨੂੰ ਨੇੜੇ ਹੋ ਕੇ ਦੇਖਿਆ, ਫਿਰ ਜਿੰਨੀਆਂ ਹੋਰ ਘਟਨਾਵਾਂ ਜਾਂ ਪੰਜਾਬ ਦੇ ਵਿੱਚ ਇੱਕ ਜਿਹੜੀ ਲਹਿਰ ਚੱਲੀ ਸੀ ਵੀ ਪੰਜਾਬ ਜਿਹੜਾ ਆਜ਼ਾਦ ਹੋਣਾ ਚਾਹੀਦਾ, ਖਾਲਿਸਤਾਨ ਬਣਨਾ ਚਾਹੀਦਾ, ਉਹਦੇ ਚ ਖਾਲਿਸਤਾਨੀ ਧਿਰਾਂ ਦੀ ਆਪਸੀ ਜਿਹੜੀ ਕਹਿਬਾਜ਼ੀ ਸੀ ਉਹਨੂੰ ਵੀ ਬਖਿੰਦਰ ਨੇ ਬਖੂਬੀ ਦੇਖਿਆ ਹੈ। ਔਰ ਨਵੇਂ ਜ਼ਮਾਨੇ ਤੋਂ ਪੱਤਰਕਾਰੀ ਸ਼ੁਰੂ ਕਰਕੇ ਮੁੜ ਕੇ ਲਾਲਾ ਜਗਤ ਨਾਰਾਇਣ ਜੀ ਦੀ ਜਿਹੜੀ ਅਖਬਾਰ ਸੀ ਜਗਬਾਣੀ ਉਹਦੇ ਚ ਵੀ ਰਹੇ ਨੇ ਤੇ ਪੰਜਾਬੀ ਟ੍ਰਿਬਿਊਨ ਚ ਵੀ ਰਹੇ ਨੇ, ਸਾਰੀ ਉਮਰ ਜਾਣੀ ਪੱਤਰਕਾਰੀ ਨਾਲ ਵਾਬਾਸਤਾ ਰਹੇ ਨੇ, ਸਿਰਫ ਵਾਬਾਸਤਾ ਨਹੀਂ ਰਹੇ, ਐਕਟਿਵ ਤੌਰ ਤੇ ਪਾਰਟਿਸਿਪੇਟ ਕੀਤਾ ਉਹਦੇ ਚ। ਮਤਲਬ ਇਹ ਹੈ ਬਖਿੰਦਰ, ਬਖਿੰਦਰ ਨੇ ਆਪਣੇ ਵਿੱਤ ਮੁਜਬ ਮਤਲਬ ਸਮੇਂ ਨੂੰ ਚੈਲੰਜ ਕਰਨ ਦਾ ਯਤਨ ਕੀਤਾ ਆਪਣੀਆਂ ਰਚਨਾ। असल कहानी तो यह है जीवन के सिर्फ जिंदगी की बात इनी नहीं है कि चार बंदे इकट्ठे हुए बैठ गए तो आप सच्ची गलबात करते, स्थिति बदलने की करते हो यह है बंदे की जी रोल है। इन्होंने अपने वेले दे विच एक्टिव तौर पर पार्टिसिपेट करके डायलॉग शुरू किया पंजाबी सभ्याचार के। मेरा पत्रकारी का सफर जिवें कमोल जी ने दसिया नवा जमाना तो शुरू होया, पर नवा जमाना तो पहला की गल है, मैं 1970 में गुरु गोबिंद सिंह कॉलेज जंडियाला तो बी ए की, अगे पढ़ने दिल करता सी, पर मेरे मैं
मध्यवर्गी परिवार चो सी किसाना चो बी ए पास होना उन्होंने दिनों बहुत वड्डी गल मनी जाती सी। मैनू मैं प्यो बारा सी ते ताया ने मैनू पालिया सी ते मेरे ताया दे मन विच इक गल आ गई कि उन्हें बी ए करवाती है होर कुछ नहीं करना। मैनू पता सी कि बी ए भी अजे अधूरा काम है पर मैं उस बी ए तो पूरा काम लिया। उस बी ए दे सिर ते ही मैं सरकारी नौकरी तो ना प्राप्त कर सकिया, मेरी उम्र निकल गई। तो जिवें मैं अपनी किताब पत्रकारी खेतरकारी भी जिक्र भी किया कि मैनू उदों लग्या कि तैनूं कोई अखबार ही चलेगी, तैनूं हुण सरकार ने तो चिमटे नाल भी नहीं चुकिया। मैं नवां जमाना विच आउंदा सी अपने पिंड की नौजवान सभा दीआं खबरां देण आउंदा सी ते टेबल ते बैठ के खबर लिखनी, एडिंग कढ़ना ते खबर उहनां नूं दे देणी। ਉਹ ਉਸੇ ਤਰ੍ਹਾਂ ਖਬਰ ਸਵੇਰ ਨੂੰ ਛਪ ਜਾਣੀ ਅਤੇ ਮੈਨੂੰ ਉਹ ਖਬਰ ਛਪਣ ਤੋਂ ਇਹ ਹੌਸਲਾ ਹੁੰਦਾ ਸੀ। ਇਹ ਉਹਨਾਂ ਦਿਨਾਂ ਦੀ ਗੱਲ ਹੈ ਜਦੋਂ ਕਿਤੇ ਵੀ ਪੱਤਰਕਾਰੀ ਦਾ ਕੋਈ ਕੋਰਸ ਨਹੀਂ ਸੀ ਕਰਾਇਆ ਜਾਂਦਾ, ਇੱਦਾਂ ਹੀ ਸਿੱਖੀ ਜਾਂਦੀ ਸੀ ਪੱਤਰਕਾਰੀ ਅਖਬਾਰਾਂ 'ਚ ਬੈਠ ਕੇ। ਅਤੇ ਮੈਂ ਇਹ ਦੇਖਣਾ ਕਿ ਮੇਰੀ ਖਬਰ ਦੇ ਵਿੱਚ ਕੋਈ ਕਿਤੇ ਵੀ ਪੈੱਨ ਨਹੀਂ ਲਾਇਆ ਗਿਆ, ਜੇ ਐਜ਼ ਇਟ ਇਜ਼ ਜਿੱਦਾਂ ਮੈਂ ਲਿਖੀ ਸੀ ਉਸੇ ਤਰ੍ਹਾਂ ਦੀ ਖਬਰ ਉੱਦਾਂ ਹੀ ਐਡਿੰਗ ਸਮੇਤ ਛਪ ਗਈ। ਅਤੇ ਮੇਰੇ ਮਨ ਵਿੱਚ ਇੱਕ ਗੱਲ ਆਉਣ ਲੱਗੀ ਕਿ ਯਾਰ ਇਹ ਕੰਮ ਤਾਂ ਮੈਂ ਵੀ ਕਰ ਸਕਦਾ। 1970 ਤਾਂ ਬਾਅਦ 1978 ਤੱਕ ਮੈਂ ਟੁੱਟਮਾ ਟੁੱਟਮਾ ਟਰਾਂਸਲੇਸ਼ਨ ਦਾ ਕੰਮ ਕੀਤਾ ਅੰਮ੍ਰਿਤਸਰ ਤੋਂ ਡਾਕਟਰ ਕੁਲਵੀਰ ਸਿੰਘ ਕਾਂਗ, ਉਹਨਾਂ ਨੂੰ ਮੇਰਾ ਟਰਾਂਸਲੇਸ਼ਨ ਪਸੰਦ ਆ ਗਿਆ ਅਤੇ ਉਹਨਾਂ ਨੇ ਮੈਨੂੰ ਕੰਮ ਦੇਣਾ ਸ਼ੁਰੂ ਕਰਤਾ। ਕਾਫੀ ਸਾਰਾ ਕੰਮ ਕੀਤਾ ਕਿਤੇ ਪਰ ਟਰਾਂਸਲੇਟਰ ਦੇ ਤੌਰ 'ਤੇ ਮੇਰਾ ਨਾਂ ਨਹੀਂ ਛਪਿਆ ਪਰ ਮੈਂ ਕਰਦਾ ਰਿਹਾ ਕਿਉਂਕਿ ਮੈਨੂੰ ਲੋੜ ਸੀ ਉਹਦੀ। ਅਤੇ 1978 ਵਿੱਚ ਪਹਿਲਾਂ ਪੰਜਾਬੀ ਟ੍ਰਿਬਿਊਨ ਵਾਲਿਆਂ ਨੇ ਐਲਾਨ ਕੀਤਾ ਕਿ ਅਸੀਂ ਪੰਜਾਬੀ ਟ੍ਰਿਬਿਊਨ ਨਾਂ ਦਾ ਇੱਕ ਅਖਬਾਰ ਕੱਢ ਰਹੇ ਹਾਂ। ਮੈਂ ਉੱਥੇ ਜਾ ਕੇ ਗਜਾ ਕੀਤੀ ਉਹਨਾਂ ਦੇ ਕੋਲ ਵੀ ਮੈਨੂੰ ਨੌਕਰੀ ਦੇ ਦਿਓ। ਉੱਥੇ ਇੱਕ ਰਿਟਨ ਟੈਸਟ ਹੋਇਆ, ਰਿਟਨ ਟੈਸਟ ਤੋਂ ਬਾਅਦ ਰਿਟਨ ਟੈਸਟ ਮੈਂ ਪਾਸ ਕਰ ਗਿਆ ਪਰ ਮੈਨੂੰ ਨਾ ਇੰਟਰਵਿਊ ਜੋ ਉਹਨਾਂ ਨੇ ਨਹੀਂ ਰੱਖਿਆ। ਪਹਿਲੀ ਵੀ ਵਾਰੀ ਅਜੇ ਸਟਾਰਟ ਹੋਣੀ ਸੀ ਜਗਬਾਣੀ ਆਪਣੇ ਪੰਜਾਬੀ ਟ੍ਰਿਬਿਊਨ, ਮੈਂ ਵਾਪਸ ਆ ਕੇ ਮੈਂ ਕਿਹਾ ਚਲੋ ਪੰਜਾਬੀ ਟ੍ਰਿਬਿਊਨ 'ਚ ਆਉਣਾ, ਚਲੋ ਹੁਣ ਆਪਣਾ ਥੋੜ੍ਹਾ ਜਿਹਾ ਤਜਰਬਾ ਬਣਾਈਏ, ਮੁੜ ਕੇ ਫਿਰ ਨਵੇਂ ਜ਼ਮਾਨੇ 'ਚ ਕੰਮ ਕਰਨ ਲੱਗ ਗਿਆ। ਨਵੇਂ ਜ਼ਮਾਨੇ 'ਚ 2-2.5 ਸਾਲ ਮੈਂ ਟੁੱਟਮਾ ਟੁੱਟਮਾ ਕੰਮ ਕੀਤਾ ਅਤੇ ਇੱਕ ਦਿਨ ਨਵਾਂ ਜ਼ਮਾਨਾ ਗਿਆ, ਮੈਨੂੰ ਪਤਾ ਲੱਗਿਆ ਕਿ ਲਾਲੇ ਜਿਹੜੇ ਜਗਤ ਨਾਰਾਇਣ ਰੂਣੀ ਆ ਜਾਂ ਉਹਨਾਂ ਦੇ ਬੱਚੇ ਜਿਹੜੇ ਆ ਉਹ ਇੱਕ ਪੰਜਾਬੀ ਦਾ ਅਖਬਾਰ ਕੱਢਣ ਲੱਗੇ ਆ ਅਤੇ ਉਦੋਂ ਰੌਲਾ ਇਹ ਸੀ ਕਿ ਅਖਬਾਰ ਨਿਕਲਣੀ ਹੈ ਜਵਾਲਾ, ਅਤੇ ਜਵਾਲਾ ਨਾਂ ਦੀ ਅਖਬਾਰ 'ਚ ਮੈਂ ਉੱਥੇ ਕੰਮ ਕਰਨ ਲਈ ਐਪਲੀਕੇਸ਼ਨ ਦਿਆ ਹੈ ਅਤੇ ਉਹਨਾਂ ਨੇ ਪੁੱਛਿਆ ਕਿੱਥੇ ਕੰਮ ਕਰਦੇ ਹੋ। ਮੈਂ ਮੁੜ ਕੇ ਫਿਰ ਅਜੇ 2 ਕੁ ਦਿਨ ਹੀ ਹੋਏ ਸੀ ਨਵਾਂ ਜ਼ਮਾਨਾ ਆਏ ਨੂੰ, ਮੈਂ ਕਿਹਾ ਜੀ ਨਵਾਂ ਜ਼ਮਾਨਾ 'ਚ ਕੰਮ ਕਰਦਾ। ਤਨਖਾਹ ਪੁੱਛੀ ਕਿੰਨੀ ਮਿਲਦੀ, ਮੇਰੇ ਮੂੰਹੋਂ 300 ਨਿਕਲ ਗਿਆ, 350 ਲਿਖ ਕੇ ਮੇਰੀ ਐਪਲੀਕੇਸ਼ਨ ਰੱਖ ਲਈ। ਉਸ ਅਖਬਾਰ ਦੇ ਵਿੱਚ ਮੈਨੂੰ ਜ਼ਿੰਦਗੀ ਦਾ ਇੱਕ ਬਹੁਤ ਵੱਡਾ ਤਜਰਬਾ ਹੋਇਆ। ਵੱਡੇ ਤੋਂ ਵੱਡੇ ਪੱਤਰਕਾਰਾਂ ਨੂੰ ਕਿਸੇ ਅਖਬਾਰ ਦੀ ਸ਼ੁਰੂਆਤ ਕਿੱਦਾਂ ਹੁੰਦੀ ਹੈ ਉਹਦੇ ਪ੍ਰੋਸੈਸ ਦਾ ਪਤਾ ਨਹੀਂ ਹੁੰਦਾ। ਮੈਂ 10 ਜੁਲਾਈ 1978 ਨੂੰ ਜੁਆਇਨ ਕੀਤਾ ਅਤੇ ਜਗਬਾਣੀ ਦਾ ਪਹਿਲਾ ਅੰਕ 24 ਜੁਲਾਈ 1978 ਨੂੰ ਨਿਕਲਿਆ ਸੀ। ਉਹ ਤੋਂ ਪਹਿਲਾਂ ਦੀ ਜਿਹੜੀ ਪ੍ਰੈਕਟਿਸ ਹੁੰਦੀ ਆ ਉਹਨੂੰ ਅਸੀਂ ਡੰਮੀਆਂ ਕੱਢਣੀਆਂ ਕਹਿੰਦੇ ਹਾਂ। ਮੈਂ ਬਹੁਤ ਸਾਰੇ ਲੋਕਾਂ ਨੂੰ ਮੈਂ ਇਹ ਸਮਝ ਕੇ ਗੱਲ ਕਰ ਰਿਹਾ ਕਿ ਨਹੀਂ ਪਤਾ ਪ੍ਰੋਸੈਸ ਕੀ ਹੁੰਦਾ ਅਖਬਾਰ ਸ਼ੁਰੂ ਕਰਨ ਦਾ। ਉਹਦੀਆਂ ਡੰਮੀਆਂ ਕੱਢਣੀਆਂ ਸ਼ੁਰੂ ਹੋ ਜਾਂਦੀਆਂ ਅਤੇ ਰੋਜ਼ ਅਸੀਂ ਪ੍ਰੈਕਟਿਸ ਕਰਦੇ ਹਾਂ ਕਿ ਅੱਜ ਸਮਾਂ ਥੋੜ੍ਹਾ ਜਿਹਾ ਹੋਰ ਅਰਲੀ ਕਰ ਲਓ ਅਤੇ ਅਖਬਾਰ ਦਾ ਛਪਣ ਦਾ ਟਾਈਮ ਵੀ ਰੱਖ ਲੈਣਾ। 1000-1200 ਅਖਬਾਰ ਰੋਜ਼ ਛਾਪ ਕੇ ਉਹ ਮਾਹਰਾਂ ਨੂੰ ਵੰਡੀ ਜਾਂਦੀ, ਦਫ਼ਤਰ ਦੇ ਵਿੱਚ ਡਿਸਕਸ ਕੀਤੀ ਜਾਂਦੀ ਕਿ ਇਹ 'ਚ ਕੀ ਕਮੀਆਂ ਕੀ ਖਾਮੀਆਂ, ਅਗਲੀ ਕੱਲ੍ਹ ਤੋਂ ਇਹ 'ਚ ਕੀ ਦੂਰ ਕਰਨਾ, ਕੀ ਨਵਾਂ ਪਾਉਣਾ। ਇਸ ਤਰ੍ਹਾਂ ਕਰਦੇ ਕਰਦੇ 24 ਜੁਲਾਈ ਦੇ ਦਿਨ ਤੱਕ, ਜਿਹੜਾ 23 ਜੁਲਾਈ ਨੂੰ ਅਸੀਂ ਅਖਬਾਰ ਦੀ ਡੰਮੀ ਕੱਢਣ ਲਈ ਅਖਬਾਰ ਛਾਪ ਰਿਹਾ ਸੀ, ਉਹ 24 ਜੁਲਾਈ ਦਾ ਅਖਬਾਰ ਬਣ ਕੇ ਮਾਰਕੀਟ ਵਿੱਚ ਆ ਗਿਆ ਸੀ। ਅਤੇ ਮੈਂ ਤੁਹਾਨੂੰ ਦੱਸਦਾ ਕਿ ਪਹਿਲੇ ਦਿਨ ਅਖਬਾਰ 14,000 ਛਪਿਆ ਸੀ। 14,000 ਛਪਣ ਤੋਂ ਬਾਅਦ ਅਗਲੇ ਦਿਨ ਦੀ ਜਿਹੜੀ ਹੈ ਲੋਕਾਂ ਦੀ ਮੰਗ ਸੀ ਉਹ 25,000 ਤੱਕ ਚਲੇ ਗਈ ਸੀ। ਖੈਰ ਉਸ ਅਖਬਾਰ ਨੇ ਤਰੱਕੀ ਬਹੁਤ ਕੀਤੀ। ਮੈਂ ਹੁਣ ਇਹ ਗੱਲ ਜਿਹੜੀ ਆ ਕਿ ਅਖਬਾਰ ਦਾ ਅੱਗੇ ਕੀ ਹੋਇਆ ਇਹ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਮੈਂ ਇੱਕ ਕਿਤਾਬ ਲਿਖੀ ਹੈ ਪੱਤਰਕਾਰੀ ਖੇਤਰਕਾਰੀ, ਉਹਦੇ ਵਿੱਚ ਮੇਰੀ ਅਖਬਾਰੀ ਜ਼ਿੰਦਗੀ ਨਾਮਾ ਮੇਰਾ, ਮੇਰੀਆਂ ਅਖਬਾਰ ਦੀਆਂ ਮਤਲਬ ਮੈਮਾਇਰਸ ਨੇ, ਸੰਸਮਰਨ ਨੇ,
ਮੈਨੂੰ ਕੀ ਤਜਰਬੇ ਹੋਏ। ਮੈਂ ਅਖਬਾਰ ਨਵੀਸੀ ਵਿੱਚ ਖੁਦ ਜਿਹੜੇ ਲੋਕਾਂ ਦੇ ਮਸਲੇ ਹੱਲ ਕਰਦੀ ਅਖਬਾਰ ਨਵੀਸੀ ਖੁਦ ਕਿੰਨੇ ਮਸਲਿਆਂ ਦੀ ਸ਼ਿਕਾਰ ਹੈ ਇਹ ਸਾਰਾ ਉਹ 'ਚ ਮੈਂ ਜ਼ਿਕਰ ਕੀਤਾ। ਅਤੇ ਉਹ ਕੰਮ ਕਰਦਿਆਂ ਕਰਦਿਆਂ ਮੈਂ 17 ਸਾਲ ਉੱਥੇ ਕੰਮ ਕੀਤਾ। ਮੈਂ 2 ਵਾਰ ਫਿਰ ਟਰਾਈ ਕੀਤੀ ਪੰਜਾਬੀ ਟ੍ਰਿਬਿਊਨ 'ਚ ਜਾਣ ਦੀ, ਮੈਨੂੰ ਦੂਜੀ ਵਾਰੀ ਵੀ ਹਾਰ ਹੋਈ। ਆਖਰੀ ਵਾਰ ਮੈਂ ਇਹ ਸੋਚ ਕੇ ਕਿ ਮੈਂ ਜਗਬਾਣੀ ਨਾ ਆਪਣੇ ਪੰਜਾਬੀ ਟ੍ਰਿਬਿਊਨ 'ਚ ਜਾਣਾ ਅਤੇ ਐਤਕੀ ਦੇਖਣਾ। ਕਹਿੰਦੇ ਹੁੰਦੇ ਆ ਮਨੁੱਖ ਦਾ ਤੀਜਾ ਕੌਲ ਵੀ ਪਰਖ ਲੈਣਾ ਚਾਹੀਦਾ। ਮੈਂ ਗਿਆ ਅਤੇ ਉਹਨਾਂ ਨੇ ਮੈਨੂੰ ਰੱਖ ਲਿਆ ਅਤੇ ਰੱਖ ਵੀ ਬੜੇ ਮਾਣ ਨਾਲ ਲਿਆ। ਮੈਨੂੰ 5 ਇੰਕਰੀਮੈਂਟਾਂ ਇਕੱਠੀਆਂ ਦੇ ਕੇ ਰੱਖੀਆਂ ਜਿਹੜੀਆਂ ਕਿ ਰਿਕਾਰਡ ਆ ਅੱਜ ਤੱਕ ਕਿਸੇ ਨੂੰ ਨਹੀਂ ਦਿੱਤੀਆਂ ਉਹਨਾਂ ਨੇ। ਉੱਥੇ ਉਹਨਾਂ ਨੇ ਮੇਰੇ ਕੋਲੋਂ ਅਖਬਾਰਾਂ ਦੇ ਨੁਕਸ ਗਣਵਾਏ। ਉਹਨਾਂ ਨੇ ਕਿਹਾ ਕਿ ਸਾਡੀ ਅਖਬਾਰ ਉਸ ਅਖਬਾਰ ਦੇ ਬਰਾਬਰ ਦੀ ਨਿਕਲਦੀ ਹੈ ਜਿਸ ਅਖਬਾਰ 'ਤੇ ਤੂੰ ਕੰਮ ਕਰਦਾ ਆ, ਉਹ ਹੁਣ ਲੱਖਾਂ 'ਚ ਛਪਦੀ ਹੈ, ਅਸੀਂ ਹਜ਼ਾਰਾਂ 'ਚ ਛਪ ਰਹੇ ਹਾਂ, ਕੀ ਕਾਰਨ ਹੈ? ਉਹਨਾਂ ਦੀ ਅਖਬਾਰ ਦੀਆਂ ਖਾਮੀਆਂ ਦੱਸੀਆਂ। ਹਾਲਾਂਕਿ ਮੈਨੂੰ ਉਹਨਾਂ ਦੀ ਝੂਠੀ ਵਡਿਆਈ ਕਰਨੀ ਚਾਹੀਦੀ ਸੀ ਨੌਕਰੀ ਹਾਸਲ ਕਰਨ ਲਈ, ਪਰ ਮੈਂ ਖਾਮੀਆਂ ਦੱਸੀਆਂ ਅਤੇ ਨਾਲ ਮੈਂ ਇਹ ਵੀ ਕਿਹਾ ਕਿ ਮੈਂ ਇਹ ਖਾਮੀਆਂ ਦੂਰ ਕਰ ਸਕਦਾ ਜੇ ਮੈਨੂੰ ਇੱਥੇ ਕੰਮ ਕਰਨ ਦਾ ਮੌਕਾ ਮਿਲੇ। ਮੈਨੂੰ 5 ਇੰਕਰੀਮੈਂਟਾਂ ਦੇ ਕੇ ਰੱਖਿਆ। ਖੈਰ, ਮੈਨੂੰ ਕੁਝ ਸੁੱਖ ਦਾ ਥੋੜ੍ਹਾ ਜਿਹਾ ਸਾਹ ਆਇਆ। ਉਹ ਤੋਂ ਬਾਅਦ ਜਿਹੜਾ ਮੈਂ ਸਮਝਦਾ ਸੀ ਕਿ ਮੈਨੂੰ ਪਹਿਲਾ ਸਵਾਲ ਉੱਥੇ ਪੁੱਛਿਆ ਗਿਆ ਕਿ ਤੂੰ ਚੰਗਾ ਭਲਾ ਕੰਮ ਕਰਦਾ ਆ, ਤੇਰਾ ਉੱਥੇ ਘਰ ਸੀ, ਤਨਖਾਹ ਮਿਲਦੀ ਸੀ ਸਾਰੇ, ਤੇਰੇ ਤੂੰ ਆਪਣਾ ਕੰਮ ਛੱਡ ਕੇ ਇੱਥੇ ਸਾਡੇ ਕੋਲ ਕਿਉਂ ਆਇਆ ਚਾਹਿਆ? ਮੈਨੂੰ ਜਵਾਬ ਦੇਣਾ ਬਣਦਾ ਸੀ। ਮੈਂ ਕਿਹਾ ਹਰ ਬੰਦਾ ਆਪਣੇ ਲਈ ਤੈਰਨ ਲਈ ਵੱਡਾ ਸਮੁੰਦਰ ਚਾਹੁੰਦਾ। ਮੈਂ ਕਿਹਾ ਮੈਂ ਰਾਜਧਾਨੀ ਵਿੱਚ ਬਹਿ ਕੇ ਰਾਜਧਾਨੀ ਦੇ ਪੱਤਰਕਾਰ ਕੀ ਕਰਦੇ ਨੇ ਮੈਂ ਇਹ ਦੇਖਣ ਆਇਆ। ਮੈਂ ਰਾਜਧਾਨੀ ਦੇ ਪੱਤਰਕਾਰਾਂ ਨੂੰ ਆਪਣੀ ਕਲਮ ਦਾ ਜਜ਼ਬਾ ਦਿਖਾਉਣਾ ਆ। ਉਹ ਖੈਰ ਇਹ ਗੱਲ ਬੜੀ ਅੱਛੀ ਲੱਗੀ ਉਹਨਾਂ ਨੂੰ, ਮੈਨੂੰ ਨੌਕਰੀ ਮਿਲ ਗਈ ਉੱਥੇ। ਫਿਰ ਮੈਂ ਉਸ ਅਖਬਾਰ ਵਿੱਚ ਦੇਖਿਆ ਕੀ ਹੁੰਦਾ, ਕੀ ਧਾਂਦਲੀਆਂ ਹੁੰਦੀਆਂ, ਕੀ ਗੈਰ ਕਾਨੂੰਨੀਆਂ ਹੁੰਦੀਆਂ, ਕਿਵੇਂ ਜਿਸ ਟ੍ਰਿਬਿਊਨ ਨੂੰ ਅਸੀਂ ਕਹਿੰਦੇ ਹਾਂ ਉਹ ਤਾਂ ਜੀ ਨਿਰਪੱਖ ਟ੍ਰਿਬਿਊਨ ਆ, ਉਹ ਕਿਸੇ ਦਾ ਝੋਲੀ ਚੁੱਕਣੀ ਹੈ ਜਾਂ ਕੀ ਹੈ? ਉਸ ਅਖਬਾਰ ਵਿੱਚ ਦੇਖਿਆ ਵੀ ਕਿੱਦਾਂ ਅਖਬਾਰ ਦੇ ਪੱਤਰਕਾਰ ਵਿਕਦੇ ਆ, ਕਿੱਦਾਂ ਤਨਖਾਹ ਟ੍ਰਿਬਿਊਨ ਤੋਂ ਲੈਂਦੇ ਆ ਅਤੇ ਨੌਕਰੀ ਸਰਕਾਰੀ ਕਰਦੇ ਨੇ, ਇਹ ਸਾਰਾ ਕੁਝ ਉਸ ਕਿਤਾਬ ਵਿੱਚ ਜ਼ਿਕਰ ਕੀਤਾ। ਮੈਂ ਅੱਜ ਤੱਕ ਕਿਸੇ ਪੱਤਰਕਾਰ ਨੇ ਇਸ ਤਰ੍ਹਾਂ ਦੀ ਕਿਤਾਬ ਨਹੀਂ ਲਿਖੀ ਜਿਹਦੇ 'ਚ ਉਹਨੇ ਆਪਣੇ ਧੰਦੇ ਦੀਆਂ ਖਾਮੀਆਂ ਮੋਰੀਆਂ ਦੱਸੀਆਂ ਹੋਣ। ਮੈਂ ਇਸ ਕਿਤਾਬ ਵਿੱਚ ਪੱਤਰਕਾਰੀ ਚਿੱਤਰਕਾਰੀ ਵਿੱਚ 300 ਸਫ਼ੇ ਦੀ ਕਿਤਾਬ ਆ, ਲੋਕ ਗੀਤ ਪ੍ਰਕਾਸ਼ਨ ਚੰਡੀਗੜ੍ਹ ਵਾਲਿਆਂ ਨੇ ਛਾਪੀ ਆ, ਉਹ ਕਿਤਾਬ ਪੜ੍ਹੀ ਜਾਵੇ। ਅੱਜ ਤੱਕ ਉੱਦਾਂ ਦੀ ਕਿਤਾਬ ਪੱਤਰਕਾਰੀ ਬਾਰੇ ਕਿਸੇ ਨੇ ਨਹੀਂ ਲਿਖੀ ਹੋਊਗੀ। ਮੇਰਾ ਇਹ ਰਿਹਾ, ਮੈਂ ਖੁਦ ਪਹਿਲਾਂ ਜਿੱਦਾਂ ਦੱਸਿਆ ਕਵਿਤਾ ਲਿਖਦਾ ਹੁੰਦਾ ਸੀ ਅਤੇ ਕਵਿਤਾ ਮੇਰੀ ਛਪਦੀ ਹੁੰਦੀ ਸੀ। ਉਹ ਤੋਂ ਬਾਅਦ ਮਤਲਬ ਉਹ ਇੱਕ ਲੈਂਗੁਏਜ ਦੀ ਸੁੱਚਤਾ ਵੀ ਮੈਨੂੰ ਅੱਜ ਤੱਕ, ਮੈਂ ਦੱਸਦਾ ਕਿ ਅਸੀਂ ਜਿਹੜੇ ਹੁਣ ਪੰਜਾਬੀ ਦੇ ਅਖਬਾਰ ਆ, ਕੰਮ ਨੂੰ ਨਿਬੇੜਨ ਦੀ ਬਜਾਏ ਕੰਮ ਨੂੰ ਨਿਪਟਾਣਾ ਲਿਖਣ ਲੱਗ ਪਏ ਆਪਾਂ। ਅੱਧੀ ਹਿੰਦੀ ਆ ਗਈ, ਨਿਪਟਣਾ ਨਿਪਟਾਣਾ ਚੱਲੀ ਜਾ ਰਿਹਾ ਹੈਗਾ। ਮੇਰਾ ਹਰ ਥਾਂ ਵਿਰੋਧ ਹੈ। ਮੈਂ ਪੰਜਾਬੀ ਦੇ ਬੋਰਡ ਗਲਤ ਲਿਖੇ ਦੇਖ ਕੇ ਮੈਂ ਨਾ ਮਤਲਬ ਆਪਣੀ ਜੀਭ 'ਤੇ ਦੰਦੀਆਂ ਵੱਢਦਾ ਵੀ ਅੰਗਰੇਜ਼ੀ ਵਿੱਚ ਲਿਖੀ ਹੋਈ ਗੱਲ ਸਹੀ ਹੁੰਦੀ, ਅੰਗਰੇਜ਼ੀ 'ਚ ਬੋਰਡ ਕੋਡ ਛਪਿਆ ਹੁੰਦਾ ਲਿਖਿਆ ਹੁੰਦਾ ਉਹ ਸਹੀ ਹੁੰਦਾ, ਪੰਜਾਬੀ 'ਚ ਗਲਤ ਹੁੰਦਾ। ਇੱਥੇ ਫੋਟੋਗ੍ਰਾਫੀ ਦਾ ਵਧਿਆ ਇੰਤਜ਼ਾਮ ਹੈ, ਵਧੀਆ ਦੀ ਬਜਾਏ ਸਿਹਾਰੀ ਬਿਹਾਰੀ ਦਾ ਕਿਸੇ ਨੂੰ ਹੈ ਹੀ ਨਹੀਂ, ਇਲਮ ਨਹੀਂ ਹੈਗਾ, ਅਤੇ ਨਾ ਹੀ ਸਾਨੂੰ ਸਿਖਾਇਆ ਜਾ ਰਿਹਾ ਹੈਗਾ। ਸਾਡੇ ਸਕੂਲਾਂ ਵਿੱਚ ਮੁਹਾਰਨੀ ਨਹੀਂ ਸਿਖਾਈ ਜਾਂਦੀ ਬਈ ਇੱਕ ਅਲੱਗ ਮਾਤਰਾ ਦੀ ਕੀ ਆਵਾਜ਼ ਆ, ਇਹ ਕਿੱਥੇ ਪੈਣੀ ਚਾਹੀਦੀ, ਸਿਹਾਰੀ ਕਿੱਥੇ ਪੈਣੀ ਚਾਹੀਦੀ, ਬਿਹਾਰੀ ਕਿੱਥੇ ਪੈਣੀ ਚਾਹੀਦੀ, ਔਂਕੁਰ ਦਲੈਂਕੜ ਕਿੱਥੇ ਪੈਣੀ ਚਾਹੀਦੀ, ਲਾਵਾਂ ਦੁਲਾਈਆਂ ਦਾ ਕੀ ਮਤਲਬ ਹੈ ਕੋਈ ਨਹੀਂ ਸਿਖਾਉਂਦਾ। ਇਹ ਸਾਰੀ ਗੱਲ ਦੇਖ ਕੇ ਮਤਲਬ ਮੈਂ ਕੁੜਦਾ, ਮੈਂ ਜਿੱਥੇ ਵੀ ਪੰਜਾਬੀ ਗਲਤ ਲਿਖੀ ਹੋਈ ਦੇਖਦਾ। ਮੈਂ ਅੱਜ ਕੱਲ੍ਹ ਹੀ ਫੇਸਬੁੱਕ 'ਤੇ ਲਿਖ ਕੇ ਹਟਿਆ ਕਿ ਤੁਹਾਨੂੰ ਆਰਾਮ ਦੀ ਸਖ਼ਤ ਜ਼ਰੂਰਤ ਹੈ। ਮੈਂ ਕਿਹਾ ਤੁਹਾਨੂੰ ਆਰਾਮ ਦੀ ਸਖ਼ਤ ਜ਼ਰੂਰਤ ਹੈ ਕਿ ਤੁਹਾਨੂੰ ਸਖ਼ਤ ਆਰਾਮ ਦੀ ਜ਼ਰੂਰਤ ਹੈ? ਪਹਿਲੀ ਗੱਲ ਤਾਂ ਇਹ ਆ ਵੀ ਆਰਾਮ ਦੇ ਨਾਲ ਸਖ਼ਤ ਸ਼ਬਦ ਦੀ ਵਰਤੋਂ ਹੀ ਕਿਉਂ ਕੀਤੀ ਜਾ ਵੀ ਤੁਹਾਨੂੰ ਆਰਾਮ ਦੀ ਬਹੁਤ ਜ਼ਰੂਰਤ ਹੈ, ਤੁਹਾਨੂੰ ਆਰਾਮ ਦੀ ਬੜੀ ਹੀ ਜ਼ਰੂਰਤ ਹੈ, ਆਰਾਮ ਦੀ ਸਖ਼ਤ ਜ਼ਰੂਰਤ ਹੈ। ਸਖ਼ਤ ਤਾਂ ਇੱਦਾਂ ਲੱਗਦਾ ਜਿੱਦਾਂ ਕੋਈ ਠੋਸ ਚੀਜ਼ ਹੁੰਦੀ, ਜਿੱਦਾਂ ਉਹਨੂੰ ਟੋਹ ਕੇ ਦੇਖਿਆ ਜਾਂਦਾ ਲੋੜ ਨੂੰ। ਇਹ ਸ਼ਬਦ ਜਿਹੜਾ ਆ, ਹੁਣ ਅਸੀਂ ਇੱਦਾਂ ਲਿਖਣ ਤੋਂ ਪਹਿਲਾਂ ਕਰਨ ਤੋਂ ਪਹਿਲਾਂ ਭੋਰਾ ਨਹੀਂ ਸੋਚਦੇ। ਮਤਲਬ ਇਸ ਤਰ੍ਹਾਂ ਸਾਡੀ ਭਾਸ਼ਾ ਦੇ ਵਿੱਚ ਬਹੁਤ ਸਾਰੀਆਂ ਖਾਮੀਆਂ, ਤੇਰੀ ਕਮੀਜ਼ ਮੇਰੀ ਕਮੀਜ਼, ਮੇਰੀ ਤੇਰੀ ਕਮੀਜ਼ ਮੇਰੀ ਨਾਲੋਂ ਚਿੱਟੀ ਕਿਉਂ ਹੈ? ਮੇਰੀ ਨਾਲੋਂ ਨਹੀਂ, ਮੇਰੀ ਕਮੀਜ਼ ਨਾਲੋਂ। ਅੰਗਰੇਜ਼ੀ ਵਾਲੇ ਦੈਨ ਦੈਟ ਲਿਖਦੇ ਆ,
देन दैट ऑफ यू, वो दैन यू भी लिख सकते सी। असी ग्रामर का फाहा वढ़ी जा रहे हैं, असी भाषा का अपने नुकसान करी जा रहे हैं। और ये लोग कहते जी भाषा कदे खत्म नहीं होनी, मैं ये कहना भाषा खत्म नहीं होनी, भाषा का बचना कुछ नहीं है। तुहानू ऐ करके देखना पिया करूँगा कि कि भाषा है जिदे बारे गल हो रही है, ना वो हिंदी रहनी ना वो पंजाबी रहनी। इस तरह के मेरे कंसरन आ, मैं मेरी मैनू मतलब ये कहा जाता रहा भी बंदे ने फेसबुक के उत्ते जां सोशल मीडिया के उत्ते पंजाबी की मुहिम बिढ़ी हुई है, ये वन मैन मुहिम है जी, एक आदमी की कल की है। मैं उत्थे फेसबुक के उत्ते एक एतवार दे एतवार नाँ का एक कालम शुरू किया, उस ब्लैक बोर्ड बना के एक फिकरा लिखता सी, लिख के दसो ये गलत है कि सही है, किन्ने की नुक्स ने। और लोग की करते सी वो मैनू कमला समझ के लाइक करके तुरे जाते, बोलता कोई नहीं। मतलब ये आ भी जिथे मौका मिलया मैं गलत लिखी जाने वाली पंजाबी दे लिखण वालियां दे खिलाफ मैं बोलदा। और मेरी यही चिंता है, मेरा यह फिक्र है कि घट्टो घट जिहड़े लेखक लोग ने जिन्हां बारे कहा जिन्हां ने पंजाबी की सेवा करते लिखते कहिंदे आ पंजाबी की मूँह महांदरा बनाउणा, वह लोग भी पंजाबी बारे फिक्र नहीं करते। मतलब अर्थ कुछ होर निकल रहा हुंदा ते गल कई होर हुंदी है। और वो कहने लगा वो यार आ तो गल सीधी सीधी हूँ इदा लिखना तो इदा सारे समझ आँदी है, तेनू कल नहीं आँदी। मैं क्या नहीं नहीं मैनू आँदी है समझ, ये जेडे अर्थ निकलते थानू नहीं समझ आए। सो दोस्तों ये करद मैं 2009 रिटायर हो गया, तो 2008 तो लैके मैं इतने एक मत अपने वीकली अजीत इतों निकलता सीगा अखबार कनेडा जिला इतने का जरा हाँ जी नहीं नहीं वो हमदर्द नहीं जी जिला इतने कैलीफोर्निया का एडिशन भी आता रहा मेरे उस मेरा उस कालम छपता हूँ ही अर्ज किया। मैं 4 साल उत्थे लिखता रहा, तो मैं उस इदा के ही मसले उठाता रहा। मैं पूछते रहे लोग भी तू की कहदे लई कालम लिखदा, मैं क्या नीली छत थले जो भी मैं दिसदा वह मैं लिखदा, मैं ना मैं हुक्म नहीं कदे किया जाता भी है लिख है ना लिख। तो उस अदारे जगबाणी मैं काम करद्या करद्या साढ़े को ओम प्रकाश कंवल हुणी बैठे भी मेरे नाल उत्थे काम करते रहे। सो ये मेरे सारा कहण का मतलब यही है कि भाई लिखण वाले पंजाबी लिखते हैं गुरमुखी लिखते हैं, एक बार सेंटेंस लिख के आप पढ़ जरूर लिया करो, वो कोई होर दसे थानू क्या कि गलतियां लिखिया। तो पंजाबी का भविख मेरे हिसाब न बहुता सुरक्षित नहीं है, धुंधला भविख आ जे असी फिक्र नहीं करांगे। नहीं तो रैला शब्द नहीं लिखा रहना कदे भी, जिड्डा शब्द नहीं कदे लिखा रहना, निबड़ना नजिठना काम कदे नहीं लिखा जाना, उत्थे निपटाना ते निपटाना ही आ जाना, निपटना निपटाना ही आ जाना। तो जे हौली हौली हिंदी की पाणी चढ़ती गई तो वो ना वो पंजाबी रहनी है ना वो हिंदी रहनी है। तो जिहड़े साढ़े विद्वान ने वो जिहड़े खिच खिच के उहदे विच संस्कृत ते हिंदी के शब्द चुनी जा रहे, पंजाबी के असली शब्द जिहड़े वो वरतों छड्डी जा रहे आ। भाषा का असूल आ ऑक्सफोर्ड डिक्शनरी छपदी है, हर साल में नवे शब्द ऐड करते हैं, जिहड़े शब्द किसी भाषा के इस्तेमाल नहीं होंगे वरतों नहीं की जाते शब्द बाहर निकल जाते हैं भाषा से, वो नैल हो जाते हैं, वह कहते हैं भी ये तो कदम वरत्या नहीं जाता। हुण रैला शब्द तो जिड्डा शब्द लिखने की गल मैं पंजाबी ट्रिब्यून बह के की, तो उसे मूहरे एक बंदा बोलता कहिंदा लिख के देख ला जिदा मर्जी कर ला, मेरे मुंडे को यह पता नहीं लगना। मैं क्या तेरा मुंडा छपूगा शब्द तो पूछूगा भी बापू आ की लिखा है, जे असी लिखांगे ही नहीं वरतांगे ही नहीं तो तेरे मुंडे को की पता लगेगा शब्द हैगा कि नहीं हैगा। सो प्यारियो मैं इत्थे अपना मुख सुनेहा मेरा यही आ कि लिखण वाले हो इस तरह लिखो कि चंगियां गल्लां खूबसूरत शब्द असी अंग्रेजी में छपे तो पढ़ लें। मैं बिगड़ी हुई कुड़ी नावल लिखिया
उस तरह की कहानी उस तरह की गल अंग्रेजी भी छपी है तो अभी बड़िया बड़िया गल्लां करते हैं जो पंजाबी भी कोई बंदा लिखता होगा यार नक मूँह बटते हैं असं उदर उधर दिताबा पंजाबी विच भी वह गल्लां कीतियां जाण जिहड़ियां अंग्रेजी च ही पढ़िया सुनिया जांदियां पर वह लिखण का ढंग होना चाहिए। सो मेरी बेनती यह है कि जिहड़े साढ़े मोस्टली इत्थे साढ़े लेखक लोग बैठे आ वह जरूर पेन कागज़ नाल लाउण लग्या लिखण लग्या कोई सतर लिखण लग्या कोई शर्म की गल नहीं लिख के कटना जे बशर्ते कि जो तो बाद वधिया सही लिखना है कटना डिलीट करना एडिटिंग का एक हिस्सा आ असी लोगों की लिखी इबारत पढ़ के उन्हों कट के अगे बिच शब्द नवा पाने आ शब्द होगा एडिटिंग जी है इस तरह ही लिखण वाले अपना आप खुद एडिट करना चाहिए खुद एडिट ना करोंगे तो किसी को किसी को पढ़वा लेना चाहिए है। मेरा आखिरी शब्द है इस मामले के डोंट फॉल इन लव विद योर राइटिंग्स असी अन्ने होके नहीं भी मैं लिखिया करके वधिया आ मैं अपने आर्टिकल 2800 वर्ड का आर्टिकल टाइप करके मैं उन्हूं आप खुद अपने राइटर नूं पर रख के खुद एडिट किया 2500 वर्ड 500 वर्ड मैं उसको कट्टे हुए हैं एडिट किए हुए हैं और वो इस फिक्र ने किए कि लोगों दी लिखतों के तू नुक्स कड़दा गल करदा उन्हां दी तेरा भी किसी ने पढ़ना तेरा पढ़ के अगले उंगल रखे उत्ते मैं उंगल नहीं रखन दी किसी नूं धन्यवाद। पत्रकारिता तुसी नावल वाले पासे जरा काम नाटक वाले पासे फिल्म स्क्रिप्ट वाले पासे किवें आए वो इस तरह जी जदों मैं कह नहीं सकिया पहला कि मैं 4 साल पंजाबी ट्रिब्यून दे विच शुक्रवार को फिल्म रिलीज़ होंदी सी शुक्रवार को देखनी शनिवार को उहदे बारे लिखना ते ऐतवार दे अंक विच मेरी फिल्म समीक्षा छुट्टी उत्थे रौला पैना यार इहने बड़ा हिला के रख दित्ती है फिल्म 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 होंदी आ हासा खेडा के देख के आ जाओ उहदे विच अज भी मैं कहना सिनेमे 100 एहो जिहे फिल्मों च नुक्स आ जिहड़े वड्डे वड्डे फिल्म साथ जिहड़े फिल्मां बनाउंदे उहनां दीआं फिल्मां च नुक्स आ मिसाल दे तौर पर इत्थे आपां बैठे हां गल करदे हां इक टेबल ओह आ इक टेबल आ आ इधर कैमरा आ ऐस टेबल दे उत्ते बैठे बंदे तां ऐ करदे मूँह हिलाउंदे दिसणगे उहनां दी आवाज़ नहीं आ रही होंदी जिहड़े कैमरे दे नेड़े आ ਉਹ ਉੱਥੇ ਜਿਹੜੇ ਉਸ ਟੇਬਲ 'ਤੇ ਬੈਠੇ ਜਦੋਂ ਬੋਲਦੇ ਕਰੈਕਟਰ ਉਹਨਾਂ ਦੀ ਆਵਾਜ਼ ਆ ਰਹੀ ਹੁੰਦੀ ਇਹ ਤਾਂ ਵੈਸੇ ਹੀ ਪਰਸਪੈਕਟਿਵ ਹੀ ਗਲਤ ਆ ਜਿਹੜੀ ਜਿਹੜਾ ਕਰੈਕਟਰ ਤੁਹਾਡੇ ਨੇੜੇ ਆ ਉਹ ਬੋਲਦਾ ਉਹਦੀ ਆਵਾਜ਼ ਕਿਉਂ ਨਹੀਂ ਸੁਣਦੀ ਇਸੇ ਤਰ੍ਹਾਂ ਦੀਆਂ ਹੋਰ ਆ ਕਿ ਆਹ ਦੋ ਉਂਗਲਾਂ ਖੜੀਆਂ ਕਰ ਲਓ ਇੱਕ ਉਂਗਲ ਵੱਲ ਦੇਖੋਗੇ ਦੂਜੀ ਉਂਗਲ ਦਿਸਣੋਂ ਹਟ ਜੂਗੀ ਉਹ ਫੋਕ ਡੀਫੋਕਸ ਹੋ ਜੂਗੀ ਇਸ ਤਰ੍ਹਾਂ ਕਰਕੇ ਦੇਖੋਗੇ ਇਹਦੇ ਵੱਲ ਦੇਖੋਗੇ ਤਾਂ ਆ ਨਹੀਂ ਦਿਸਣੀ ਇਹਦੇ ਵੱਲ ਦੇਖੋਗੇ ਆ ਨਹੀਂ ਦਿਸਣੀ ਇਹ ਅਸੂਲ ਆ ਅੱਖ ਇੱਕ ਚੀਜ਼ ਦੇ ਉੱਤੇ ਹੀ ਕੰਸਨਟਰੇਟ ਕਰ ਸਕਦੀ ਆ ਹਰ ਫਿਲਮ ਦੇ ਵਿੱਚ ਨਾਲ ਨਾਲ ਕਾਸਟਿੰਗ ਚੱਲ ਰਹੀ ਹੁੰਦੀ ਹੈ ਟਾਈਟਲਸ ਚੱਲ ਰਹੇ ਹੁੰਦੇ ਆ ਨਾਲੇ ਨਾਲ ਡਰਾਮਾ ਹੋ ਰਿਹਾ ਹੁੰਦਾ ਜੇ ਤੁਸੀਂ ਟਾਈਟਲ ਦੇਖ ਰਹੇ ਆ ਤਾਂ ਡਰਾਮਾ ਗਿਆ ਜੇ ਡਰਾਮਾ ਦੇਖਣ ਲੱਗੋਗੇ ਟਾਈਟਲ ਨਹੀਂ ਪੜ੍ਹ ਸਕਦੇ ਇਸ ਤਰ੍ਹਾਂ ਦੀਆਂ ਮੈਂ ਇੱਦਾਂ ਦੀਆਂ ਨਿੱਕੀਆਂ ਨਿੱਕੀਆਂ ਗੱਲਾਂ ਫੜ ਕੇ ਵੀ ਮੈਂ ਲਿਖਦਾ ਹੁੰਦਾ ਸੀ ਉਦੋਂ ਅਤੇ ਉਹ ਮੇਰਾ ਜਿਹੜਾ ਲਿਖਿਆ ਹੁੰਦਾ ਅਖੀਰ 'ਚ ਇੱਕ ਵਾਰੀ ਇੱਥੇ ਤੱਕ ਗੱਲ ਹੋ ਗਈ ਜਸਪਾਲ ਭੱਟੀ ਦਾ ਨਾਂ ਸਾਰੇ ਜਾਣਦੇ ਆ ਜਸਪਾਲ ਭੱਟੀ ਨੇ ਗੱਲ ਕੀਤੀ ਵੀ ਉਹ ਬੰਦੇ ਨੂੰ ਯਾਰ ਸੱਦੋ ਉਹ ਫਿਲਮਾਂ 'ਚ ਨੁਕਸ ਬੜੇ ਕੱਢਦਾ ਉਹਨੂੰ ਕਹਾਂਗੇ ਵੀ ਤੂੰ ਸਾਡੇ ਲਈ ਫਿਲਮ ਲਿਖ ਪਰ ਉਹ 'ਚ ਹੈ ਨੁਕਸ ਨਹੀਂ ਹੋਣੇ ਚਾਹੀਦੇ ਜਿਹੜੇ ਤੂੰ ਕੱਢਦਾ ਲੋਕਾਂ ਦੇ ਮੈਂ ਕਿਹਾ ਜੀ ਕੋਸ਼ਿਸ਼ ਕਰਾਂਗੇ ਪਰ ਮੈਂ ਕਿਹਾ ਤੁਸੀਂ ਬਣਾਉਣ ਲੱਗਿਆ ਉਹ 'ਚ ਨੁਕਸ ਨਾ ਪਾ ਦਿਓ ਉੱਥੋਂ ਉਸ ਚੈਲੰਜ ਨੂੰ ਲਿਆ ਜੀ ਅਤੇ ਮਾਹੌਲ ਠੀਕ ਹੈ ਨਾਂ ਦੀ ਪਹਿਲੀ ਫਿਲਮ ਲਿਖੀ ਮੈਂ ਪਰ ਨਾਲ ਗੱਲ ਇਹ ਹੈ ਕਿ ਕੋਈ ਸਾਡੀ ਫਿਲਮ ਮੇਕਿੰਗ ਦੇ ਵਿੱਚ ਪ੍ਰੋਫੈਸ਼ਨਲਿਜ਼ਮ ਹੈ ਨਹੀਂ ਮੇਰੀ ਪਹਿਲੀ ਫਿਲਮ ਤੋਂ ਬਾਅਦ ਮੈਨੂੰ ਇੱਕ ਵੀ ਫੋਨ ਨਹੀਂ ਆਇਆ ਹਾਲਾਂਕਿ ਉੱਥੇ ਅੰਮ੍ਰਿਤਸਰ ਦੇ ਵਿੱਚ ਉਸ ਫਿਲਮ ਨੇ ਸਿਲਵਰ ਜੂਬਲੀ ਵੀ ਮਨਾਈ ਇੱਕ ਵੀ ਫੋਨ ਨਹੀਂ ਆਇਆ ਅਤੇ ਇੱਕ ਵੀ ਬੰਦੇ ਨੇ ਨਹੀਂ ਕਿਹਾ ਭਾਅ ਜੀ ਤੁਸੀਂ ਫਿਲਮ ਵਧੀਆ ਲਿਖੀ ਹੈ ਉਹ ਕਿਉਂਕਿ ਰਿਟਨ ਐਂਡ ਡਾਇਰੈਕਟਡ ਬਾਈ ਜਸਪਾਲ ਭੱਟੀ ਹੋ ਗਈ ਮਤਲਬ ਉਹਨੇ ਕਹਾਣੀ ਮੇਰੀ ਹੈ ਜੀ ਲਿਖੀ ਬਖਸ਼ਿੰਦਰ ਨੇ ਇੱਦਾਂ ਦੀਆਂ ਗੱਲਾਂ
इस तरह मैं चैलेंज मिलिया तो मैं फिल्मा लिखनिया शुरू कीतिया जी, एक दो फिल्मा होर भी लिखिया, कुछ लिखिया पजे तक जड़िया किसी ने चिमटे नाल नहीं चुकिया। इतने इदा ही कम चलता तो चलाई जाते हैं। नावल बारे, नावल इदा जी कि कुछ आइडिया इदा ही आता हूँ भी स्क्रिप्ट लिखनी है, इतने फिर मैं क्या स्क्रिप्ट लिखनी है तो लिखी पई रहनी अलमारी में, जी जानी तो है नहीं कि जरूरी स्क्रिप्ट लिखनी है। नावल लिखो तो एक नावल लिखा पहला बिगड़ी हुई कुड़ी, वह नावल जिन्हें पढ़िया इतों तक कि मेरा पहला पाठक से उस नावल का ब्रयाम संधु, उन्होंने मैं PDF भेजी, वह जो जवाब आया उस नावल के बच्चे मैं उदों ही छुपवाता नाल, उसकी दो सफे की चिट्ठी आई है जिसे में उन्हें बलवंत गारगी ते शिव कुमार का जिक्र मेरे नावल के संबंध में किया भी उन्हें लूणा लिखी सी ते उन्हें नंगी धुप लिखी सी, ते मैं कहा जी भी मैं इन्हां च कितें खड़े तो खड़ता ही नहीं है, वह कहता ना तेरा काम उदू भी औखा सी, शिव कुमार को तो फिर एक लूणा सी, तैं जिस पात्र नूं जींदे जागदे नूं लैके इहदे विच लिख के उहनूं बरी करवाया तू तेरा काम ज़्यादा औखा सी, कहिंदा उहने उहदी तारीफ कीती उस नावल की। तो वह हुण लोकी सिर्फ बिगड़ी हुई कुड़ी पता नहीं की चीज़ होनी है नहीं पढ़ते, सानू थोड़ा जिहा ना ये अपनी संग लाउणी चाहीदी आ, अंग्रेजी विच चंगा लिखिया होवे नावल इदां दा, असीं अंग्रेजी तरीफां करदे हां भाई इरविन वालिस ने जी आह लिखा सैकेंड लेडी लिखा उन्हें उन्हें आओ प्राइज नावल लिखा और लिखा आ लिखा, असं उदों दीआं तरीफां करते हैं, उदा की गल कोई पंजाबी च करदा, उस बिगड़ी हुई कुड़ी का अजे तक रिव्यू नहीं होया कोई, 1.5 साल हो गया छपी मेरी किताब में पत्रकारी कितकारी किसी अखबार की हिम्मत नहीं पई भी वो बारे गल करे क्योंकि सच्चाइया वो। मैं फेसबुक पर लिखा कि मैं ना लिना ऐसी कोई गल नहीं, बलजीत बली वो किताब पढ़ रहा उसकी फोटो मिल गई मैनू, मैं लिख दिता छ फोटो छापती फेसबुक के उत्ते, मैं क्या भी बड़े बड़े पत्रकार मेरी किताब पढ़ते हैं पर वो बारे दो अक्षर लिखने औखे आ और लिख नहीं लिखते नहीं है, लिखने की हिम्मत नहीं क्यों आप काने ने। इस तरह सच बोलना तो सच से खड़ना बहुत औखा काम है, तुसी कल्ले रह जाने हैं, मैं कल्ला रह के भी कोई ऐसी गल नहीं मैं परवाह नहीं करता है, मैं अड़िया हाँ ठीक है नाले हूँ मैं आखा आखा भी उम्र गुजार दी बुतखाने में, अब आखिरी उम्र के उम्र में क्या खाक मुसलमान होंगे हूँ थोड़ा मैं मुकरूंगा उन्होंने तो भी लो जी नहीं छोटो पर गलतियां करता रहा मैं अपनी गलते खड़ा। तो मैं अज कोई मैं कहते जी तू लिखी जा जे जो लिखेंगा तेन किसी अखबार ने छापना नहीं, मैं क्या कोई गल नहीं मैं कंधा ते लिखना शुरू कर दूंगा। मैं दसदा जी मैं इतने चंडीगढ़ पंजाबी ट्रिब्यून काम करदा मैं मतलब इतने जलंधर च मैं बैचलर ऑफ जर्नलिज्म डिग्री की सी, ते इत्थे मैं दाखला भेज बैठा एक मास्टर ऑफ मास कम्युनिकेशन एंड जर्नलिज्म लई, ते मैं क्या मास्टर डिग्री कर लीए 15 दिन दी छुट्टियां लिया के पेपर देते, ते पेपर देन जो मैं गया उत्थे मुंडे कुड़ियां जब ते फिरन कहन कि यह आ फिल्म मेकिंग बारे अज दे पेपर विच बहुत कुछ पता नहीं की आ जाना हैगा, असी की लिखांगे जर्नलिज्म दे विच भी जिदा टैलीविजन पर लोग कम करने जाते पत्रकारी करते हूँ जर्नलिज्म फिल्म मेकिंग भी शामिल हो गई है, तो उत्थे वो गल्लां करन भी की पढ़ांगे की जवाब देवांगे की करांगे, तो मैं उहो ही पत्रकार वांगू नक ते अखां ते कन्न खुले रख के मन दीआं गल्लां सुणदा, तो मैं मन च फैसला किया मैं क्या यार आ पेपरां दा काम नबेड़ के दे के तो मैं क्या एक फिल्म मेकिंग बारे किताब लिख दें जिहड़े जिहड़े मैं क्या मैं नुक्स गिणदा वो नुक्स आपां दूर करांगे उहदे विच। ते उस तो बाद इदां जी कि मैं क्या भी उन्हें सानूं सवाल आया बई फिल्म मेकिंग विच लाइट्स किन्नी किस्म की वरती जाती है, लाइटा की किस्म होंदियां उन्हां नूं की कहा जाता, एक एक लाइट जिहड़ी आ उहदा परपज़ की हुंदा उहदी डिटेल की हुंदी आ उह की सॉल्व करदी आ किहड़ा परपज़ सॉल्व करदी आ, ते मैनू तां एवें कहा मैं फिल्मां देख के सब कुछ सीख्या कोई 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 ट्रेनिंग नहीं ली, फिल्मां देख के प्रैक्टिकल देखिया भाई आह देखो जे आह सीन इदां लिया जांदा ते सही होना जी ये गलत आ,
ਇੱਥੋਂ ਮੁੰਡਾ ਤੁਰਿਆ ਨੀਲੀ ਪੱਗ ਬੰਨ ਕੇ ਬਾਹਰ ਨਿਕਲਿਆ ਅਤੇ ਉਹਦੇ ਪੱਗ ਲਾਲ ਜਾਂ ਹਰੀ ਹੋਈ ਹੈ। ਮੈਂ ਕਿਹਾ ਕੰਟੀਨਿਊਟੀ ਦਾ ਨੁਕਸ ਆ, ਕੰਟੀਨਿਊਟੀ ਦਾ ਖਿਆਲ ਹੀ ਨਹੀਂ ਰੱਖਿਆ। ਸੱਜੇ ਪਾਸੇ ਘੜੀ ਲੱਗੀ ਹੋਈ ਆ ਅਤੇ ਬਾਹਰ ਨਿਕਲਿਆ ਉਹਦੇ ਖੱਬੇ ਪਾਸੇ ਕੀਤੀ ਆ। ਹੁਣ ਮੈਂ ਤਾਂ ਇੱਦਾਂ ਵੀ ਦੇਖਦਾ ਹੁੰਦਾ ਸੀ, ਇੱਕ ਫਿਲਮ ਵਿੱਚ ਵਰਿੰਦਰ ਦੀ ਲੱਤ ਦੇ ਉੱਤੇ ਪਲਸਤਰ ਕੀਤਾ ਹੈ ਐਕਟਰ ਦੇ ਉੱਤੇ, ਰਾਂਝਣ ਮੇਰਾ ਯਾਰ ਖਬਰੇ ਫਿਲਮ ਦਾ ਨਾਂ ਸੀ, ਉਸ ਦੇ ਕਦੇ ਸੱਜੀ ਲੱਤ ਦੇ ਉੱਤੇ ਪਲਸਤਰ ਆਈ ਜਾਂਦਾ ਫਿਲਮ ਵਿੱਚ, ਕਦੇ ਖੱਬੀ ਲੱਤ 'ਤੇ ਪਲਸਤਰ ਆਈ ਜਾਂਦੇ ਆ। ਮੈਂ ਕਿਹਾ ਯਾਰ ਐਕਟਰ ਖੁਦ ਜਿਹੜਾ ਆ ਉਹ ਨਹੀਂ, ਉਹ ਆਪ ਕਿਉਂ ਨਹੀਂ ਇੰਨਾ ਓਨੈਸਟ ਹੈਗਾ, ਉਹ ਕਹੇ ਨਹੀਂ ਜੀ ਮੇਰੀ ਇਸ ਲੱਤ 'ਤੇ ਪਲਸਤਰ ਸੀਗਾ, ਅੱਜ ਇੱਥੇ ਕਰੋ। ਫਿਰ ਜੇ ਗੱਲ ਆ ਜਾਂ ਇੱਥੇ ਇੱਦਾਂ ਵੀ ਆ ਵੀ ਜੇ ਕੋਈ ਐਕਟਰ ਬੋਲਦਾ ਉਹ ਕਹਿੰਦਾ ਤੇਰਾ ਕੰਮ ਹੈ ਦਿੱਤੇ ਹੋਏ ਡਾਇਲੋਗ ਬੋਲਣੇ, ਰਿਐਕਸ਼ਨ ਦੇਣ ਦਾ ਤੇਰਾ ਕੋਈ ਕੰਮ ਨਹੀਂ ਹੈਗਾ, ਇੱਦਾਂ ਦੇ ਬੰਦੇ ਵੀ ਆ ਉੱਥੇ, ਅਤੇ ਫਿਰ ਨੁਕਸ ਪੈਣੇ ਪੈਣੇ ਆ। ਇਸ ਕਰਕੇ ਉਹ ਬੱਚਿਆਂ ਦੀ ਇੱਕ ਦੇਖ ਕੇ ਮੁਸੀਬਤ ਵੀ ਫਿਲਮ ਮੇਕਿੰਗ ਦੇ ਯਾਰ ਵਿੱਚ ਤਾਂ ਕੋਈ ਕਿਤਾਬ ਹੀ ਨਹੀਂ ਮਿਲਦੀ ਤਾਂ ਅਸੀਂ ਕੀ ਪੜ੍ਹਾਂਗੇ। ਮੈਂ ਕਿਹਾ ਦੇਖ ਲੈਂਦੇ ਹਾਂ ਜੀ, ਔਰ ਮੈਂ ਵੀ ਉਹ ਕਿਤਾਬ ਲਿਖ ਕੇ ਪਛਤਾਇਆ, ਕਿਉਂਕਿ ਮੈਂ ਜਿੱਥੇ ਵੀ ਉਹ ਕਿਤਾਬ ਲੈ ਕੇ ਗਿਆ, ਕਿਸੇ ਵੀ ਯੂਨੀਵਰਸਿਟੀ 'ਚ ਮੈਂ ਗਿਆ, ਮੈਂ ਲਵਲੀ ਯੂਨੀਵਰਸਿਟੀ 'ਚ ਕਿਤਾਬ ਲੈ ਕੇ ਗਿਆ, ਮੈਨੂੰ ਪ੍ਰੋਫੈਸਰ ਸਾਹਿਬ ਨੇ ਉੱਥੇ ਬੁਲਾਇਆ ਕਿ ਇਹਦੇ ਨਾਲੇ ਸਾਡੇ ਸਟੂਡੈਂਟਸ ਨੂੰ ਥੋੜ੍ਹਾ ਜਿਹਾ ਸੰਬੋਧਨ ਕਰ ਦੀ, ਅਤੇ ਨਾਲੇ ਆਪਣੀ ਕਿਤਾਬ ਲੈ ਕੇ ਆਈ, ਉਹਨੂੰ ਦਿਖਾ ਲਵਾਂਗੇ ਬੱਚਿਆਂ ਨੂੰ, ਜੇ ਕਿਸੇ ਨੂੰ ਪਸੰਦ ਹੋਈ ਤਾਂ ਆਪਾਂ ਤੁਹਾਨੂੰ ਆਰਡਰ ਦੇ ਦਿਆਂਗੇ। ਕਿਤਾਬਾਂ ਦੀਆਂ ਦੋ ਕਾਪੀਆਂ ਦਿੱਤੀਆਂ ਜੀ, ਐਂ ਗੇੜਾ ਜਿਹਾ ਦੇ ਕੇ ਕਿਤਾਬਾਂ ਮੇਰੇ ਕੋਲ ਦੋਏ ਵਾਪਸ ਆ ਗਈਆਂ ਅਤੇ ਰੱਖ ਲਈਆਂ, ਬੋਲਿਆ ਮੈਂ ਉੱਥੇ ਥੋੜ੍ਹਾ ਜਿਹਾ। ਉਹ ਕਹਿੰਦੇ ਵੀ ਪੰਜਾਬੀ ਦੀ ਕਿਤਾਬ ਨਹੀਂ ਅਸੀਂ ਲੈਣੀ, ਇਹ ਹਿੰਦੀ ਜਾਂ ਅੰਗਰੇਜ਼ੀ ਵਿੱਚ ਹੋਵੇ ਤਾਂ ਅਸੀਂ ਲੈ। ਮੈਂ ਕਿਹਾ ਹਿੰਦੀ ਅੰਗਰੇਜ਼ੀ ਤਾਂ ਉੱਦਾਂ ਹੀ ਪਹਿਲਾਂ ਕਿਹਨੇ ਹੀ ਛਪੀਆਂ, ਪਰ ਮੈਂ ਕਿਹਾ ਆਹ ਕਿਤਾਬ ਤੁਹਾਨੂੰ ਪੰਜਾਬੀ 'ਚ ਹੀ ਮਿਲਣੀ ਹੈ। 2013 'ਚ ਇੱਥੇ ਆ ਗਿਆ ਮੈਂ, ਅਤੇ ਮੈਨੂੰ ਉੱਥੋਂ ਸੁਨੇਹਾ ਆਇਆ, ਫੇਸਬੁੱਕ ਦੇ ਉੱਤੇ ਸੁਨੇਹਾ ਆਇਆ, ਜਿਹਨੂੰ ਮੈਂ ਆਪਣੀ ਅਖਬਾਰ ਸਮਝਦਾ ਅੱਜ ਕੱਲ੍ਹ, ਡੇਲੀ ਅਖਬਾਰ ਹੈ, ਮੈਂ ਉਹਦਾ ਐਡੀਟਰ ਹੈ, ਮੈਂ ਆਪਣੇ ਆਪ ਨੂੰ ਮੈਂ ਉੱਥੇ ਜੋ ਮੇਰਾ ਜੀ ਕਰਦਾ ਮੈਂ ਲਿਖਦਾ। ਉੱਥੇ ਆਇਆ ਮੈਸੇਜ ਆਇਆ ਕਿ ਤੁਹਾਡੀ ਕਿਤਾਬ ਫਿਲਮਾਂ ਬਣਾਉਣ ਦੇ ਸੰਬੰਧ ਵਿੱਚ ਜਿਹੜੀ ਲਿਖੀ ਹੈ ਉਹ ਅਸੀਂ ਦਿੱਲੀ ਯੂਨੀਵਰਸਿਟੀ ਨੇ ਆਪਣੇ ਅੰਡਰ ਗ੍ਰੈਜੂਏਟ ਸਿਲੇਬਸ ਦੇ ਵਿੱਚ ਸ਼ਾਮਿਲ ਕਰ ਲਈ ਹੈ, ਸਾਨੂੰ ਕਾਪੀਆਂ ਨਹੀਂ ਉਹਦੀਆਂ ਮਿਲ ਰਹੀਆਂ। ਮੈਂ ਜੀ ਮੈਂ ਨਵੰਬਰ 'ਚ ਆ ਰਿਹਾ, ਉਹਦੀਆਂ ਕਾਪੀਆਂ ਤੁਹਾਨੂੰ ਕੌਣ ਦੇ ਦੂਗਾ? ਮੈਂ ਕਿਹਾ ਮੈਂ ਖੁਦ ਪਬਲਿਸ਼ ਕੀਤੀ ਹੈ ਕਿਤਾਬ, ਉਹ ਮੇਰੇ ਕੋਲ ਉਹਦੀਆਂ 40-50 ਕਾਪੀਆਂ ਪਈਆਂ, ਤੁਸੀਂ ਮੈਂ ਤੁਹਾਨੂੰ ਦੇ ਦੂੰਗਾ। ਉਹਨਾਂ ਦਾ ਦਿੱਲੀਓਂ ਬੁੱਕ ਸੈਲਰ ਆ ਕੇ ਮੇਰੇ ਘਰੋਂ ਜਲੰਧਰੋਂ ਕਿਤਾਬਾਂ ਲੈ ਕੇ ਗਿਆ, ਮੈਂ 40 ਕਿਤਾਬਾਂ ਉਹਨੂੰ ਦਿੱਤੀਆਂ, 15 ਮੈਂ ਫੇਰ ਰੱਖ ਲਈਆਂ, ਮੈਂ ਕਿਹਾ ਮੁੜ ਕੇ ਦੇਖਣ ਤੋਂ ਵੀ ਜਾਵਾਂਗੇ। ਦੂਜਾ ਐਡੀਸ਼ਨ ਛਪ ਗਿਆ ਉਹਦਾ ਉੱਥੇ, ਜਾਣੀ ਦਿੱਲੀ ਯੂਨੀਵਰਸਿਟੀ ਨੇ ਉਹ ਕਿਤਾਬ ਪੰਜਾਬੀ ਛਪੀ, ਆਪਣੇ ਕੋਰਸਾਂ ਵਿੱਚ ਸ਼ਾਮਿਲ ਕਰ ਲਈ ਅਤੇ ਪੜ੍ਹਾਈ ਜਾਣ ਲੱਗ ਪਈ ਹੈ। ਪੰਜਾਬ ਦੀ ਕਿਸੇ ਯੂਨੀਵਰਸਿਟੀ ਨੇ ਉਹਨੂੰ ਚਿਮਟੇ ਨਾਲ ਵੀ ਨਹੀਂ ਚੁੱਕਿਆ। ਮੈਂ ਇੱਥੇ ਮੈਂ ਇਹ ਗੱਲ ਕਹਿਣ ਦਿਆਂ ਬਿਲਕੁਲ ਨਹੀਂ ਸੰਗਣਾ ਅਤੇ ਸ਼ਰਮਾਉਣਾ, ਇੱਥੇ ਕਵਿਤਾ ਅਤੇ ਕਵਿਤਾ ਲਿਖਣ ਵਾਲੇ ਨਾ ਕੁਝ ਚੀਜ਼ਾਂ ਵਿੱਚ ਵੰਡੇ ਹੋਏ ਆ, ਵੀ ਉਹ ਫਲਾਨਾ ਗਜ਼ਲਗੋ ਆ, ਉਹ ਫਲਾਨਾ ਗੀਤਕਾਰ ਹੈ, ਉਹ ਫਲਾਨਾ ਸਿਰਫ ਨਜ਼ਮਾਂ ਲਿਖਦਾ। ਇਹ ਸਾਰੇ ਸ਼ਾਇਰੀ ਦੇ ਰੂਪ ਆ, ਕਵਿਤਾ ਦੇ ਰੂਪ ਆ, ਸ਼ਾਇਰੀ ਤੋਂ ਸ਼ਾਇਰ ਬਣਦਾ, ਅਤੇ ਸਾਨੂੰ ਇਹ ਤਫਰਕੇ ਜਿਹੜੇ ਆ ਨਾ ਇਹਨਾਂ ਨੂੰ ਦੂਰ ਰੱਖਣਾ ਚਾਹੀਦਾ। ਉਹ ਜੀ ਗਜ਼ਲ ਨਹੀਂ ਲਿਖਦਾ ਜਾਂ ਗਜ਼ਲ ਅਤੇ ਬੰਦਿਸ਼ਾਂ ਨਹੀਂ ਨਿਭਾਉਂਦਾ, ਇਸ ਕਰਕੇ ਅਸੀਂ ਆਪਣੇ ਵਿੱਚ ਉਹਨੂੰ ਸ਼ਾਮਿਲ ਨਹੀਂ ਕਰਦੇ। ਮੈਂ ਕਿਹਾ ਮੈਂ ਤੁਹਾਨੂੰ ਸਾਰਿਆਂ ਨੂੰ ਨਹੀਂ ਆਪਣੇ ਜੀ ਸ਼ਾਮਿਲ ਕਰਦਾ ਸੀ, ਤੁਸੀਂ ਤੁਰੇ ਰਹੋ। ਮੈਂ ਲਿਖਦਾ ਬਈ, ਮੈਂ ਗੀਤ ਲਿਖਿਆ, ਮੇਰੇ ਵਰਗੇ ਗੀਤ ਲਿਖਿਓ ਦਿਖਾਓ। ਮੈਂ ਕਿਹਾ ਮੈਂ ਆਕਾਸ਼ਬਾਣੀ ਦਾ ਅਪਰੂਵਡ ਪੋਇਟ ਹਾਂ। ਆਕਾਸ਼ਬਾਣੀ ਜਦੋਂ ਸਾਰੇ ਪਾਸਿਆਂ ਤੋਂ ਜਿੰਦੇ ਲੱਗ ਜਾਂਦੇ ਸੀ ਨਾ, ਉਹ ਕਹਿੰਦੇ ਸੀ ਅਸੀਂ ਦਿਵਾਲੀ ਦੇ ਉੱਤੇ ਇੱਕ ਫੀਚਰ ਲਿਖਣਾ, ਫੀਚਰ ਅਸੀਂ ਪ੍ਰਸਾਰਿਤ ਕਰਨਾ, ਸਾਨੂੰ ਫੀਚਰ ਵੀ ਦਿਓ ਲਿਖ ਕੇ ਅਤੇ ਨਾਲ ਸਾਨੂੰ ਉਹਦੇ ਲਈ ਗੀਤ ਵੀ ਲਿਖੇ। ਅਤੇ ਮੈਂ ਉੱਥੇ ਵੀ ਨਾਲ ਗਜ਼ਲਾਂ ਵੀ ਲਿਖ ਕੇ ਦਿੱਤੀਆਂ, ਨਾਲ ਗੀਤ ਵੀ ਲਿਖ ਕੇ ਦਿੱਤੇ ਆ, ਅਤੇ ਨਾਲ ਖੁੱਲ੍ਹੀ ਨਜ਼ਮ ਵੀ ਲਿਖ ਕੇ ਦਿੱਤੀ ਆ ਉਹਨਾਂ ਫੀਚਰਾਂ ਦੇ ਵਿੱਚ। ਅਤੇ ਇਹ ਆ ਵੀ ਇਹ ਇੱਦਾਂ ਨਾ ਇਸ ਤਰ੍ਹਾਂ ਦੀ ਸੰਕੀਰਣਤਾ ਇਹੋ ਜਿਹੀ ਤੰਗ ਦਿਲੀ ਨਹੀਂ ਵਰਤਣੀ ਚਾਹੀਦੀ ਸਾਨੂੰ ਸ਼ਾਇਰਾਂ ਦੇ ਨਾਲ। ਉਹਨੂੰ ਕਹੋ ਭਾਈ ਸੁਣਾ ਕੇ, ਜੋ ਉਹਦਾ ਦਿਲ ਕਰੇ ਸੁਣਾ ਦੇਵੇ, ਉਹ ਗੀਤ ਸੁਣਾ ਦੇਵੇ, ਗਜ਼ਲ ਸੁਣਾ ਦੇਵੇ, ਨਜ਼ਮ ਸੁਣਾ ਦੇਵੇ, ਜੇ ਮਾੜੀ ਚੀਜ਼ ਹੋਊਗੀ ਊਟ ਹੋ ਜਾਊਗਾ, ਜੇ ਚੰਗੀ ਹੋਊਗੀ ਤਾਂ ਪਸੰਦ ਕਰ ਲੈਣਗੇ ਲੋਕ।
ਸੋ ਮੈਨੂੰ ਸਾਰੀਆਂ ਇਹ ਤਿੰਨੇ ਹੀ ਜਿਹੜੇ ਹੈਗੇ ਰੂਪਕ ਤਿੰਨੇ ਮੈਨੂੰ ਅਜ਼ੀਜ਼ ਨੇ। ਕੋਈ ਗੱਲ ਗੀਤ ਵਿੱਚ ਨਿਭ ਜਾਂਦੀ ਹੈ। ਮੈਂ ਇੱਕ ਛੋਟਾ ਜਿਹਾ ਇੱਥੇ ਲਤੀਫੇ ਵਰਗੀ ਗੱਲ ਸੁਣਾਉਣਾ, ਹੱਸਿਓ ਭਾਵੇਂ ਨਾ, ਗੱਲ ਸਮਝ ਲਿਓ। ਇਹਨੇ ਪਾਤਰ ਨੇ ਕਿਤਾਬ ਲਿਖੀ ਆ ਇੱਕ, ਸੁਰਜੀਤ ਪਾਤਰ ਨੇ, ਬਹੁਤ ਵੱਡਾ ਸ਼ਾਇਰ ਆ, ਮੈਂ ਡਰਦਾ ਉਹਦੇ ਕੋਲੋਂ। ਉਸ ਬੰਦੇ ਨੇ ਕਿਤਾਬ ਲਿਖੀ ਆ ਸੂਰਜ ਮੰਦਰ ਦੀਆਂ ਪੌੜੀਆਂ, ਸੂਰਜ ਮੰਦਰ ਦੀਆਂ ਪੌੜੀਆਂ ਉਹਨੇ ਕਿਤਾਬ ਲਿਖੀ ਆ। ਅਤੇ ਮੈਂ ਉਹ ਕਿਤਾਬ ਕਿਤੋਂ ਮਿਲ ਗਈ, ਮੈਂ ਪੜ੍ਹੀ ਅਤੇ ਮੈਂ ਫੇਸਬੁੱਕ 'ਤੇ ਕਰਦਾ ਸ਼ਰਾਰਤਾਂ। ਮੈਂ ਕਹਿੰਦਾ ਜੀ ਅੱਜ ਕੱਲ੍ਹ ਮੈਂ ਸ਼ਾਇਰ ਪਾਤਰ ਦੀ ਲੇਖਾਂ ਵਾਲੀ ਕਿਤਾਬ ਪੜ੍ਹ ਰਿਹਾ ਹੈ, ਮੈਂ ਸ਼ਾਇਰ ਪਾਤਰ ਦੀ ਲੇਖਾਂ ਵਾਲੀ ਕਿਤਾਬ ਪੜ੍ਹ ਰਿਹਾ। ਮੈਂ ਕਿਹਾ ਮੈਨੂੰ ਅੱਜ ਲੱਗਣ ਡਿਆ ਹੈ ਵੀ ਸ਼ਾਇਰੀ ਵਿੱਚ ਸ਼ਾਇਦ ਉਹ ਦਮ ਨਹੀਂ ਹੈ ਜੋ ਲੇਖਾਂ ਵਿੱਚ ਹੁੰਦਾ ਹੈ, ਨਹੀਂ ਤਾਂ ਇੱਕ ਸ਼ਾਇਰ ਨੂੰ ਲੇਖ ਨਾ ਲਿਖਣੇ ਪੈਂਦੇ, ਉਹ ਗੱਲ ਆਪਣੀ ਕਵਿਤਾ 'ਚ ਲਿਖੀ ਜਾਂਦਾ, ਕਿਉਂ ਨਹੀਂ ਲਿਖਦਾ? ਉਹਨੇ ਲੇਖ ਕਿਉਂ ਲਿਖਿਆ? ਲੇਖਾਂ ਦੀ ਆਪਣੀ ਇੱਕ ਪਛਾਣ ਹੁੰਦੀ ਹੈ। ਉਹ ਉਹ ਤੋਂ ਬਾਅਦ ਨਾ ਮਤਲਬ ਜਿੰਨੇ ਬੰਦਿਆਂ ਨੇ ਉਹ ਦੇਖਿਆ, ਕਮੈਂਟ ਦੇਖਿਆ ਥੱਲੇ, ਉਹ ਲਾਈਕ ਕਰ ਕਰਕੇ ਨਿਕਲੀ, ਕਮੈਂਟ ਕਿਸੇ ਨਹੀਂ ਦਿੱਤਾ ਵੀ ਜੇ ਅਸੀਂ ਬੋਲਾਂਗੇ ਅਸੀਂ ਤਾਂ ਆਪ ਆ ਜਾਵਾਂਗੇ। ਐਡੀ ਤਾਂ ਹਿੰਮਤ ਆ ਸਾਡੇ 'ਚ, ਐਡੀ ਤਾਂ ਹਿੰਮਤ ਆ ਸਾਡੇ 'ਚ। ਮੈਂ ਕਿਹਾ ਪਾਤਰ ਦੀ ਇੱਕ ਵਾਰਤਕ ਦੀ ਕਿਤਾਬ ਇਹ ਸਾਬਤ ਕਰਦੀ ਹੈ ਕਿ ਸ਼ਾਇਰੀ ਵਿੱਚ ਸਭ ਕੁਝ ਨਹੀਂ ਲਿਖਿਆ ਜਾ ਸਕਦਾ, ਤਦੇ ਸ਼ਾਇਰ ਨੂੰ ਵਾਰਤਕ ਲਿਖਣਾ ਪਿਆ। ਕਿਤੇ ਸ਼ਾਇਰੀ ਵੀ ਬੇਬਸ ਹੋ ਜਾਂਦੀ ਹੈ, ਇਹ ਗੱਲ ਦਾ ਸਬੂਤ ਹੈ ਪਾਤਰ ਦੀ ਇਹ ਕਿਤਾਬ। ਉਹ ਕਹਿੰਦੇ ਯਾਰ ਪੱਖੀ 'ਚੋਂ ਗੱਲ ਲਿਆਉਂਦਾ, ਕੱਢ ਗੱਲ ਹੈਗੀ ਹੈ, ਨਹੀਂ ਤਾਂ ਕਵਿਤਾ 'ਚ ਲਿਖਦਾ ਉਹ ਗਜ਼ਲਾਂ 'ਚ ਲਿਖੀ ਜਾਂਦਾ। ਸੋ ਪਿਆਰਿਓ ਇੱਕ ਗਜ਼ਲ ਦੇ ਕੋਈ ਸ਼ੇਅਰ ਆ। ਉਹਦੇ ਵਾਰਤਕ 'ਚ ਕਵਿਤਾ ਲਿਖੀ ਹੈ, ਮੇਰਾ ਦਾਗਿਸਤਾਨ ਕਵਿਤਾ ਨਹੀਂ ਹੈਗੀ, ਹਥਿਆਰ ਚੱਕਣੇ ਸਾਰੀ ਉਮਰ ਪੈਂਦੇ ਆ, ਚਲਾਉਣੇ ਇੱਕ ਵਾਰ ਪੈਂਦੇ ਆ, ਅੱਬਲ ਦਾ ਹਥਿਆਰ ਚੁੱਕੋ ਨਾ, ਜੇ ਚੁੱਕੋ ਤਾਂ ਬਾਹੋ ਇਸ ਤਰ੍ਹਾਂ ਕਿ ਘੋੜਾ ਤੇ ਘੋੜ ਸਵਾਰ ਦੋਨਾਂ ਨੂੰ ਚਿੱਤ ਕਰ ਦਿਓ। ਰੱਜ ਆ ਜਾਂਦਾ ਕਿ ਨਹੀਂ ਇੱਕ ਲਾਈਨ ਪੜ੍ਹ ਕੇ, ਡਕਾਰ ਹੁੰਦਾ ਕਿ ਨਹੀਂ ਅੰਦਰੋਂ ਆਤਮਾ ਨੂੰ? ਉਹ ਕਿਤਾਬ ਏਦਾਂ ਕੱਛ ਵਿੱਚ ਲਈ ਦੇਖ ਕੇ ਮੈਂ ਦੂਰੋਂ ਦੱਸ ਦਿੰਦਾ ਸੀ ਵੀ ਦਾਗਿਸਤਾਨ ਆ। ਉਹਦੇ ਉਸ ਕਿਤਾਬ ਨੂੰ ਫੜਨ ਦਾ ਹੀ ਲੋਕਾਂ ਦਾ ਢੰਗ ਇੱਦਾਂ ਦਾ ਸੀ, ਉਹਨੂੰ ਫੜ ਕੇ ਇੱਕ ਨਾਲ ਲਾ ਕੇ ਤਾਂ ਲੈ ਕੇ ਦਿੰਦੇ। ਔਰ ਮੈਂ ਲੋਕਾਂ ਨੂੰ ਕਿਤਾਬ ਪੜ੍ਹਵਾਈ ਆ, ਵੰਡ ਵੰਡ ਕੇ ਪੜ੍ਹਾਈ ਆ, ਇਹ ਪੜ੍ਹ ਕੇ ਮੈਂ ਕਿਹਾ ਵਾਪਸ ਜੋ ਕਰਨੀ ਨਹੀਂ ਭੁੱਲਣਾ ਤੁਸੀਂ, ਇਹ ਮੈਂ ਕਿਹਾ ਮੇਰੇ ਲਈ ਬਹੁਤ ਮੁਕੱਦਸ ਕਿਤਾਬ ਹੈ, ਮੈਂ ਕਿਹਾ ਮੈਂ ਇਹਦੀ ਪੂਜਾ ਕਰਦਾ, ਨਹੀਂ ਤਾਂ ਮੈਂ ਕਿਹਾ ਇਹ ਪੂਜਾ ਤੂੰ ਨਿਰਭੀ ਰਹਿ ਜੂਗੀ ਜੇ ਤੁਸੀਂ ਕਿਤੇ ਸੁੱਟ ਸੱਟ ਆਏ ਤਾਂ। ਮੈਂ ਕਿਹਾ ਦਾਗਿਸਤਾਨ ਨੇ ਪੰਜਾਬੀ ਦੇ ਵਿੱਚ ਪਾਠਕ ਪੈਦਾ ਕੀਤੇ ਆ ਜੀ, ਔਰ ਪੋਇਟਾਂ ਨੇ ਵੀ ਪੜ੍ਹੀ ਆ ਉਹ। ਔਰ ਮੈਨੂੰ ਮਤਲਬ ਪਹਿਲੀ ਵਾਰੀ ਮਿਹਣਾ ਹੋਇਆ ਸੀ ਗੁਰਪਾਲ ਕਜ਼ਾਕ ਹੁਣੀ, ਇੱਕ ਵਾਰੀ ਮੈਨੂੰ ਕਹਿੰਦੇ ਤੂੰ ਕਿਤਾਬ ਪੜ੍ਹੀ ਆ ਮੇਰਾ ਦਾਗਿਸਤਾਨ? ਮੈਂ ਕਿਹਾ ਮੈਂ ਤਾਂ ਪੜ੍ਹੀ। ਕਹਿੰਦਾ ਅਗਲੀ ਵਾਰ ਤੈਨੂੰ ਬੋਲਣਾ ਨਹੀਂ, ਮੈਂ ਕਹਿੰਦਾ ਇਹ ਕਿਤਾਬ ਪੜ੍ਹ ਕੇ ਕਹਿੰਦਾ ਗੱਲ ਕਰ। ਔਰ ਉਸ ਕਿਤਾਬ ਦੇ ਮੈਂ ਦੋ ਚੈਪਟਰ ਮਗਰਲੇ ਅੱਜ ਤੱਕ ਨਹੀਂ ਪੜ੍ਹੇ, ਉਹ ਇਸ ਕਰਕੇ ਕਿ ਮੈਂ ਜੇ ਕਿਤਾਬ ਪੜ੍ਹਤੀ ਤਾਂ ਮੈਂ ਕਹਿਣਾ ਮੇਰੀ ਪੜ੍ਹੀ ਹੋਈ ਆ, ਫਿਰ ਮੇਰੀ ਕੰਟੀਨਿਊਟੀ ਇਹਦੇ ਨਾਲ ਬੜੀ ਰਹੂਗੀ, ਮੈਂ ਫਿਰ ਵੀ ਪੜ੍ਹੂੰਗਾ ਇਹਨੂੰ। ਦੋ ਚੈਪਟਰ ਛੱਡੇ ਹੋਏ ਆ ਜੇ ਵੀ ਮੈਂ ਸੁੱਟ ਨਾ ਸਕਾਂ ਉਸ ਕਿਤਾਬ ਨੂੰ। ਸੁਨਹਿਰਾ ਗੁਲਾਬ ਮੈਂ ਸ਼ਾਇਦ ਪੜ੍ਹੀ ਨਹੀਂ ਹੈ, ਨਾ ਮੇਰੇ ਨੋਟਿਸ ਨਹੀਂ ਆਈ ਸਾਹਿਬ ਜੀ, ਨਹੀਂ ਮੈਂ ਨਹੀਂ ਪੜ੍ਹੀ। ਸੁਨਹਿਰਾ ਗੁਲਾਬ ਜਿਹੜੀ ਹੈ ਉਹ ਮੈਂ ਇਹ ਸਮਝਦਾ ਪਰਸਨਲ ਤੌਰ 'ਤੇ ਉਹ ਪਹਿਲੀ ਵਾਰ ਹੈ ਕਿ ਉਹ ਸਾਹਿਤ ਦੀ ਵਿਆਖਿਆ ਕਰਨਾ ਹੈ ਕਿ ਸਾਹਿਤ ਕੀ ਹੈ, ਅਤੇ ਰਸੂਲ ਹਮਜ਼ਾ ਤੋਂ ਉਹ ਵਿਚਾਰਾ ਸੋਕ ਦੇ ਨਾਲ। ਹਾਂਜੀ ਬਾਕੀ ਸੋਰੀ ਤੁਸੀਂ ਆਪ ਮੈਂ ਵਿੱਚ ਬੋਲ ਪਿਆ। ਮੈਂ ਇੱਕ ਗੱਲ ਜ਼ਰੂਰ ਕਰੀ ਉਹਨਾਂ ਮੈਨੂੰ ਭੁੱਲ ਜਾਣੀ ਸੀ ਕਿ ਅਸੀਂ ਰਸੂਲ ਹਮਜ਼ਾ ਤੋਂ ਮੇਰਾ ਦਾਗਿਸਤਾਨ ਲਿਖਦਾ ਹੋਇਆ ਉਹ ਕਹਿੰਦਾ ਵੀ ਹੇ ਮੇਰੀ ਇਹ ਕਿਤਾਬੇ, ਕਦੇ ਕਦੇ ਉਹ ਕਿਤਾਬ ਨਾਲ ਵੀ ਗੱਲ ਕਰਦਾ, ਮੈਂ ਤੈਨੂੰ ਇੱਦਾਂ ਕਰਾਂ, ਮੈਂ ਇੱਦਾਂ ਕਰਾਂ, ਹੈ ਮੈਂ ਤੇਰਾ ਕੀ ਕਰਾਂ, ਹੈ ਤੈਨੂੰ ਮੈਂ, ਅਤੇ ਉਹ ਲਿਖਦਾ ਮੁੱਖ ਬੰਦ ਦੀ ਥਾਂ ਮੁੱਖ ਬੰਦਾਂ ਬਾਰੇ, ਮੁੱਖ ਬੰਦ ਕਿੱਦਾਂ ਦੇ ਹੁੰਦੇ ਉਹ ਮੈਨੂੰ, ਮੈਂ ਉਹਦੇ 'ਚ ਅਜੇ ਤੱਕ ਮੈਨੂੰ ਗੱਲ ਯਾਦ ਹੈ ਕਿ ਜੇ ਰੱਬ ਵੀ ਆਪਣੇ ਚੇਲਿਆਂ ਨੂੰ ਕੋਈ ਕਹਾਣੀ ਸੁਣਾਉਂਦਾ ਹੋਊਗਾ ਉਹ ਸਿੱਧਾ ਹੀ ਕਹਿੰਦਾ ਗੱਲ ਨਹੀਂ ਸ਼ੁਰੂ ਕਰ ਲੈਂਦਾ ਹੋਊਗਾ, ਉਹ ਕਹਿੰਦਾ ਪਹਿਲਾਂ ਬੈਠਦਾ ਹੋਊਗਾ, ਆਪਣੀ ਦਾੜੀ ਨੂੰ ਸਵਾਰਦਾ ਹੋਊਗਾ, ਮੁੱਛਾਂ ਨੂੰ ਸਵਾਰਦਾ ਹੋਊਗਾ, ਹੱਥ ਨੂੰ ਧੋ ਕੇ ਦੋ ਚਾਰ ਵਾਰੀ ਗਲਾ ਸਵਾਰਦਾ ਹੋਊਗਾ, ਫਿਰ ਕਹਿੰਦਾ ਇੱਕ ਸਿਗਰਟ ਲਾਉਂਦਾ ਹੋਊਗਾ, ਸਿਗਰਟ ਲਾ ਕੇ ਦੋ ਘੁੱਟ ਭਰਦਾ ਹੋਊਗਾ, ਸਿਗਰਟ ਖਤਮ ਕਰਕੇ ਬੁਝਾ ਕੇ ਫਿਰ ਉਹ ਗੱਲ ਸ਼ੁਰੂ ਕਰਦਾ ਹੋਊਗਾ। ਕਹਿੰਦਾ ਆਹ ਜਿਹੜਾ ਸਾਰਾ ਕੁਛ ਕਰਨਾ ਨਾ ਇਹ ਉਸ ਗੱਲਬਾਤ ਦਾ ਮੁੱਖ ਬੰਦ ਹੈ, ਕਹਿੰਦਾ ਅਸੀਂ ਕਹਿੰਦਾ
ਘੋੜੀ ਨੂੰ ਤਵੇਲੇ ਚੋਂ ਕੱਢ ਕੇ ਸਿੱਧਾ ਹੀ ਕਹਿੰਦਾ ਉੱਥੇ ਪਲਾਕੀ ਮਾਰ ਕੇ ਨਹੀਂ ਚੜ੍ਹ ਜਾਂਦੇ, ਅਸੀਂ ਗਲੀ 'ਚੋਂ ਘੋੜੀ ਫੜ ਕੇ ਬਾਹਰ ਲਿਆਉਂਦੇ ਹਾਂ, ਬਾਹਰ ਲਿਆ ਕੇ ਰਾਹ 'ਤੇ ਲੈ ਕੇ ਆਉਂਦੇ ਹਾਂ, ਫਿਰ ਘੋੜੀ 'ਤੇ ਚੜ੍ਹਦੇ ਹਾਂ। ਆਹ ਘੋੜੀ ਨੂੰ ਰਾਹ 'ਤੇ ਲਿਆਉਣਾ ਜਿਹੜਾ ਫੜ ਕੇ ਨਾਲ ਲਿਆਉਣਾ, ਇਹ ਉਸ ਸਫ਼ਰ ਦਾ ਮੁੱਖ ਬੰਦ ਆ। ਮੁੱਖ ਬੰਦ ਦੀ ਥਾਂ ਮੁੱਖ ਬੰਦਾਂ ਬਾਰੇ ਉੱਥੇ ਬੰਦਾ ਨਾ ਤੁਹਾਨੂੰ ਪਿਆਰ ਕਰ ਦਿੰਦਾ ਇਸ ਗੱਲ 'ਚ ਵੀ ਇਹ ਕਿਤਾਬ ਪੜ੍ਹ ਕੇ ਤੁਹਾਨੂੰ ਡਕਾਰ ਆਊਗਾ। ਮਤਲਬ ਉਹ ਗੱਲਾਂ ਜਿਹੜੀਆਂ ਅੱਜ ਅਸੀਂ ਕਰਦੇ ਹਾਂ, ਉਹ ਕਹਿੰਦੇ ਜੀ ਮੈਨੂੰ ਕਾਵਿ ਕਲਾ ਦੇ ਦੇ, ਉਹ ਕਹਿੰਦੀ ਮੱਛੀ ਹਾਂ ਮੱਛੀਏ ਤੂੰ ਮੈਂ ਤੈਨੂੰ ਪਾਣੀ 'ਚ ਤੈਨੂੰ ਪਾਣੀ 'ਚ ਸੁੱਟ ਦੂੰਗਾ ਤੂੰ ਤੜਫਦੀ ਆ। ਉਹ ਕਹਿੰਦੀ ਮੈਂ ਤੈਨੂੰ ਗੱਲ ਦੱਸੂੰਗੀ ਬਹੁਤ ਕੰਮ ਦੀ। ਉਹ ਕਹਿੰਦਾ ਆ ਲੈ ਪਾਣੀ, ਕਹਿੰਦਾ ਦੱਸ, ਕਹਿੰਦਾ ਮੈਨੂੰ ਕਾਵਿ ਕਲਾ ਦੇ ਦੇ। ਕਹਿੰਦੀ ਇਹ ਨਹੀਂ ਮੈਂ ਤੈਨੂੰ ਦੇ ਸਕਦੀ, ਕਹਿੰਦੀ ਇਹ ਤਾਂ ਮੇਰੇ ਕੋਲ ਵੀ ਹੈ ਨਹੀਂ। ਕਹਿੰਦੀ ਮਤਲਬ ਇੱਕ ਤਰੀਕਾ ਆ ਗੱਲ ਕਹਿਣ ਦਾ। ਅਤੇ ਉੱਥੇ ਹੁਣ ਸਾਡਾ ਅੱਜ ਤੱਕ ਕੋਈ ਦੱਸ ਦੇਵੇ ਉਹ ਮੇਰਾ ਦਾਗਿਸਤਾਨ ਨਾਵਲ ਆ, ਕਹਾਣੀਆਂ ਨੇ, ਉਹਦਾ ਫੋਰਮੈਟ ਕੀ ਆ, ਉਸਦਾ ਰਿਪੋਰਟ ਆ ਜਿਹਾ ਕੁਛ ਵੀ ਨਹੀਂ। ਅੱਜ ਤੱਕ ਉਸ ਕਿਤਾਬ ਦਾ ਰੂਪਕ ਨਹੀਂ ਅਸੀਂ ਨਿਰਧਾਰਿਤ ਕਰ ਸਕੇ, ਉਹਦਾ ਰੂਪ ਕੀ ਆ, ਫੋਰਮੈਟ ਕੀ ਆ ਉਹਦਾ। ਉਹਨੇ ਇੱਕ ਨਵਾਂ ਰੂਪ ਪੈਦਾ ਕੀਤਾ ਕਿਤਾਬ ਨੇ, ਵਾਰਤਕ ਹੀ ਕਹਿ ਸਕਦੇ ਹਾਂ ਉਹਨੂੰ, ਵੀ ਵਾਰਤਕ ਦੇ ਵਿੱਚ ਕੁਛ ਵੀ ਗੁਣ ਆ ਸਕਦੇ ਨੇ। ਅਤੇ ਇੱਦਾਂ ਆ ਇਹ ਜਿਹੜਾ ਨਾ ਅਸੀਂ ਆਹ ਬੰਦਿਸ਼ਾਂ ਪਾ ਰਹੀਆਂ ਨਾ ਇੱਕ ਦੂਜੇ ਨੂੰ, ਕਹਿੰਦੇ ਉਹ ਤਾਂ ਇਕੱਲੀ ਕਵਿਤਾ ਹੀ ਲਿਖਦਾ, ਉਹ ਤਾਂ ਇਕੱਲਾ ਇਹਨਾਂ ਨੇ ਗਜ਼ਲ ਹੀ ਲਿਖਦਾ, ਉਹ ਗੀਤ ਲਿਖਦਾ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਸਾਰੀ ਪੋਇਟਰੀ ਆ, ਦੂਜਾ ਭਾਗ ਲਿਖਿਆ ਨਾ, ਤੇ ਮੇਰਾ ਖਿਆਲ ਆ ਕਿ ਬਹੁਤ ਘੱਟ ਲੋਕਾਂ ਨੇ ਪੜ੍ਹਿਆ ਹੋਣਾ, ਤੇ ਜੇ ਉਹ ਪੜ੍ਹੋ ਤਾਂ ਉਹ ਬੜਾ ਔਖਾ ਹਨਾ ਲੱਗਦਾ ਪਹਿਲੇ ਦੇ ਮੁਕਾਬਲੇ। ਦਾਗਿਸਤਾਨ ਬਾਰੇ ਨਾ ਇੱਕ ਗੱਲ ਮੈਂ ਕਰਨੀ ਆ, ਮੈਂ ਮੇਰਾ ਆਪਣਾ ਮਤਲਬ ਫੀਲਿੰਗ ਆ ਦਾਗਿਸਤਾਨ ਦੇ ਬਾਰੇ। ਜੇ ਉਹ ਕਿਤਾਬ ਲਿਖਦਾ ਨਾ ਤਾਂ ਉਹ ਕਹਿੰਦਾ ਵੀ ਮੇਰਾ ਦਾਗਿਸਤਾਨ ਤੇ ਕਿਤਾਬ ਦੀਆਂ ਗੱਲਾਂ ਕਰਦਾ, ਕਿਤਾਬ ਨਾਲ ਗੱਲਾਂ ਕਰਦਾ। ਤੇ ਉਹ ਉਸ ਵੇਲੇ ਬਹੁਤ ਗੱਲ ਲੱਗੀ ਸੀ ਕਿ ਇਹ ਬੰਦਾ ਜਿਹੜੀ ਕਿਤਾਬ ਲਿਖ ਰਿਹਾ ਉਸ ਕਿਤਾਬ ਦੀਆਂ ਗੱਲਾਂ ਉਸੇ ਕਿਤਾਬ ਨਾਲ ਕਰੀ ਜਾ ਰਿਹਾ ਹੈਗਾ। ਇੱਕ ਅਮੈਰੀਕਨ ਰਾਈਟਰ ਹੋਇਆ ਇਰਵਿੰਗ ਵਾਲਿਸ, ਇਰਵਿੰਗ ਵਾਲਿਸ ਨੇ ਇੱਕ ਦਾ 7 ਮਿਨਟਸ ਨਾਂ ਦਾ ਨਾਵਲ ਲਿਖਿਆ। ਉਹਨੇ 7 ਮਿਨਟਸ ਨਾਂ ਦਾ ਨਾਵਲ ਲਿਖਿਆ ਛਪਿਆ, ਉਹ 7 ਮਿਨਟਸ ਨਾਂ ਦੇ ਨਾਵਲ ਬਾਰੇ ਹੈ। ਉਹਦੀ ਕਹਾਣੀ ਵਿੱਚ ਵੀ ਦਾ 7 ਮਿਨਟਸ ਨਾਂ ਦਾ ਨਾਵਲ ਆ, ਉਸ ਉਹ ਨਾਵਲ ਉਸ ਨਾਂ ਦੇ ਨਾਵਲ ਬਾਰੇ ਆ। ਉੱਥੋਂ ਪਤਾ ਲੱਗਦਾ ਕਿ ਇਹ ਆਈਡੀਆ ਜਿਹੜਾ ਕਿਤਾਬ ਬਾਰੇ ਕਿਤਾਬ ਨਾਲ ਗੱਲਾਂ ਕਰਨ ਦਾ ਗੱਲ ਜਿਹੜਾ ਦਾਗਿਸਤਾਨ ਨੇ ਵਰਤਿਆ ਇਹ ਨਵਾਂ ਨਹੀਂ ਹੈਗਾ, ਇਹ ਆਲਰੇਡੀ ਵੀ ਪਹਿਲਾਂ ਵਰਤਿਆ ਜਾ ਚੁੱਕਾ ਹੈਗਾ। ਕਿਤਾਬ ਦੀ ਹੈ, ਕਿਤਾਬ ਦੇ ਨਾਂ 'ਤੇ ਵਿੱਚ ਉਹਦੀ ਕਿਤਾਬ ਉਸ ਤਰ੍ਹਾਂ ਨਾਂ ਦੀ ਹੈ। ਉਹਨੇ ਸੱਚੀ ਦੀਆਂ ਕਿਤਾਬਾਂ ਦਾ ਜ਼ਿਕਰ ਕੀਤਾ, ਕਿਤਾਬ ਦੀ ਅਸ਼ਲੀਲਤਾ ਦੀ ਗੱਲ ਆ, ਸੱਚੀ ਦੀਆਂ ਕਿਤਾਬਾਂ ਦਾ ਜ਼ਿਕਰ ਕੀਤਾ, ਇਸ ਕਿਤਾਬ 'ਤੇ 3 ਸਾਲ ਮੁਕੱਦਮਾ ਚੱਲਿਆ, ਇਸ ਕਿਤਾਬ 'ਤੇ 3 ਸਾਲ ਚੱਲਿਆ। ਅਤੇ ਉਹਦੇ 'ਤੇ ਉਸ ਕਿਤਾਬ ਦੇ ਉੱਤੇ ਉਸ ਨਾਵਲ ਦੇ ਉੱਤੇ ਇਹ ਦੋਸ਼ ਲੱਗਦਾ ਕਿ ਇਹ ਨਾਵਲ ਪੜ੍ਹ ਕੇ ਮੁੰਡੇ ਨੇ ਵਿਗੜ ਕੇ ਨਾ ਇੱਕ ਲੜਕੀ ਦਾ ਬਲਾਤਕਾਰ ਕੀਤਾ ਅਤੇ ਉਹਦਾ ਕਤਲ ਕੀਤਾ। ਸੋ ਇੱਕ ਸਵਾਲ ਹੈ ਤੁਹਾਡੇ ਵਾਸਤੇ। ਹਾਂਜੀ ਹਾਂਜੀ, ਤਾਂ ਮੈਂ ਇਹਦੇ ਬਾਰੇ ਬਹੁਤ ਗਹਿਰਾਈ ਨਾਲ ਸੋਚਦਾ, ਭਾਵੇਂ ਪਤਾ ਹੋਵੇ ਕਿ ਅਸੀਂ ਨਾ ਡਿਸਕਸ ਵੀ ਕਰੇ ਜਾਂਦੇ ਵੀ ਪੰਜਾਬੀ ਦੇ ਵਿੱਚ ਕਿਉਂ ਨਹੀਂ ਇੰਨਾ ਵੱਡਾ ਲੇਖਕ ਹੋ ਸਕਿਆ ਜਿਵੇਂ ਅਸੂਲ ਹਮਜ਼ਾ ਤੋਂ ਹੋਇਆ, ਵੀ ਉਹਦੀ ਕਿਤਾਬ ਆਈ ਹੈ, ਪੰਜਾਬੀ ਦੀ ਕੀ ਪ੍ਰੋਬਲਮ ਹੈ? ਪੰਜਾਬੀ ਤਾਂ ਅਜੇ ਤੱਕ ਲਿਖਣੀ ਨਹੀਂ ਆਈ ਕਿਸੇ ਨੂੰ, ਤਾਂ ਮਤਲਬ ਦਿੱਤਾ ਕੀ ਜਾਵੇ, ਪੰਜਾਬੀ ਤਾਂ ਅਜੇ ਤੱਕ ਗਲਤ ਲਿਖੀ ਜਾ ਰਹੀ ਹੈ। ਛਪੀਆਂ ਕਿਤਾਬਾਂ ਮੈਨੂੰ ਫੜਾ ਦਿਓ, ਮੈਂ ਲਾਲ ਕਰ ਦੂੰਗਾ ਲੀਕਾਂ ਮਾਰ ਮਾਰ ਕੇ, ਤੁਹਾਨੂੰ ਤੁਹਾਨੂੰ ਪਤਾ ਲੱਗ ਜਾਣਗੀਆਂ ਛਪੀਆਂ ਕਿਤਾਬਾਂ। ਮੈਂ ਇਹ ਗੱਲ ਕੰਮ ਕਰਦਾ, ਮੈਂ ਹੱਥ 'ਚ ਪੈਨਸਲ ਫੜ ਲੈਂਦਾ ਹੁਣ ਕਿਤਾਬ ਪੜ੍ਹਦਾ ਪੜ੍ਹਦਾ, ਜੇ ਹੋਰ ਕੁਝ ਨਹੀਂ ਤਾਂ ਮੈਂ ਅੰਡਰਲਾਈਨ ਕਰੀ ਜਾਂਦਾ। ਉਹ ਅੰਡਰਲਾਈਨ ਕਿਉਂ ਕਰਨੀਆਂ ਪੈਂਦੀਆਂ ਕਿਤਾਬਾਂ? ਕਿਤਾਬਾਂ ਪੜ੍ਹ ਕੇ ਬੰਦਾ ਇੰਜੋਏ ਕਰੇ, ਮੰਨੇ, ਸਲਾਮ ਕਰੇ ਉਸ ਰਾਈਟਰ ਨੂੰ, ਉਹ ਪਤਾ ਨਹੀਂ ਯਾਰ ਆਹ ਕੀ ਲਿਖੀ ਜਾਣ ਡਿਆ, ਇਹਦਾ ਤਾਂ ਫਿਕਰ ਹੀ ਨਹੀਂ ਬਣਦਾ। ਪਾਠਕਾਂ ਦਾ ਹਿੱਸਾ ਹੈਗਾ ਹੀ ਆ, ਜਿਹੜੇ ਪੂਜਾ ਕਰਨੀ ਸ਼ੁਰੂ ਕਰ ਦਿੰਦੇ ਆ, ਇਹ ਦੇਖਦੇ ਹੀ ਨਹੀਂ ਵੀ ਇਹਨੂੰ ਪੰਜਾਬੀ ਨਹੀਂ ਲਿਖਣੀ ਆਉਂਦੀ। ਇਕੱਲੇ ਪਾਠਕਾਂ ਦਾ ਨਹੀਂ, ਪਰ ਜਿਹੜੇ ਜਿੱਥੇ ਛਪਦੀ ਆ ਉਹ ਨਹੀਂ ਉਹਨੂੰ ਦੇਖਦੇ ਕਿਹੜਾ ਸ਼ਬਦ ਸਹੀ ਹੈ। ਦੇਖੋ ਅੰਗਰੇਜ਼ੀ ਵਿੱਚ ਇੱਕ ਰਿਵਾਜ਼ ਆ, ਪਤਾ ਨਹੀਂ ਤੁਹਾਨੂੰ ਪਤਾ ਹੋਊ ਕਿ ਨਾ, ਅੰਗਰੇਜ਼ੀ 'ਚ ਰਿਵਾਜ਼ ਆ, ਹਰ ਪਬਲਿਸ਼ਿੰਗ ਹਾਊਸ ਨੇ ਆਪਣੇ ਐਡੀਟਰ ਰੱਖੇ ਹੋਏ ਆ,
ਉਹ ਪਹਿਲਾਂ ਖਰੜਾ ਪੜ੍ਹਦੇ ਆ, ਖਬਰਾਂ ਖਰੜਾ ਪੜ੍ਹ ਕੇ ਉਹ ਨਿਸ਼ਾਨੀਆਂ ਲਾਉਂਦੇ ਆ, ਤਾਂ ਉਹਦੇ ਗੁਣ ਅਤੇ ਖਾਮੀਆਂ ਉਹਦੇ ਮਾਲਕ ਨੂੰ ਦੇ ਦਿੰਦੇ, ਪਬਲਿਸ਼ਰ ਨੂੰ, ਭਾਈ ਆਹ ਆ ਛਾਪਣੀ ਦੇ ਛਾਪ ਲਾ ਜਾਂ ਇਹ ਠੀਕ ਕਰਵਾ ਲਾ। ਇੱਥੇ ਕਿਸ ਐਡੀਟਰ ਨੇ ਕਿਸ ਪਬਲਿਸ਼ਰ ਦੇ ਕੋਲ ਐਡੀਟਰ ਰੱਖਿਆ ਆ। ਲਓ ਮੈਂ ਹੁਣ ਗੱਲ ਕਰਦਾ, ਇੱਥੇ ਤੁਸੀਂ ਪਿਛਲੇ ਹਫ਼ਤੇ ਉਹਨੂੰ ਸਨਮਾਨਿਤ ਕਰਕੇ ਹਟੇ ਆ ਗੁਲਾਟੀ ਨੂੰ, ਭੰਨਲਵੇ ਲੱਤ ਮੇਰੀ ਜਿਹੜੀ ਭੰਨਦਾ ਮੈਂ ਦੱਸਦਾ, ਡਾਕਟਰ ਸਾਧੂ ਸਿੰਘ ਕੋਲ ਬੈਠੇ ਮੈਨੂੰ ਕਹਿੰਦਾ ਵੀ ਗਲਤੀਆਂ ਨਹੀਂ ਕਹਿੰਦਾ ਪੰਜਾਬੀ 'ਚ ਹੁੰਦੀਆਂ ਬਖਸ਼ਿੰਦਰ ਨੂੰ ਲੱਗਦੀਆਂ ਹੁੰਦੀਆਂ ਕਹਿੰਦਾ। ਮੈਂ ਕਿਹਾ ਮੈਨੂੰ ਲੱਗਦੀਆਂ ਹੁੰਦੀਆਂ, ਮੈਨੂੰ ਬਿਮਾਰੀ ਹੈ ਗਲਤੀਆਂ ਦੀ, ਹੈ ਨਾ। ਅਸੀਂ ਤਾਂ ਜੀ ਕਹਿੰਦਾ ਇੱਦਾਂ ਦੀਆਂ ਕਿਤਾਬਾਂ ਛਾਪਦੇ ਹਾਂ। ਮੇਰੇ ਮੂਹਰੇ ਇੱਕ ਕਿਤਾਬ ਚੱਕ ਕੇ ਰੱਖਤੀ, ਈਡੀਅਟ ਦਾ ਤਰਜਮਾ, ਕਾਮੂ ਦੇ ਈਡੀਅਟ ਦਾ ਤਰਜਮਾ, ਉਹਦਾ ਕੀ ਹੋਊਗਾ ਬੁੱਧੂ, ਉਹ ਛਪਿਆ ਕੀ ਆ ਬੁੱਧੂ ਅੱਜ ਕਹਿਣੀ। ਮੈਂ ਉੱਥੇ ਹੀ ਡਾਕਟਰ ਸਾਧੂ ਸਿੰਘ ਵੀ ਬੈਠੇ ਸੀ ਤੇ ਉੱਥੇ ਦੇਖ ਕੇ ਮੈਂ ਨਾਲ ਹੀ ਕਹਿ ਤਾ, ਮੈਂ ਕਿਹਾ ਤੇਰੇ ਟਾਈਟਲ ਗਲਤ ਆ। ਮੈਂ ਕਿਹਾ ਉਹ ਕਹਿੰਦੇ ਗਲਤ ਕਿੱਦਾਂ, ਡਾਕਟਰ ਸਾਧੂ ਸਿੰਘ ਜੀ ਨੂੰ ਮੈਂ ਦਿਖਾਇਆ, ਮੈਂ ਕਿਹਾ ਡਾਕਟਰ ਸਾਹਿਬ ਤੁਸੀਂ ਕਹਿ ਦਿਓ ਸਹੀ ਆ, ਤਾਂ ਮੈਂ ਕਿਹਾ ਗੱਲ ਛੱਡੀ। ਕਹਿੰਦਾ ਆਹ ਤਾਂ ਬਖਸ਼ਿੰਦਰ ਠੀਕ ਕਹਿਣ ਡਿਆ ਹੈ। ਦਲੀਲ ਤਾਂ ਦਿਓ ਨਾ, ਦਲੀਲ ਤਾਂ ਦਿਓ। ਜਿਹੜੀ ਭਾਸ਼ਾ ਹੈ ਨਾ ਜੀ, ਦੇਖੋ ਲੈਵੀ ਸਟ੍ਰੌਸ ਇਹ ਕਹਿੰਦਾ ਕਿ ਜਿਹੜੀ ਭਾਸ਼ਾ ਆ ਇਹ ਲਗਾਤਾਰ ਬਦਲਦੀ ਰਹਿੰਦੀ ਹੈ, ਜੇ ਤੁਸੀਂ ਇਹਨੂੰ ਨਿਯਮਾਂ 'ਚ ਰੱਖੋਗੇ ਤੇ ਇਹਦੀ ਹਾਲਤ ਪਾਨਣੀ ਵਰਗੀ ਹੋ ਜਾਂਦੀ ਹੈ। ਪੰਜਾਬੀ ਇਸੇ ਲਈ ਪੰਜਾਬੀ ਹੈ ਕਿ ਇਹ ਹਰ ਜ਼ਮਾਨੇ 'ਚ ਤੁਸੀਂ ਦੇਖੋ ਭਾਸ਼ਾ ਦੇ ਅੰਗਰੇਜ਼ੀ ਦੇ ਰੂਪ ਬਦਲਦੇ ਰਹਿਣ। ਮੈਂ ਇਹਨਾਂ ਨਾਲ ਬਹਿਸ ਸਾਹਮਣੇ ਸਾਹਮਣੇ ਨੂੰ ਬਹਿਸ ਕਰਨ ਨੂੰ ਤਿਆਰ ਇਸ ਵਿਸ਼ੇ ਤੇ। ਸ਼ਬਦ ਜੋੜ ਤੋਂ ਨਾ ਬਦਲਾਓ, ਸ਼ਬਦ ਜੋੜ ਤੋਂ ਸ਼ਬਦ ਉਹਦਾ ਅਰਥ ਹੀ ਬਦਲ ਜਾਂਦਾ। ਇਹ ਪੰਜਾਬੀ ਦੇ ਵਿੱਚ ਅਸੀਂ ਥੋਕ ਕੇ ਆਵਾਜ਼ ਕੱਢਦੇ ਹਾਂ, ਅੱਧ ਕੋ ਹੈ, ਬਿਲਕੁਲ ਇਹਦੀ ਲੋੜ ਹੈ ਜੀ, ਇਹਦੀ ਲੋੜ ਹੈ। ਇਹ ਜਿਹੜੀ ਹਿੰਦੀ ਆ ਉਹਦੇ ਚ ਨਹੀਂ ਹੈਗੀ, ਤਾਂ ਬਹੁਤ ਅੱਧਾ ਅੱਖਰ ਪੈਂਦਾ ਉਹ ਉਹ ਇਹਦੀ ਜਿਹੜੀ ਉਹਦੇ ਚ ਗੁਲਾਈ ਆ, ਜਿਹੜੀ ਜਿਹੜੀ ਪੰਜਾਬੀ ਹੈ ਠਾਠਾ ਵੱਜਦੀ ਉਹ ਅੱਧ ਕਰਕੇ ਆ, ਉਹ ਜਦੋਂ ਦੂਜੀਆਂ ਭਾਸ਼ਾਵਾਂ ਦੇ ਨਾਲ ਮੇਲ ਹੋਣ ਕਰਕੇ ਖਾਸ ਤੌਰ ਤੇ ਹਿੰਦੀ ਤੇ ਉਰਦੂ ਨਾਲ ਇੱਥੇ ਪੰਜਾਬੀ ਦੇ ਵਿੱਚ ਗੁਲਾਈ ਆ ਰਹੀ ਆ, ਉਹ ਆ ਅੱਧ ਕਿਉਂ ਮਿਟ ਰਹੀ ਆ। ਨਹੀਂ ਮੈਂ ਨਾ ਕਈ ਵਾਰੀ ਦੇਖਦਾ ਪੰਜਾਬੀ ਦੇ ਲੋਕ ਹੈ ਨਾ, ਜਿੱਦਾਂ ਦੱਸ ਆ ਹੈ ਨਾ ਉੱਥੇ, ਹੈ ਨਾ ਬਈ ਮੈਨੂੰ ਦੱਸ ਜਾਂ ਦੱਸ, ਹੈ ਨਾ ਬਈ ਦੱਸ ਆ ਜਾਂ ਦੱਸ ਆ, ਹੈ ਨਾ ਉੱਥੇ ਵੀ ਸਾਡੇ ਲੋਕ ਨੇ ਉੱਥੇ ਤੇ ਗਲਤੀ ਹੈ ਨਾ ਕਿ ਦੀਗੇ ਪਾਵੇ ਉਹ ਤਾਂ ਅਖ ਪਾਉ ਦਾ ਦੱਸ ਦੋਵੇਂ ਅੱਖਰ ਅੱਡੋ ਅੱਡੇ। ਜਗਬਾਣੀ ਜਦੋਂ ਛਪਣੀ ਸ਼ੁਰੂ ਹੋਈ ਸੀ ਨਾ, ਜਗਬਾਣੀ ਜਦੋਂ ਛਪਣੀ ਸ਼ੁਰੂ ਹੋਈ ਸੀ, ਜਗਬਾਣੀ ਦਾ ਨਾਮ ਸੀ ਜਗਬਾਣੀ, ਉੱਤੇ ਅੱਧਕ ਨਹੀਂ ਸੀ, ਅੱਧਕ ਨਹੀਂ ਸੀ, ਜਗਬਾਣੀ ਤੇ ਅੱਖਰ ਜੋੜ ਕੇ ਦੋਨੋਂ ਲਿਖਣੇ ਸ਼ੁਰੂ ਕੀਤੇ। ਸਭ ਤੋਂ ਪਹਿਲਾਂ ਜਾ ਕੇ ਇਹੀ ਲੜਾਈ ਕੀਤੀ ਸੀ ਉੱਥੇ ਵੀ ਇੱਕ ਜੱਗ ਹੁੰਦਾ, ਜੱਗ ਹੁੰਦਾ, ਇੱਕ ਜਗਣਾ ਹੁੰਦਾ, ਇਹ ਅਧਿਕ ਪਊਗਾ ਇਹਦੇ ਤੇ ਜੱਗ ਤੇ ਹਾਈਫਨ ਪਾ ਕੇ ਬਾਣੀ, ਜੱਗ ਦੀ ਬਾਣੀ, ਜਗਤ ਦੀ ਬਾਣੀ ਬਣਨੀ ਹੈ। ਔਰ ਕੁਝ ਸਾਲਾਂ ਬਾਅਦ ਕਿਸੇ ਬੰਦੇ ਨੇ ਚਿੱਠੀ ਲਿਖਤੀ ਇਹ ਮਿਸਾਲ ਦੇ ਕੇ ਕਿ ਜੀ ਜਿਹੜਾ ਉਹ ਸ਼ਬਦ ਕੋਸ਼ ਆ ਉਹਦਾ ਭਾਈ ਕਾਨ ਸਿੰਘ ਨਾਭਾ ਦਾ, ਉਹਨੇ ਤਾਂ ਜਗਤ ਉੱਤੇ ਕਿਤੇ ਵੀ ਨਹੀਂ ਅਧਿਕ ਪਾਇਆ, ਪੰਜਾਬੀ ਲਿਖੀ ਨਹੀਂ ਜਾ ਸਕਣੀ ਨਾਲੇ ਉਹ ਵਿਦਵਾਨ ਨਹੀਂ ਸੀ, ਸ਼ਰਧਾ ਨਾਲ ਪੜ੍ਹਦੇ ਨਾ ਅਸੀਂ ਤੇ ਜਦੋਂ ਦੱਸਿਆ ਉਹਨਾਂ ਨੇ ਇੱਕ ਦਿਨ ਮੁੜ ਕੇ ਫਿਰ ਜੱਗ ਬਣੀ ਤੇ ਅਧਿਕ ਲਾ ਤਾ। ਮੈਂ ਬਾਊ ਵਿਜੇ ਕੁਮਾਰ ਚੋਪੜੇ ਕੋਲੇ ਗਿਆ, ਮਾਲਕ ਕੋਲੇ ਜਿਹੜਾ ਐਡੀਟਰ ਦੇ ਤੌਰ ਤੇ, ਮੈਂ ਕਿਹਾ ਜੀ ਮੈਂ ਇਸ ਅਖਬਾਰ ਦੀ ਖਾਤਰ ਨਾ ਲੋਕਾਂ ਨਾਲ ਲੜਾਈਆਂ ਵੀ ਕਰਦਾ ਕਈ ਜਗ੍ਹਾ ਤੇ, ਮੈਨੂੰ ਨਾ ਮੂੰਹ ਦੀ ਵੀ ਖਾਣੀ ਪੈਂਦੀ, ਅਗਲੇ ਕਹਿੰਦੇ ਅੱਗ ਬਾਣੀ ਆ, ਮੈਂ ਕਿਹਾ ਅੱਗ ਤੇ ਵੀ ਅੱਧਕ ਨੇ ਪਵੇ ਤਾਂ ਅੱਗ ਬਾਣੀ ਬਣ ਜਾਣਾ ਉਹ। ਮੈਂ ਕਿਹਾ ਤੁਸੀਂ ਅੱਧਕ ਕਿਹਨੂੰ ਪੁੱਛ ਕੇ ਲਾਇਆ, ਮੈਂ ਕਿਹਾ ਅਸੀਂ ਬੜੀ ਲੜਾਈ ਨਾਲ ਲਾਇਆ ਸੀ ਅੱਧਕ, ਮੈਂ ਕਿਹਾ ਉਹ ਕਹਿੰਦਾ ਉਹ ਯਾਰ, ਮੈਂ ਕਿਹਾ ਜੀ ਅੱਜ ਤੋਂ ਬਾਅਦ ਮੈਂ ਇਸ ਅਖਬਾਰ ਨੂੰ ਓਨ ਨਹੀਂ ਕਰੂੰਗਾ, ਇੱਥੇ ਨੌਕਰੀ ਕਰੂੰਗਾ, ਰੋਟੀ ਕਮਾਉਣਾ, ਮੈਂ ਕਿਹਾ ਮੈਂ ਇਸ ਅਖਬਾਰ ਨੂੰ ਕਦੇ ਆਪਣੀ ਅਖਬਾਰ ਨਹੀਂ ਕਹੂੰਗਾ। ਉਹ ਕਹਿੰਦਾ ਯਾਰ ਰਾਜਾ ਮੀਟਿੰਗ ਕਰ ਰਹੇ ਨੇ, ਤੂੰ ਕਾਹਨੂੰ ਗੁੱਸੇ ਹੋਣ ਡਿਆ।
ਮੈਂ ਕਿਹਾ ਜਿਹਨੇ ਤੁਹਾਨੂੰ ਚਿੱਠੀ ਲਿਖੀ ਆ ਨਾ ਜਿਹਦੇ ਹੁਕਮ ਨਾਲ ਇਹ ਕੀਤਾ ਤੁਸੀਂ ਦੂਰ, ਉਹ ਚਿੱਠੀ ਮੈਨੂੰ ਦਿਓ। ਮੈਂ ਕਿਹਾ ਉਹਦੀ ਕਾਪੀ ਦਿਓ। ਉਹ 'ਚ 8 ਗਲਤੀਆਂ ਮੈਂ ਸਪੈਲਿੰਗਾਂ ਦੀਆਂ ਦੱਸੀਆਂ ਉਹਨੂੰ ਮਾਰਕ ਕਰਕੇ, ਜਿਹਦੀ ਚਿੱਠੀ 'ਚ 8 ਗਲਤੀਆਂ ਤਾਂ ਤੁਹਾਡਾ, ਮੈਂ ਕਿਹਾ ਤੁਹਾਡੀ ਅਖਬਾਰ ਦਾ ਨਾਂ ਗਲਤ ਕਰਵਾ ਗਿਆ। ਜੱਗ ਜੱਗ ਸ਼ਬਦ ਹੈਗਾ ਜਗਣ ਤੋਂ ਉਲਟ, ਇੱਕ ਜਗਣਾ ਇੱਕ ਜੱਗ, ਦੁਨੀਆਂ ਜੱਗ ਹੈ, ਜੱਗਾ ਜਿਹਨੂੰ ਕਹਿੰਦੇ ਹਾਂ ਆਪਾਂ, ਜੱਗਾ ਜੱਗ ਕਰਕੇ ਕਹਿੰਦੇ ਹਾਂ। ਤੇ ਜਗਣ ਤੇ ਜਗਣ ਤੇ ਫਰਕ ਕਿੱਦਾਂ ਨਾ ਹੋਊਗਾ ਜੇ ਅੱਧਕ ਨਾ ਪਾਵਾਂਗੇ? ਹੈਂਜੀ, ਅੱਧਕ ਤੇ ਵੀ ਅੱਧਕ ਪਾਉਣਾ ਪਊਗਾ। ਮੇਰਾ ਇੱਕ ਸਵਾਲ ਹੈਗਾ, ਦੋ ਪੰਜਾਬੀ ਦੇ ਕਾਮਨ ਸ਼ਬਦ ਨੇ ਜਿਹਨਾਂ ਦੇ ਅਰਥ ਵੀ ਪੈਂਦਾ ਤੇ ਨਹੀਂ ਵੀ ਪੈਂਦਾ, ਵਿੱਚ ਤੇ ਇੱਕ, ਜਿਹਨਾਂ ਦੇ ਸ਼ਬਦਾਂ ਦੇ ਅਰਥ ਨਹੀਂ ਬਦਲਦੇ, ਤੁਸੀਂ ਉਹਨਾਂ ਬਾਰੇ ਕੀ? ਇਹਦਾ ਕਾਰਨ ਇਹਦੀ ਵਜ੍ਹਾ ਇਹ ਹੈ, ਦੋ ਲਫ਼ਜ਼ ਹੈਗੇ ਆ, ਜੇ ਤਾਂ ਅਰਥ ਪਾਉਣਾ ਉਹਦਾ ਅਰਥ ਬਦਲਦਾ, ਫਿਰ ਤਾਂ ਅਧਿਕ ਪਾਉਣਾ ਪਊਗਾ। ਜੇ ਨਹੀਂ ਬਦਲਦਾ ਤਾਂ ਫਿਰ ਸਾਨੂੰ ਉੱਥੇ ਕੰਸੈਂਸਸ ਕਰਨੀ ਪਊਗੀ, ਭਾਈ ਇਹ ਜਿਹੜਾ ਫਰਕ ਹੈਗਾ, ਹੈ ਨਹੀਂ ਕੋਈ ਫਰਕ, ਪਰ ਤੁਸੀਂ ਇੱਕ ਤਰ੍ਹਾਂ ਦਾ ਫੇਰ ਵੀ ਕਰ ਲਓ। ਅਜੇ ਤੱਕ ਸਾਡੇ ਪੰਜਾਬੀ ਦੇ ਸ਼ਬਦ ਜੋੜ ਇਕਸਾਰ ਨਹੀਂ ਹੋਏ। ਮੈਂ ਇਹ ਬਹੁਤ ਸਾਰੇ ਥਾਵਾਂ ਤੇ ਮੈਂ ਸੁਝਾਅ ਦਿੱਤਾ ਕਿ ਭਾਸ਼ਾ ਵਿਭਾਗ, ਭਾਸ਼ਾ ਅਫਸਰ ਹਰ ਜ਼ਿਲ੍ਹੇ ਵਿੱਚ ਨਿਯੁਕਤ ਕਰ ਦਿੱਤਾ ਹੈਗਾ, ਜਿੱਥੇ ਵੀ ਮੈਂ ਕਿਹਾ ਬੋਰਡ ਉੱਤੇ ਪੰਜਾਬੀ ਗਲਤ ਲਿਖੀ ਗਈ ਆ, ਉਸ ਜ਼ਿਲ੍ਹੇ ਦੇ ਭਾਸ਼ਾ ਅਫਸਰ ਨੂੰ ਪੁੱਛ ਪੜਤਾਲ ਕੀਤੀ ਜਾਵੇ ਵੀ ਤੇਰੇ, ਤੁਸੀਂ ਤੁਹਾਨੂੰ ਯਾਦ ਹੋਊਗਾ ਇੱਥੋਂ ਲੈ ਕੇ ਅੰਬਾਲੇ ਤੋਂ ਲੈ ਕੇ ਪੰਜਾਬੀ ਦੇ ਬੋਰਡ ਲਿਖੇ ਗਏ ਸੀ ਪਿੰਡਾਂ ਦੇ ਨਾਂ, ਮੈਂ ਬੋਲ ਵੀ ਨਹੀਂ ਸਕਦਾ ਇੰਨੇ ਸ਼ਬਦ ਗਲਤ ਲਿਖੇ ਸੀ ਉਹਨਾਂ ਨੇ। ਔਰ ਉੱਥੇ ਮੈਂ ਕਿਹਾ ਸੁਝਾਅ ਦਿੱਤਾ ਸੀ ਇੱਕ ਮਿੰਟ ਜੀ, ਸੁਝਾਅ ਦਿੱਤਾ ਸੀ ਕਿ ਇਬਾਰਤ ਲਿਖ ਕੇ ਭਾਸ਼ਾ ਅਫਸਰ ਦੇ ਮੂਹਰੇ ਰੱਖੀ ਜਾਵੇ, ਉਹਨੂੰ ਕਹੋ ਜੀ ਸਪੈਲਿੰਗ ਠੀਕ ਕਰ ਦਿਓ, ਚੈੱਕ ਕਰ ਦਿਓ, ਇਹਦੇ ਪ੍ਰੂਫ ਪੜ੍ਹ ਦਿਓ ਕਿੰਨਾ ਕੰਮ ਆ। ਪੜ੍ਹ ਕੇ ਮੈਂ ਕਿਹਾ ਉਹਦੇ ਕੋਲੋਂ ਦਸਖਤ ਕਰਾਓ, ਮੋਹਰ ਲਵਾਓ, ਫਿਰ ਉਹ ਮੈਂ ਕਿਹਾ ਬੋਰਡ ਲਿਖਿਆ ਜਾਵੇ, ਫਿਰ ਉਹ ਬੋਰਡ ਲਿਆ ਕੇ ਭਾਸ਼ਾ ਅਫਸਰ ਕੋਲੋਂ ਪਾਸ ਕਰਾਇਆ ਜਾਵੇ ਵੀ ਆਹ ਦੇਖੋ ਇਹਦੇ ਸਪੈਲਿੰਗ ਠੀਕ ਆ, ਇਹਦੀ ਗੜਬੜ ਤਾਂ ਨਹੀਂ, ਫਿਰ ਉਹਦੀ ਬੋਰਡ ਦੇ ਉੱਤੇ ਜਾਂ ਉਹਦੇ ਪਿਛਲੇ ਪਾਸੇ ਉਹਦੀ ਮੋਹਰ ਲਵਾਈ ਜਾਵੇ, ਉਹਦੇ ਸਾਈਨ ਕਰਾਏ ਜਾਣ। ਜੇ ਫਿਰ ਵੀ ਗਲਤੀ ਛਪਦੀ ਆ ਤਾਂ ਭਾਸ਼ਾ ਅਫਸਰ ਮੁਅੱਤਲ ਕੀਤਾ ਜਾਵੇ, ਸਵੇਰ ਨੂੰ ਕੰਮ ਸ਼ੁਰੂ ਹੋ ਜਾਊ। ਯੂਨੀਵਰਸਿਟੀਆਂ ਜਿਹਨਾਂ ਕੋਲੋਂ ਕਰਾਉਣਾ ਨਾ, ਉਹਨਾਂ ਨੂੰ ਆਪ ਨੂੰ ਪੰਜਾਬੀ ਨਹੀਂ ਆਉਂਦੀ, ਉਹਨਾਂ ਨੇ ਸੋਫਟਵੇਅਰ ਬਣਾਏ ਆ ਆਪਣੇ ਹਿਸਾਬ ਨਾਲ ਬਣਾ ਦਿੱਤੇ, ਸੋਫਟਵੇਅਰ ਜੋ ਕਰਦਾ ਉਹ ਕਰੀ ਜਾਓ, ਉਹਦੇ ਵਿੱਚ ਗਲਤੀਆਂ ਵੀ ਹੋ ਵੀ ਸਕਦੀਆਂ, ਨਹੀਂ ਵੀ ਹੋ ਸਕਦੀਆਂ। ਦੇਖੋ ਗੱਲ ਇਹ ਹੈ, ਇਹਨਾਂ ਦੇ ਕਹਿਣ ਨਾਲ ਜਾਂ ਮੇਰੇ ਕਹਿਣ ਨਾਲ ਜਾਂ ਉਹਦੇ ਕਹਿਣ ਨਾਲ ਇਹ ਕੰਮ ਨਹੀਂ ਹੋ ਸਕਦੇ। ਜਿਹੜੀ ਕੇਂਦਰ ਸਰਕਾਰ ਹੈ ਉਹ ਡਰਦੀ ਹੈ ਪੰਜਾਬ ਤੋਂ, ਬੰਦ ਕਰਵਾਤੀ ਹੈ ਪੰਜਾਬੀਆਂ ਦੇ ਵਿੱਚ, ਬੋਲਣੀ ਪੰਜਾਬੀ ਬੰਦ ਕਰਵਾਤੀ ਹੈ ਅਗਲਿਆਂ ਨੇ ਕੁੱਲ ਹਿੰਦੁਸਤਾਨ ਦੇ ਵਿੱਚ। ਜੇ ਉਹਨਾਂ ਨੂੰ ਕੇਂਦਰ ਸਰਕਾਰ ਨੂੰ, ਚਾਹੇ ਉਹ ਕਿਸੇ ਕਿਸਮ ਦੀ ਹੋਵੇ, ਕਾਂਗਰਸ ਦੀ ਹੋਵੇ, ਜਨਤਾ ਪਾਰਟੀ ਦੀ ਹੋਵੇ, ਇਹਦੀ ਆਪਣੇ ਦੀ ਭਾਰਤੀ ਜਨਤਾ ਪਾਰਟੀ ਦੀ ਹੋਵੇ, ਉਹ ਡਰਦੀ ਹੈ ਪੰਜਾਬ ਤੋਂ। ਉਹਦਾ ਕਾਰਨ ਕੀ ਹੈ, ਜਿਹੜੀ ਪੰਜਾਬੀ ਬੋਲੀ ਹੈ ਨਾ ਇਹ ਟੋਨਲ ਲੈਂਗੁਏਜ ਹੈ, ਮਤਲਬ ਇਹ ਸਮਝਣ ਦੀ ਲੋੜ ਹੈ ਸਾਨੂੰ। ਜਿਹੜੀ ਟੋਨਲ ਲੈਂਗੁਏਜ ਉਹਦੀਆਂ ਹੀ ਹੋ ਸਕਦੀ ਹੈ, ਜਿੱਦਾਂ ਵੀ ਜਿਸ ਭਾਸ਼ਾ ਦੇ ਵਿੱਚ ਨਾ, ਕਿਉਂਕਿ ਮੈਂ ਲਿੰਗੁਇਸਟਿਕ ਦਾ ਡਿਪਲੋਮਾ ਕੀਤਾ ਉਦੋਂ ਮੈਂ ਪੜ੍ਹਿਆ ਸੀ ਇਹਦੇ ਬਾਰੇ 'ਚ ਥੋੜ੍ਹਾ ਜਿਹਾ, ਵੀ ਟੋਨਲ ਲੈਂਗੁਏਜ ਉਹੀ ਹੋ ਸਕਦੀ ਹੈ ਜਿਹਦਾ ਸੱਭਿਆਚਾਰ ਜੀਵਨ ਦੇ ਵਿੱਚੋਂ, ਜੀਵਨ ਦੇ ਕੰਮਾਂ ਦੇ ਨਾਲ ਉੱਪਰ ਉਸਰਿਆ ਹੋਵੇ। ਜਿੱਦਾਂ ਹੈ ਨਾ ਵੀ ਸਾਡੇ, ਤੁਸੀਂ ਦੇਖ ਲਓ ਵੀ ਜਿਹੜੇ ਮੁਹਾਵਰੇ ਨੇ ਉਹ ਸਾਡੇ ਆਮ ਜੀਵਨ ਦੀ ਤਰਜਮਾ ਨਹੀਂ ਕਰਦੇ, ਵੀ ਰਹਿੰਦਾ ਪੀਦਾ ਖਾਧਾ ਪੀਤਾ ਲਾਹੇਦਾ ਰਹਿੰਦਾ ਅਹਿਮਦ ਸ਼ਾਹੇਦਾ, ਵੀ ਅਹਿਮਦ ਸ਼ਾਹ ਕੌਣ ਹੈ, ਪੰਜਾਬ ਧਾੜਦੀ ਹੈ ਕਿਵੇਂ ਆਉਂਦਾ, ਫਿਰ ਜਦੋਂ ਸਿਕੰਦਰ ਆਉਂਦਾ ਤੇ ਉਹਦੇ ਨਾਲ ਕਬੀਲੇ ਸਾਡੇ ਕਿਵੇਂ ਲੜਦੇ ਨੇ। ਬਈ ਇਹਦੇ ਸਾਰਿਆਂ ਦੇ ਵਿੱਚੋਂ ਭਾਸ਼ਾ ਜਿਹੜੀ ਆ ਪੁਣ ਕੇ ਆਈ ਹੈ, ਸੈਂਟਰ ਕੋਈ ਵੀ ਆ ਜਾਵੇ। ਇਹ ਸਾਨੂੰ ਜਗਜੀਤ ਸਿੰਘ ਗਿੱਲ ਆਪਣੇ ਡਾਕਟਰ ਸਾਹਿਬ ਨੇ ਤੇ ਸੁਰਜੀਤ ਜੀ ਦੀ ਪਿੱਛੇ ਜਿਹੜਾ ਸੀ ਉਹਨਾਂ ਨੇ ਸਮਝਾਇਆ ਸੀ ਕਿ ਕਦੇ ਵੀ ਬੱਚਿਓ ਇਹ ਗੱਲ ਯਾਦ ਰੱਖਿਓ, ਸੈਂਟਰ ਜਿਹੜਾ ਨਾ ਕਦੇ ਵੀ ਪੰਜਾਬ ਤੋਂ ਜਾਂ ਪੰਜਾਬੀ ਭਾਸ਼ਾ ਦੀ ਸਫੇਰਦ ਨਹੀਂ ਹੋਊਗਾ। ਉਹ ਹਰ ਸਾਲ, ਹਰ 6 ਮਹੀਨੇ, ਹਰ 2 ਸਾਲਾਂ ਬਾਅਦ ਇੱਕ ਨਵਾਂ ਸ਼ੋਸ਼ਾ ਛੱਡ ਦਿੰਦੇ ਆ, ਜਿਹਦੇ ਨਾਲ ਅਸੀਂ ਫਿਰ ਉਹਦੇ ਉਹਨੂੰ ਠੀਕ ਕਰਾਉਣ 'ਚ ਲੱਗੇ ਰਹਿੰਦੇ ਹਾਂ ਜਦ ਨੂੰ ਸੈਂਟਰ ਕੁਛ ਹੋਰ ਲੱਗ ਲੈਂਦਾ। ਇਹ ਤੁਹਾਡੇ ਕੀ ਖਿਆਲ ਆ ਕਿ ਇਹ ਪਿੰਡਾਂ 'ਚ ਜਿਹੜੇ ਲਿਖਦੇ ਆ ਨਾ, ਇਹ ਯੋਜਨਾਬੱਧ ਤਰੀਕੇ ਨਾਲ ਨਹੀਂ ਹੋਇਆ? ਬਿਲਕੁਲ ਯੋਜਨਾਬੱਧ ਤਰੀਕੇ ਨਾਲ ਹੋਇਆ ਕਿ ਗਲਤ ਲਿਖੋ ਭਾਸ਼ਾ, ਜਿਹਨੂੰ ਜੇ ਪੰਜਾਬੀ ਸਵੀਕਾਰ ਕਰੀ ਜਾ ਰਿਹਾ
कोई बोलिया अज तक पंचायतों ने किसी ने मते पाए ने इतने बैठ के लैक्चर कर देना भी ऐ हो गया जी वह गल होर है उत्थे जाके पिंडां दीआं पंचायतां किसे ने मते पाए कोई बंदा है एक जसविंदर अपने बखशिंदर कल्ले दी आवाज की करूगी किसे पंजाबी दे विद्वान ने इहदा नोटिस लिया होवे इहनां गल्लां दा इहदे लई अगले दा कहिंदे गर्दे कटण दी बीमारी आ सब तो वड्डी की गर्दे कटण दी मेरा क्या इलाज तकलीफ हुंदी है हमने नहीं जिदा बाबा लिखदा है ना ये तो प्रेम खेलन का चाओ जे तुम प्रेम च मतलब मरण की है इच्छा सिर धर तली गरी मोरी आओ एक मार्ग पैर त्रीजे सिर दीजे कांड कीजे असी सुविधा आप ही नहीं लेखक ही नहीं कटे इस विषय ते सुरेंद्र मैं पहला कह रहा पंजाबी है ना यूनिवर्सिटी आ रही है यूनिवर्सिटी कदे कुछ नहीं करूगी जिन्ना चिर तक असी सारे विद्वान चेतन तौर ते एदे खिलाफ एक लहर जथेबंद नहीं करते एक लहर जथेबंद करन दा यतन कीता सी किसे जमाने च असी जदों असी पढ़दे सीगे उस वेले पर होरना ने की सानू आपदे पहला अजीत वाले नाम करती जी असी मलपात ने आर्टिकल लिखे सी इस विषय नूं लै के फिर असी सब अपने उप निकल हुंदा सी लुधियाने परचा कढ हुंदा सी एम ज्योति ओहदे च पाया सानू मतलब कोई हम बंदा ही मतलब हल तुसी देख लो ब्रजिंदर हमदर्द इन्हें सानू देख के कहना कहना जो मेरे हाथ चाहूगी तो उदो मैं ला दूंगा बेचारा हाले जागरूक शब्द से सानू चंदा तो देता है मतलब उदा भी लो मुंडे तुम आए हो तो थोन मैं चंदा दे देना कोई गल नहीं पर आर्टिकल नहीं लाया सा जागृति दृष्टि अच्छा होगी कोई ना कोई गजल कहन लगे सी ओ विचो कट हो गया फिर इना हां ओ भी सुन दे सो बख्शिंदर जी कोई कोई बदकिस्मत किस्मत दे नाल लड़िया है अज दा सूरज ताही फिक्का चढ़िया है कोई बदकिस्मत किस्मत दे नाल लड़िया है अज दा सूरज ताही फिक्का चढ़िया है रखड़ियां दी मंडी नूं अग लगी है रखड़ियां दी मंडी नूं अग लगी है सत भैणां दा कल्ला वीरा मरिया रखड़ियां दी मंडी नूं अग लगी है सत भैणां दा कल्ला वीरा मरिया है उस तिनके दा एक सिरा है सुलग रहा उस तिनके दा एक सिरा है सुलग रहा आलणे खातर टाणी ते जो धरिया है उस तिनके दा एक सिरा है सुलग रहा आलणे खातर टाणी ते जो धरिया है डंग दी रोटी खातर गिरवी रख दिती डंग दी रोटी खातर गिरवी रख दिती जिस मुंदरी विच नग दी थां दिल जड़िया है जिस मुंदरी विच नग दी थां दिल जड़िया है अज का सूरज ता ही फिका चढ़िया है कोई बदकिस्मत जान मगरों जो हमेशा गुणगुणा हाँ उन्होंने जान मगरों जो हमेशा गुणगुणा हाँ हुक्म यारां दा सिर मत्थे गजल ओही सुणाउंदा हाँ लोचदा इतिहास लिखना हर डिगे हंजू दम है लोचदा इतिहास लिखना हर डिगे हंजू दम है ਉਹ ਮੈਨੂੰ ਕੋਸਦੇ ਹਨ ਕਿਉਂ ਹਵਾ ਵਿੱਚ ਲੀਕ ਵਾਉਂਦਾ ਉਹ ਮੈਨੂੰ ਕੋਸਦੇ ਹਨ ਕਿਉਂ ਹਵਾ ਵਿੱਚ ਲੀਕ ਵਾਉਂਦਾ ਹਾਂ ਸੂਰਜ ਢਲਦਿਆਂ ਹੀ ਉਹ ਬੇਗਾਨੀ ਹਿੱਕ ਤੇ ਹੁੰਦਾ ਸੂਰਜ ਢਲਦਿਆਂ ਹੀ ਉਹ ਬੇਗਾਨੀ ਹਿੱਕ ਤੇ ਹੁੰਦਾ ਜੋ ਗੁਲਾਬ ਮੈਂ ਜੂੜੇ ਤੇ ਉਸਦੇ ਨਿੱਤ ਸਜਾਉਂਦਾ ਹਾਂ
ਜੋ ਗੁਲਾਬ ਮੈਂ ਜੂੜੇ ਤੇ ਉਸਦੇ ਨਿਤ ਸਜਾਉਂਦਾ ਹਾਂ, ਕਿਸੇ ਦੀ ਪ੍ਰੀਤ ਆਖਰ ਨੂੰ ਤਪਾਸਾ ਪਲਟਦੀ ਹੋਊ, ਕਿਸੇ ਦੀ ਪ੍ਰੀਤ ਆਖਰ ਨੂੰ ਤਪਾਸਾ ਪਲਟਦੀ ਹੋਊ, ਉਦਾਸੇ ਗੀਤ ਦੀ ਰਾਤੀ ਜਦੋਂ ਮੈਂ ਹੇਕ ਲਾਉਂਦਾ, ਉਦਾਸੇ ਗੀਤ ਦੀ ਰਾਤੀ ਜਦੋਂ ਮੈਂ ਹੇਕ ਲਾਉਂਦਾ। ਪ੍ਰੋਗਰਾਮ ਇੰਟਰਪਟ ਕਰ ਰਿਹਾ ਹਮੇਸ਼ਾ, ਜਿਵੇਂ ਕਿਤੇ ਵੀ ਇਹ ਫੇਸਬੁੱਕ ਤੇ ਯੁੱਧ ਕਰਦੇ ਰਹਿੰਦੇ ਨੇ, ਕਰਦੇ ਤਾਂ ਭਾਸ਼ਾ ਦੇ ਬਾਰੇ ਬੜੀ ਸੰਜੀਦਾ ਗੱਲਾਂ ਇਹਨਾਂ ਨੇ ਕੀਤੀਆਂ, ਔਰ ਬੜਾ ਸੰਜੀਦਾ ਇਹ ਲਿਖਦੇ ਵੀ ਨੇ, ਬਹੁਤ ਕੁਝ ਸਿੱਖਣ ਨੂੰ ਮਿਲਦਾ ਇਹਨਾਂ ਦੀਆਂ ਗੱਲਾਂ ਤੋਂ। ਔਰ ਇਹ ਚਰਚਾ ਜਿਹੜੀ ਅੱਜ ਹੋਈ ਆ, ਅਸੀਂ ਜਦੋਂ ਪੰਜਾਬੀ ਵਾਲੀ ਗੱਲ ਪੰਜਾਬ ਯੂਨੀਵਰਸਿਟੀ ਲਈ ਚੱਲੀ ਸੀ ਅਤੇ ਅਸੀਂ ਬੈਕਗਰਾਊਂਡ 'ਚ ਕਾਫੀ ਦਿਨਾਂ ਦੀਆਂ ਹੋ ਰਹੀਆਂ ਸੀਗੀਆਂ, ਲੇਕਿਨ ਅੱਜ ਉਹ ਵੀ ਗੱਲ ਇੱਥੇ ਹੋ ਗਈ, ਬਹੁਤ ਚੰਗਾ ਹੋਇਆ। ਤੁਹਾਡੀ ਖਾਸ ਸੀ ਕਿ ਇਹਦੇ ਬਾਰੇ ਕੋਈ ਗੱਲ ਹੋਵੇ, ਔਰ ਬਖਸ਼ਿੰਦਰ ਜੀ ਦੇ ਬਹਾਨੇ ਨਾਲ ਇਹ ਗੱਲ ਵੀ ਅੱਜ ਹੋ ਗਈ। ਕਿਤਾਬ ਵੰਡ ਕਹਾਣੀਆਂ ਦੀ ਕਿਤਾਬ ਹੈ, ਜਿੱਦਾਂ ਮੈਨੂੰ ਪਤਾ ਹੈ ਉਹ ਇਹ ਹੈ ਕਿ ਪਹਿਲੀ ਕਿਤਾਬ ਹੈ ਵੰਡ ਅੰਥਾਲੋਜੀ ਹੈ, ਵੰਡ ਦੇ ਬਾਰੇ, 1947 ਦੀ ਵੰਡ ਦੇ ਬਾਰੇ। ਜਦੋਂ ਧਨੋਆ ਸਾਹਿਬ ਪਾਕਿਸਤਾਨ ਗਏ ਸੀਗੇ ਕੁਝ ਮਹੀਨੇ ਪਹਿਲਾਂ, ਤਾਂ ਇਹ ਇੱਕ ਜਿਲਦ ਛਪੀ ਸੀਗੀ ਜਿਹਨੂੰ ਆਪਾਂ ਭਾਗ ਪਹਿਲਾਂ ਕਹਿ ਦਿੰਦੇ ਹਾਂ। ਇਹ ਤਾਂ ਵੈਸੇ ਲਿਖਿਆ ਨਹੀਂ ਹੋਇਆ ਭਾਗ ਪਹਿਲਾਂ, ਪਰ ਉਹਨਾਂ ਨੇ ਇਹਨੂੰ ਭਾਗ ਪਹਿਲਾਂ ਕਹਿ ਦਿਆ, ਕਿਉਂਕਿ ਲਿਖਣ ਤੋਂ ਬਾਅਦ ਇਹ ਮੇਰਾ ਖਿਆਲ ਇੰਨੀ ਡਿਮਾਂਡ ਵਧੀ ਤਾਂ ਉਹਨਾਂ ਨੇ ਇਸ ਤਰ੍ਹਾਂ ਦੀ ਐਂਥੋਲੋਜੀ ਨੂੰ ਕੰਟੀਨਿਊ ਰੱਖਣ ਲਈ 5 ਜਿਲਦਾਂ ਦੇ ਵਿੱਚ ਐਡੀਆਂ ਐਡੀਆਂ ਕਿਤਾਬਾਂ ਵੰਡ ਦੇ ਬਾਰੇ ਕਹਾਣੀਆਂ ਦੀਆਂ ਛਾਪੀਆਂ। ਇਹ ਕੋਈ 1000 ਦੇ ਕਰੀਬ ਪੇਜ ਇਹਦੇ ਵਿੱਚ ਇੱਕ ਕਿਤਾਬ ਦੇ ਵਿੱਚ, ਐਵਰੇਜ 10 ਪੇਜ ਦੀ ਇੱਕ ਕਹਾਣੀ ਅਤੇ 100 ਦੇ ਕਰੀਬ ਕਹਾਣੀਆਂ ਇੱਕ ਕਿਤਾਬ 'ਚ ਆਉਣੀਆਂ। ਇਹ ਪਹਿਲੀਆਂ 100 ਨੇ, ਔਰ ਉਹਨਾਂ ਨੇ ਦੂਜੀ ਜਿਹੜੀ ਆ ਵੰਡ 2 ਉਹ ਵੀ ਆ ਗਿਆ ਪਿਛਲੇ ਕੁਝ ਵੀ ਹਫ਼ਤੇ ਹੋਏ, ਲੇਕਿਨ ਉਹ 3-4-5 ਸਫ਼ੇ ਦੀ ਕਿਤਾਬਾਂ ਕਹਾਣੀਆਂ ਦੀਆਂ, ਔਰ ਉਹਨਾਂ ਨੇ ਕਿਹਾ ਕਿ ਸਾਰੀਆਂ ਫਰੀ ਨੇ। ਜਿਹੜੇ ਇੱਥੇ ਮੈਂ ਪੜ੍ਹ ਰਿਹਾ ਸੀ ਯੂਨੀਵਰਸਿਟੀ ਦੇ ਵਿੱਚ ਵੀ, ਅਤੇ ਇਹਦੇ ਵਿੱਚ ਲਿਖਿਆ ਵੀ ਹੈ ਕਿ ਇਹਦੀ ਕੋਈ ਜਿਹੜਾ ਵੀ ਉੱਥੋਂ ਲੈ ਸਕਦਾ ਜਾ ਕੇ ਲੈ ਲਵੇ, ਫਰੀ ਹੈ। ਸੋ ਪਾਕਿਸਤਾਨ, ਸੋ ਉਹ ਕਹਿੰਦੇ ਵੀ ਕਿਤਾਬਾਂ ਤਾਂ ਫਰੀ ਨੇ, ਲੈ ਲਓ ਅਤੇ ਤੁਸੀਂ ਲਿਜਾਣੀਆਂ ਆਪ ਨੇ। ਸੋ ਉਹ ਹੁਣ ਇੰਤਜ਼ਾਮ ਕਰ ਰਹੇ ਹਾਂ, ਕਿਸੇ ਨੂੰ ਕਹਾਂਗੇ ਆਪਾਂ ਡਾਕ ਤਾਂ ਭੇਜ ਦਿੰਦੇ ਹਾਂ, ਅਤੇ ਇਹ ਜਿਹੜੀਆਂ ਜਾਂ ਤਾਂ ਵੇਟ ਕਰ ਲੈਂਦੇ ਹਾਂ ਹੋਰ 6 ਮਹੀਨੇ ਸਾਰੀਆਂ। ਜਾਂ ਇੱਦਾਂ ਕਰੋ ਉਹਨੂੰ ਡਾਕ ਖਰਚਾ ਭੇਜ ਦਿਓ, ਇੰਡੀਆ ਕਿਤਾਬਾਂ ਸਾਨੂੰ ਮੈਂਬਰਾਂ ਨੇ ਪੈਸੇ ਲੈ ਲਓ, ਜੇ ਥੋੜੇ ਬਹੁਤ ਪੈਣਗੇ ਲੱਗਣਾ ਖਰਚਾ, ਚੁੱਪ ਕਰਕੇ ਕਿਤਾਬ ਦੇ ਜਿਹੜੇ ਸੰਪਾਦਕ ਨੇ ਅਲਿਆਸ ਘੁੰਮਣ ਜੀ ਔਰ ਸੁਰਿੰਦਰ ਧਨੋਆ ਜੀ ਦਾ ਬੜੇ ਚੰਗੇ ਸੰਬੰਧ ਦੋਸਤ ਹੀ ਹੈ, ਮੈਂ ਉਹਨਾਂ ਨੂੰ ਕਹਾਂਗੇ ਕਿ ਇਹਦੇ ਬਾਰੇ ਥੋੜਾ ਜਿਹਾ ਹੋਰ ਦੱਸਣ, ਉਸ ਤੋਂ ਬਾਅਦ ਆਪਾਂ ਇਹਦੇ ਨਾਲ ਇਹਦੇ ਵਿੱਚ ਜਿਹੜੀ ਇੱਕ ਕਹਾਣੀ ਆ ਚੰਜੀ ਸਿੰਘ ਪੰਨੂ ਹੋਰਾਂ ਦੀ, ਮੁਹੰਮਦ ਸ਼ੇਰ ਸਿੰਘ ਜਿੰਦਾ ਅਜੇ ਜਿੰਦਾ, ਮੁਹੰਮਦ ਸ਼ੇਰ ਸਿੰਘ ਅਜੇ ਜਿੰਦਾ। ਦੋ ਮਿੰਟ ਮਿਲ ਜਾਣਗੇ? ਹਾਂਜੀ ਹਾਂਜੀ ਬਿਲਕੁਲ। ਪਹਿਲਾਂ ਤਾਂ ਬੜੀ ਵਧੀਆ ਅੱਜ ਗੱਲਾਂ ਹੋਈਆਂ ਨੇ, ਇੱਦਾਂ ਦੀਆਂ ਗੱਲਾਂ ਹੋਣੀਆਂ ਚਾਹੀਦੀਆਂ, ਡਿਸਕਸ ਹੋਣੀਆਂ ਚਾਹੀਦੀਆਂ, ਕਿਉਂਕਿ ਆਪਾਂ ਨਵੀਂ ਚੀਜ਼ ਸਿੱਖਦੇ ਹਾਂ। ਪਰ ਮੈਂ ਬਖਸ਼ਿੰਦਰ ਜੀ ਗੱਲ ਤੁਹਾਨੂੰ ਜ਼ਰੂਰ ਦੱਸਣੀ ਚਾਹੁੰਦਾ ਵੀ ਜਿਹੜੀ ਤੁਸੀਂ ਅੱਜ ਪੰਜਾਬੀ ਦੇ ਵਿਗੜਦੇ ਰੂਪ ਦੀ ਗੱਲ ਕੀਤੀ ਹੈ, ਪਿਛਲੇ 3 ਮੀਟਿੰਗਾਂ 'ਚ ਇਹੀ ਗੱਲ ਚੱਲ ਰਹੀ ਚੱਲੀ ਆ ਨਾ ਆਪਣੀ ਹੀ ਹੈ। ਜਦੋਂ ਆਪਣੇ ਡਾਕਟਰ ਸਾਹਿਬ ਆਏ ਸੀ ਉਦੋਂ ਵੀ ਗੱਲ ਹੋਈ, ਫਿਰ ਵੀ ਗੱਲ ਹੋਈ ਕਿ ਰਾਈਟਰਸ ਦੀ ਲੈਂਗੁਏਜ ਹੋਰ ਹੋਊਗੀ, ਸਕੂਲਾਂ ਦੀ ਕਾਲਜਾਂ ਅਤੇ ਯੂਨੀਵਰਸਿਟੀ ਦੀ ਜਿਹੜੀਆਂ ਕਿਤਾਬਾਂ ਨੇ ਟੈਕਸਟ ਬੁੱਕਾਂ ਦੀਆਂ ਉਹਨਾਂ ਦੀ ਲੈਂਗੁਏਜ ਹੋਰ ਹੋਊਗੀ। ਉਹਦੇ ਵਿੱਚ ਜਿਹੜੇ ਆਪਣੇ ਆਪ ਨੂੰ ਬਹੁਤ ਵੱਡੇ ਸਕਾਲਰ ਸਮਝਦੇ ਸੀਗੇ, ਸੰਤ ਸਿੰਘ ਸਿੱਖੋਂ ਦਾ ਵੀ ਨਾਂ ਲਿਆ ਗਿਆ ਸੀਗਾ, ਉਸ ਬੰਦੇ ਨੇ ਜੀ ਸ਼ੁਰੂਆਤ ਕੀਤੀ ਸੰਸਕ੍ਰਿਤ ਰਾਜ ਕਰਨ ਨੂੰ ਅਤੇ ਪੰਜਾਬੀ, ਇਹ ਪੰਜਾਬੀ ਦੀ ਮੰਗ ਭਾਗੀ ਹੈ। ਬਾਕੀ ਮੈਂ ਤੁਹਾਡੇ ਨਾਲ ਅਗਰੀ ਕਰਦਾ ਜੀ ਇਸ ਚੀਜ਼ 'ਤੇ ਹਾਂ, ਮੈਂ ਤੁਹਾਨੂੰ ਪੜ੍ਹਿਆ ਵੀ ਤੁਹਾਡੇ ਅਖਬਾਰ ਦੇ ਵਿੱਚ, ਪਰ ਉਦੋਂ ਤੁਹਾਡੀ ਦਾੜੀ ਛੋਟੀ ਹੁੰਦੀ ਸੀ ਅਤੇ ਅੱਜ ਇਹਨਾਂ ਨੂੰ ਦੇਖ ਕੇ ਮੇਰੇ ਕੋਲ ਦਵਿੰਦਰ ਸਤਿਆਰਥੀ ਆਉਂਦੇ ਹੁੰਦੇ ਸੀਗੇ, ਅੱਜ ਉਹਨਾਂ ਦਾ ਸਤਿਆਰਥੀ ਵਰਗਾ ਰੂਪ ਲੱਗ ਰਿਹਾ, ਅਤੇ ਅਸੀਂ ਤੁਹਾਨੂੰ ਜੀ ਐਂ ਵੀ ਕਹਿੰਦੇ ਹਾਂ, ਤੁਸੀਂ ਬੜੀਆਂ ਅਤੇ ਵੰਡ ਕੋਈ ਫਰਵਰੀ 'ਚ ਮੈਂ ਪਾਕਿਸਤਾਨ ਸੀਗਾ, ਜਸਵਿੰਦਰ ਸਿੰਘ ਜੀ ਮੇਰੇ ਨਾਲ, ਉੱਥੇ ਉਹਨਾਂ ਨੇ ਸਾਡੇ ਥੀਏਟਰ ਦੀ ਗੱਲ ਕਰਨੀ ਸੀਗੀ, ਹੈ ਨਾ, ਕਿਉਂਕਿ ਮੈਂ ਥੀਏਟਰ ਦਾ ਬੰਦਾ ਗਾਰਬੀ ਸਰ ਦਾ ਸਟੂਡੈਂਟ ਪੰਜਾਬ ਯੂਨੀਵਰਸਿਟੀ ਇੰਡੀਅਨ ਥੀਏਟਰ, ਅਤੇ ਉਹਦੇ ਵਿੱਚ ਪਰ ਉਹਨਾਂ ਨੇ ਕਾਫੀ ਹੋਰ ਰਿਆਸ ਘੁੰਮਣ ਆਇਆ ਸੀਗਾ, ਇਕਬਾਲ ਕੈਸਰ ਆਇਆ ਸੀਗਾ, ਫਰਖੰਦਾ ਸੀਗੀ, ਅਤੇ ਸ਼ਾਹਿਦ ਨਦੀਮ ਸੀਗਾ, ਅਤੇ ਉਸਮਾਨ ਅਲੀ ਬਾਜਵਾ ਸੀਗਾ, ਬੜੀ ਵਧੀਆ ਪੰਜਾਬੀ ਦੀਆਂ ਉੱਥੇ ਗੱਲਬਾਤ ਹੋਈਆਂ, ਅਤੇ ਪਲਾਕ ਦੇ
ਇਹ ਉਹਨਾਂ ਨੇ ਬਿਲਡਿੰਗ ਇੱਕ ਬੜੀ ਵਧੀਆ ਤਿਆਰ ਕੀਤੀ ਹੈ ਅਤੇ ਜਿਹਦੇ ਵਿੱਚ ਉਹਨਾਂ ਨੇ ਥੀਏਟਰ ਦੀ ਗੱਲ ਕਰ ਰਹੇ ਹਾਂ ਜੀ, ਸਾਜ਼ ਸਭਾ ਦੀ ਗੱਲ ਕਰ ਰਹੇ ਹਾਂ ਅਤੇ ਇਹ ਉਹ ਲੇਡੀ ਗੁਫਤਾ ਮੇਰੇ ਖਿਆਲ ਉਹਨਾਂ ਦਾ ਨਾਂ ਹੈਗੇ, ਉਹਨਾਂ ਦੇ ਡਾਕਟਰ ਨੇ ਬੜਾ ਵਧੀਆ ਪੰਜਾਬੀ ਦਾ ਕੰਮ ਕਰ ਰਿਹਾ। ਪਰ ਜਦੋਂ ਅੰਦਰ ਤੁਸੀਂ ਉਹਦੇ ਜਾਓ ਜਿਹੜੀ ਉਹਦੀ ਲਾਇਬ੍ਰੇਰੀ ਹੈ ਤਾਂ ਤੁਹਾਨੂੰ ਇੰਝ ਲੱਗਦਾ ਹੈਗਾ ਹੈ ਕਿ ਇਹ ਸਾਰੀ ਦੀ ਸਾਰੀ ਗੱਲ ਮਹਾਰਾਜਾ ਰਣਜੀਤ ਸਿੰਘ ਦੇ ਸਿੱਖ ਰਾਜ ਦੀਆਂ ਕਿਤਾਬਾਂ ਅੰਦਰ ਪਈਆਂ ਨੇ। ਔਰ ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਔਰ ਬੜੀ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਕਿਤਾਬਾਂ ਰੱਖੀਆਂ। ਇੱਕ ਗੱਲ ਆਪਾਂ ਨੂੰ ਜ਼ਰੂਰ ਮੰਨਣੀ ਪਊਗੀ ਕਿ ਲਹਿੰਦੇ ਪੰਜਾਬ ਦੀ ਜਿਹੜੀ ਕਿਤਾਬਾਂ ਦੀ ਦਿੱਖ ਹੈ ਜਾਂ ਉਹਨਾਂ ਦੀ ਛਾਪਣ ਜਾਂ ਬਾਈਂਡਿੰਗ ਹੈ ਆਪਣੇ ਨਾਲ ਕਿਵੇਂ ਚੱਲੀ ਹੈ, ਉਹ ਅਪੀਲ ਕਰਦੀਆਂ ਨੇ ਤੁਹਾਨੂੰ, ਕਿਤਾਬ ਹੱਥ ਫੜੀ ਤੁਹਾਨੂੰ ਅਪੀਲ ਕਰਦੀ ਹੈ। ਉੱਥੇ ਬੜੇ ਉੱਦਣ ਹੋਰ ਵੀ ਨਾਮੀ ਗ੍ਰਾਮੀ ਬੰਦੇ ਆਏ ਹੋਏ ਸੀਗੇ, ਬੜਾ ਵਧੀਆ ਪ੍ਰੋਗਰਾਮ ਚੱਲਿਆ, ਸਾਰਾ ਕੁਛ ਚੱਲਿਆ ਅਤੇ ਅਖੀਰ ਦੇ ਵਿੱਚ ਲਿਆਸ ਘੁੰਮਣ ਨੇ ਮੇਰੇ ਬੜੇ ਪੁਰਾਣੇ ਮਿੱਤਰ ਨੇ 8-10 ਚੱਕਰ ਵੱਜ ਚੁੱਕੇ ਨੇ, ਬਹੁਤ ਪੰਜਾਬੀ ਦਾ ਉੱਥੇ ਕੰਮ ਹੋ ਰਿਹਾ ਹੈਗਾ। ਜਿਵੇਂ ਤੁਸੀਂ ਗੱਲ ਕੀਤੀ ਹੈ ਕਮੋਦ ਸਾਹਿਬ ਕਿ ਜਦ ਤੱਕ ਸੈਂਟਰ ਨਹੀਂ ਆਪਾਂ ਨੂੰ ਉਹਨਾਂ ਨੂੰ ਵੀ ਸੈਂਟਰ ਨਹੀਂ ਪੈਰ ਲੱਗਣ ਦੇ ਰਿਹਾ, ਉਹ ਤਾਂ ਮੈਂ ਕਹਿੰਦਾ ਸਿਰ ਧੜ ਦੀ ਬਾਜੀ ਲੱਗ ਰਹੀ ਹੈ। ਕਿਵੇਂ ਉਹਨਾਂ ਨੇ ਕੁੱਟ ਖਾਧੀਆਂ ਹੈ, ਕਿਵੇਂ ਉਂਗਲੀਆਂ ਟੁੱਟੀਆਂ ਹੈ, ਕਿਵੇਂ ਅਰੈਸਟ ਹੋਏ ਨੇ ਕਿ ਪੰਜਾਬੀ ਦੀ ਗੱਲ ਨਾ ਕਰੋ। ਆਈ ਡੋਂਟ ਨੋ ਕਿ ਪੰਜਾਬੀ ਦੇ ਵਿੱਚ ਇਹੋ ਜਿਹਾ ਕੀ ਡਰ ਹੈ ਦੋਵੇਂ ਪਾਸੇ ਕਿ ਸਾਨੂੰ ਹਾਂਜੀ। ਸੋ ਇਸ ਕਰਕੇ ਇਹੀ ਤਾਂ ਕੋਈ ਘਬਰਾਉਣ ਵਾਲੀ ਗੱਲ ਨਹੀਂ ਕਿ ਪੰਜਾਬੀ ਦੇ ਜਿਹੜੇ ਪੁੱਤਰ ਨੇ ਉਹ ਹਮੇਸ਼ਾ ਜਿਉਂਦੇ ਰਹਿਣਗੇ ਅਤੇ ਇਸ ਜਵਾਨ ਨੂੰ ਜਿਉਂਦਾ ਰੱਖਣਗੇ ਵੀ, ਗੱਲ ਵਧੀਆ ਹੋਊਗੀ। ਅਤੇ ਉਹਨਾਂ ਨੇ ਪਹਿਲਾਂ 1987 'ਚ ਮੈਂ ਉੱਥੇ ਗਿਆ, ਮੇਰਾ ਪਹਿਲਾ ਫੇਰਾ ਸੀ, ਉਦੋਂ ਬੜੇ ਘੱਟ ਲੋਕ ਜਾਂਦੇ ਸੀਗੇ, ਪੰਜਾਬ ਦੀ ਪ੍ਰੋਬਲਮ ਸੀਗੀ। ਉਹਨਾਂ ਨੇ ਕਿਤਾਬ ਕੱਢੀ ਸੀਗੀ ਵਰੇ ਵਰਸਾ, ਇੱਕ ਉਹਨਾਂ ਨੇ ਪਹਿਲਾਂ ਕਿਤਾਬ ਕੱਢੀ ਸੀਗੀ ਆਖਿਆ ਬੁੱਲੇ ਸ਼ਾਹ ਨੇ ਕਸੂਰ ਤੋਂ, ਉਹਦੇ ਵਿੱਚ ਬੁੱਲੇ ਸ਼ਾਹ ਦਾ ਉਹਨਾਂ ਨੇ ਸਾਰਾ ਬਹੁਤ ਵੱਡਾ ਕਲਾਮ ਲਿਆ ਪਾਇਆ, ਮੇਰੇ ਕੋਲ ਹੈਗੀ ਆ ਤੁਸੀਂ ਦੇਖ ਸਕਦੇ ਹੋ। ਅਤੇ ਫਿਰ ਉਹਨਾਂ ਨੇ ਕਰੀ ਵਰੇ ਵਾਰ ਸਾਹਿਤ, ਉਹਨਾਂ ਦੇ ਦੋ ਤਿੰਨ ਇਸ਼ੂ ਵੀ ਨਿਕਲੇ, ਇੱਕ ਪਹਿਲਾਂ ਨਹੀਂ ਨਹੀਂ ਜੀ, ਉਹ ਤਾਂ ਉਹਨਾਂ ਦੀ ਆਪਣੀ ਪਰਸਨਲ ਸੀਗੀ ਨਾ, ਜਿਹੜੀ ਸੀਗੀਆਂ ਉਹਨਾਂ ਨੇ ਕੰਪਾਇਲ ਕਰਕੇ ਨਾ, ਉਹ ਜਿਹੜੇ ਗ੍ਰਾਂ ਦੇ ਵਾਸੀ ਜਿੱਦਾਂ ਕਲੈਕਸ਼ਨ ਸੀ ਵੱਖਰੇ ਵੱਖਰੇ ਕੰਟਰੀ ਦੇ 20-25 ਰੈਂਕਡ ਉਹਨਾਂ ਨੇ ਠੀਕ ਹੈ ਹਾਂਜੀ। ਅਤੇ ਉਹਨਾਂ ਨੇ ਵਰੇ ਵਾਰ ਸਾਹਿਬ ਉਹਦਾ ਕਾਰਨ ਬੰਦ ਹੋਣਾ ਕਿ ਉਹ ਬਹੁਤ ਵੱਡੀ ਹੋ ਗਈ ਕਿਤਾਬ, ਐਡੀ ਮੋਟੀ ਹੋ ਗਈ ਕਿ ਈਵਨ ਆਹ ਕਿਤਾਬ ਵੀ ਕੱਢਣੀ ਕੋਈ ਸੌਖਾ ਖਾਲਾ ਜੀ ਦਾ ਵਾਲਾ ਨਹੀਂ ਹੈਗਾ, ਨਾ ਇੰਨੀਆਂ ਮੋਟੀਆਂ ਕਿਤਾਬਾਂ ਅੱਜ ਕੱਲ੍ਹ ਕੋਈ ਪੜ੍ਹਦਾ ਹੈਗਾ, ਛੋਟੀਆਂ ਕਿਤਾਬਾਂ ਜਿਹੜੀਆਂ ਉਹ ਜ਼ਿਆਦਾ ਚੰਗੀਆਂ ਲੱਗਦੀਆਂ ਨੇ। ਮੁੱਖ ਦੀ ਗੱਲ ਹੈ ਕਿ ਵੰਡ ਦੇ ਵਿੱਚ ਪੱਲੂ ਸਾਹਿਬ ਦੀ ਸਟੋਰੀ ਛੱਪੀ ਹੈ, ਕਹਾਣੀ ਛੱਪੀ ਹੈ ਇਹਨਾਂ ਦੀ, ਅਤੇ ਉਹਨਾਂ ਨੇ ਮੈਨੂੰ 3 ਕਿਤਾਬਾਂ ਦਿੱਤੀਆਂ ਸੀਗੀਆਂ, ਇੱਕ ਮੇਰੇ ਲਈ ਇੱਕ ਇਹਨਾਂ ਨੂੰ ਦੇਣ ਲਈ, ਕਿਤੇ ਇੱਕ ਨਿਊ ਜਰਸੀ ਦੇ ਵਿੱਚ ਉਹਨਾਂ ਦੇ ਮਿੱਤਰ ਰਹਿੰਦੇ ਨੇ ਮੁਹੰਮਦ ਬੂਟਾ, ਹਾਂਜੀ ਉਹਨਾਂ ਦੇ ਲਈ ਉਹ ਮੇਰੇ ਕੋਲ ਪਈ ਹੈ, ਨੰਬਰ ਵੀ ਦਿੱਤਾ ਮੈਂ ਉਹਨਾਂ ਦੀ, ਕਦੋਂ ਖੋਈ ਹੈ ਚਲੋ ਮੈਂ ਉਹਨਾਂ ਦੇ ਘਰ ਕੁਛ ਦਿਨ ਖੋਲਿਆਂ ਤੋਂ ਪਹਿਲਾਂ ਚੱਲ ਸਕੇ, ਇਸ ਕਰਕੇ ਤੁਹਾਡੀਆਂ ਰਕਮਾਂ ਇਹ ਬਲਾਕ ਦੀ ਹੈ ਸਮਾਪਤ ਕਰੀਏ ਉਸ ਤੋਂ ਬਾਅਦ ਆਪਾਂ ਨਾਲੇ ਖਾਣਾ ਖਾਂਦੇ ਹਾਂ ਤੇ ਨਾਲ ਦੋਸਤਾਂ ਦੇ ਵਿੱਚ ਕੋਈ ਕਵਿਤਾ ਤੁਸੀਂ ਸੁਣਾਉਣੀ ਠੀਕ ਹੈ ਨਾ, ਸਾਰੇ ਸਾਰੇ ਇੱਕ ਚੀਜ਼ ਜਿਸ ਤਰ੍ਹਾਂ ਕਿ ਵਿਪਸਾਈਟ ਦਾ ਜਿਹੜਾ ਇਹ ਸਿਲਸਿਲਾ ਚੱਲਣਾ ਸ਼ੁਰੂ ਹੋ ਗਿਆ ਕਿ ਅਸੀਂ ਕਿਸੇ ਸਮੇਂ ਵੀ ਕੋਈ ਵੀ ਬਾਹਰੋਂ ਪ੍ਰਤੀਨਿਧ ਰਾਈਟਰ ਸ਼ਾਇਰ ਜਾਂ ਬੁੱਧੀਜੀਵੀ ਆਏ ਉਹਨਾਂ ਨਾਲ ਅਸੀਂ ਬੈਠੀਏ। ਦਰਅਸਲ ਇਸ ਜਿਹੜੀ ਸਭ ਤੋਂ ਵੱਡੀ ਪ੍ਰਾਪਤੀ ਜਿਹੜੀ ਹੈ ਉਹ ਸਾਡੀ ਹੈ ਕਿ ਅਸੀਂ ਐਸੀ ਸ਼ਖਸੀਅਤਾਂ ਕੋਲੋਂ ਉਹ ਕੁਛ ਸੁਣਦੇ ਹਾਂ, ਉਹ ਕੁਛ ਸਿੱਖਦੇ ਹਾਂ ਜਾਂ ਉਹ ਚੀਜ਼ਾਂ ਸਾਡੇ ਤੱਕ ਪੁੱਜਦੀਆਂ ਹੈਗੀਆਂ ਜਿਹਨਾਂ ਬਾਰੇ ਸਾਨੂੰ ਬਹੁਤ ਘੱਟ ਪਤਾ ਹੁੰਦਾ। ਬਖਸ਼ਿੰਦਰ ਜੀ ਨੂੰ ਮੈਂ ਉਂਝ ਤਾਂ ਮੇਰੇ ਸ਼ਾਇਦ ਫੇਸਬੁੱਕ ਫਰੈਂਡ ਵੀ ਹੈ, ਨਾਂ ਬੜਾ ਸੁਣਿਆ ਹੋਇਆ ਹੁੰਦਾ, ਐਸੀ ਗੱਲ ਨਹੀਂ,
ਤੇ ਇਸ ਤਰ੍ਹਾਂ ਨਹੀਂ ਕਦੀ ਰੂਬਰੂ ਕਦੇ ਨਹੀਂ ਹੋਇਆ ਤੇ ਇਹਦੀ ਰੂਬਰੂ ਤੋਂ ਮੈਨੂੰ ਬੜੀ ਖੁਸ਼ੀ ਦੀ ਗੱਲ ਇਹ ਆਈ ਸਾਹਮਣੇ ਕਿ ਇਹਨਾਂ ਦਾ ਜਿਹੜਾ ਨਾ ਕ੍ਰਿਟਿਕ ਨਜ਼ਰੀਆ ਜਿਹੜਾ ਹੈਗਾ ਉਹ ਪੰਜਾਬੀ ਦੇ ਹਰ ਬੰਦੇ ਦਾ ਹੋਣਾ ਚਾਹੀਦਾ ਹੈ ਜੋ ਪੰਜਾਬ ਦਾ ਜਰਨਲਿਜ਼ਮ ਦਾ ਅੱਜ ਦਾ ਹਾਲ ਹੈ ਇਹਦਾ ਫਿਊਚਰ ਕੀ ਫਿਊਚਰ ਨਹੀਂ ਕੀ ਹੈਗਾ ਇਹਦਾ ਵੈਸੇ ਤਾਂ ਫਿਊਚਰ ਜਿਹੜਾ ਪ੍ਰਿੰਟ ਜਰਨਲਿਜ਼ਮ ਹੈ ਉਹਦਾ ਉੱਦਾਂ ਹੀ ਕੋਈ ਨਹੀਂ ਹੁਣ ਰਹਿਣ ਦੇਣਾ ਇਹਨੇ ਸੋਸ਼ਲ ਮੀਡੀਆ ਨੇ ਸੋਸ਼ਲ ਮੀਡੀਆ ਦੇ ਉੱਤੇ ਅੱਗੇ ਬੰਦਿਸ਼ ਹੁੰਦੀ ਸੀ ਕਿ ਇੰਨੇ ਸ਼ਬਦਾਂ ਦਾ ਕਮੈਂਟ ਦੇ ਸਕਦੇ ਹੋ ਤੁਸੀਂ ਜਿੱਦਣ ਦਾ ਫੇਸਬੁੱਕ ਨੇ ਪੂਰੇ ਦੇ ਪੂਰੇ ਆਰਟੀਕਲ ਛਾਪਣੇ ਸ਼ੁਰੂ ਕਰ ਦਿੱਤੇ ਹੈ ਨਾ ਉੱਦਣ ਦਾ ਅਖਬਾਰਾਂ ਨੂੰ ਪੁੱਛਣਾ ਛੱਡਤਾ ਲੋਕਾਂ ਨੇ ਅਖਬਾਰਾਂ ਲਿਖਦੀਆਂ ਹੈਗੀਆਂ ਕਿ ਸਾਨੂੰ ਫੇਸਬੁੱਕ ਉੱਤੇ ਦੇਖੋ ਕਦੇ ਫੇਸਬੁੱਕ ਨਹੀਂ ਲਿਖਦੀ ਕਿ ਸਾਨੂੰ ਕਿਸੇ ਅਖਬਾਰ ਵਿੱਚ ਦੇਖੋ ਚਲੋ ਵਰਲਡਵਾਈਡ ਫੈਨੋਮੈਨ ਚੱਲ ਰਿਹਾ ਸੋ ਦੋਸਤੋ ਆਪਾਂ ਖਾਣਾ ਆਉਂਦਾ ਵਾ ਅਤੇ ਇੱਥੇ ਜਿੱਥੇ ਆਪਾਂ ਬੈਠੇ ਇੱਥੇ ਅੱਗੇ ਆ ਜਾਣਾ ਵਾ ਖਾਵਾਂਗੇ ਅਤੇ ਨਾਲ ਆਪਾਂ ਗੱਲਬਾਤ ਅਤੇ ਮਤਲਬ ਇੰਟਰੋਡਕਸ਼ਨ ਵੀ ਕਰਾ ਦੋ ਚਾਰ ਕਵੀ ਹੈ ਉਹਨਾਂ ਤੋਂ ਵੀ ਸੁਣਿਆ ਬਿਲਕੁਲ ਸੁਣਿਆ ਜਾਵੇ ਜੀ ਸੁਣਿਆ ਹੋਰ ਸਪਸ਼ਟੀਕਰਨ ਲੈ ਵੀ ਇਹਨਾਂ ਤੋਂ ਹੈਗਾ ਜਿਹੜਾ ਰੋਜ਼ਨਾ ਦਾ ਜਾਇਰਾ ਜਾਂ ਰੋਜ਼ਨਾ ਦੀਆਂ ਪੁਸਤਕਾਂ ਨੇ ਜਾਂ ਲੋਕਾਂ ਦੇ ਅਧਿਆਪਕ ਕਹਿ ਲਈਏ ਜਾਂ ਉਹਨਾਂ ਦੇ ਲੇਖ ਕਹਿ ਲਈਏ ਉਹਨਾਂ ਦੀ ਭਾਸ਼ਾ ਜਿਹੜੀ ਹੈਗੀ ਆ ਆਮ ਭਾਸ਼ਾ ਨਾਲੋਂ ਵੱਖਰੀ ਉਹਨਾਂ ਦੀ ਕੋਈ ਮਜਬੂਰੀ ਆ ਵਿਦਵਾਨ ਤੁਸੀਂ ਉਸ ਵੇਲੇ ਸਦਾਓਗੇ ਜਦੋਂ ਹਿੰਦੀ ਤੇ ਸੰਸਕ੍ਰਿਤ ਵਿੱਚ ਘਸੋੜੋਗੇ ਜਦੋਂ ਦੋ ਬੰਦੇ ਮੋਹਰੇ ਬੈਠੇ ਕਹਿੰਦੇ ਕੀ ਗੱਲ ਕਹਿ ਰਹੇ ਮੈਨੂੰ ਪਤਾ ਨੀ ਲੱਗਿਆ ਤੁਸੀਂ ਕਾਮਯਾਬ ਗੱਲ ਬੰਦਿਆਂ ਵਾਂਗੂ ਨਹੀਂ ਕਰਨੀ ਮਤਲਬ ਆ ਸਿੱਧੀ ਜੀ ਗੱਲ ਹੈ ਉਹ ਵਿਦਵਾਨ ਬਣ ਗਿਆ ਨਹੀਂ ਮਜਬੂਰੀ ਨਹੀਂ ਉਹਨਾਂ ਦਾ ਜਿਹੜਾ ਜਿਸਨੇ ਪੀ ਐਚ ਡੀ ਕਰਨੀ ਆ ਉਹਦਾ ਇੱਕ ਡਾਕਟਰ ਗਾਈਡ ਆ ਉਹਨੂੰ ਦੱਸਦਾ ਕਿ ਜੇ ਵਿਦਵਾਨ ਸਦਾਉਣਾ ਤਾਂ ਇੱਦਾਂ ਦੀ ਭਾਸ਼ਾ ਵਰਤਣੀ ਮੈਂ ਇਹ ਕਹਿੰਦਾ ਮੈਂ ਪੰਜਾਬੀ ਦੀ ਐਮ ਏ ਨਹੀਂ ਕੀਤੀ ਸ਼ਾਇਦ ਮੈਂ ਪੰਜਾਬੀ ਦੀ ਐਮ ਏ ਕੀਤੀ ਹੁੰਦੀ ਮੈਂ ਵੀ ਇੱਦਾਂ ਹੀ ਸੰਸਕ੍ਰਿਤ ਵਾਲੀ ਭਾਸ਼ਾ ਲਿਖਦਾ ਹੁੰਦਾ ਉਹ ਮਜਬੂਰੀ ਆ ਉਹਨਾਂ ਦੀ ਵਿਦਵਾਨ ਕਮਾਉਣਾ ਤਾਂ ਆਹ ਲਿਖਣਾ ਪੈਣਾ ਉਹਨੇ ਆਪਣੇ ਗਾਈਡ ਦੀ ਗੱਲ ਮੰਨਣੀ ਆ ਆਪ ਨਹੀਂ ਸੋਚਣਾ ਪੇਪਰ ਸੁਣਦੇ ਰਹੇ ਹਾਂ ਇਹੀ ਸੁਣਦੇ ਰਹੇ ਹਾਂ ਅੱਧੇ ਜਿਹੜੇ ਸ਼ਬਦ ਆ ਤੇ ਉਹ ਸੁਣਦੇ ਸੁਣਦੇ ਨੀਂਦ ਆ ਜਾਂਦੀ ਕਦੇ ਪੰਜਾਬੀ ਚ ਕਿਸੇ ਨੇ ਸੁਣਿਆ ਇਹ ਪੰਜਾਬੀ ਦਾ ਇੱਕ ਜਿਹੜਾ ਹੈਗਾ ਆਲੋਚਕ ਹੈ ਉਹ ਕਿਤਾਬ ਦੀ ਆਲੋਚਨਾ ਕਰਦਿਆਂ 40 ਵਾਰੀ ਨਿਸ਼ਕਰੀਆ ਤੇ ਜ਼ਕਰੀਆ ਕਹਿਣ ਦਿਆ ਹਾਂਜੀ ਬੋਲੋ ਦੇਵੀ ਅਸੀਂ ਇਹ ਦੇਖਿਆ ਕਿ ਜਿਹੜੀਆਂ ਭਾਸ਼ਾਵਾਂ ਹੈਗੀਆਂ ਬਹੁਤ ਸਦੀਆਂ ਤੋਂ ਇੱਕ ਭਾਸ਼ਾ ਦੂਸਰੀ ਭਾਸ਼ਾ ਕੋਲੋਂ ਉਧਾਰੇ ਲੈਂਦੀ ਸ਼ਬਦ ਠੀਕ ਹੈ ਜੀ ਉਹ ਉਧਾਰੇ ਉਹਨੂੰ ਤਾਂ ਲੈਣੇ ਪੈਂਦੇ ਆ ਜਦੋਂ ਉਹਨੂੰ ਉਹਦੇ ਵਿੱਚ ਸ਼ਬਦ ਆਪਣੇ 'ਚ ਨਹੀਂ ਲੱਭਦੇ ਬਿਲਕੁਲ ਠੀਕ ਹੈ ਜੀ ਹੁਣ ਜਿਹੜਾ ਅਸੀਂ ਕਹਿੰਦੇ ਹਾਂ ਬਈ ਅੰਗਰੇਜ਼ੀ ਜਿਹੜੀ ਹਰ ਪਾਸੇ ਅੰਗਰੇਜ਼ੀ ਹਰ ਪਾਸੇ ਅੰਗਰੇਜ਼ੀ ਜਾਂ ਹਿੰਦੀ ਉਹ ਅਸੀਂ ਤਾਂ ਉਹਨਾਂ ਦੀ ਮਤਲਬ ਮਦਦ ਲੈ ਰਹੇ ਹਾਂ ਉਹਨਾਂ ਸ਼ਬਦਾਂ ਦੀ ਕਿਉਂਕਿ ਸਾਡੇ ਆਪਣੇ ਸ਼ਬਦ ਕੋਈ ਘੜੇ ਨਹੀਂ ਹੈਗੇ ਕਿਸੇ ਨੇ ਮੈਂ ਤੁਹਾਡੀ ਗੱਲ ਨੂੰ ਇੱਥੋਂ ਫੜ ਕੇ ਜਵਾਬ ਦਿੰਦਾ ਇਸ ਗੱਲ ਦਾ ਕਿ ਤੁਸੀਂ ਮੈਨੂੰ ਪੰਜਾਬੀ 'ਚ ਕੋਈ ਇਹੋ ਜਿਹੀ ਗੱਲ ਦੱਸੋ ਜਿਹੜੀ ਲਿਖੀ ਨਾ ਜਾ ਸਕਦੀ ਮੈਂ ਤੁਹਾਨੂੰ ਹੁਣੇ ਲਿਖ ਕੇ ਦਿਖਾਵਾਂ ਮੈਨੂੰ ਜਿਹੜਾ ਕੋਈ ਜਿਹੜਾ ਜਿਹੜਾ ਪੰਜਾਬੀ ਦਾ ਸ਼ਬਦ ਹੈ ਉਹ ਜੇ ਜਿੱਦਾਂ ਜਿੱਡਾ ਤੇ ਰੈਲਾ ਦੀ ਅਸੀਂ ਗੱਲ ਕਰਦੇ ਹਾਂ ਮੇਰਾ ਸਾਈਕਲ ਜਿੱਡਾ ਚੱਲਦਾ ਸੀ ਮੈਂ ਇਹਨੂੰ ਤੇਲ ਲਾਇਆ ਜਾਂ ਗਰੀਸ ਦਿੱਤੀ ਰੈਲਾ ਹੋ ਗਿਆ ਇਹ ਸ਼ਬਦ ਦੋਨੋਂ ਹੀ ਰੈਲਾ ਜਿੱਡਾ ਅੱਜ ਤੱਕ ਕਿਸੇ ਕਿਤਾਬ ਜਾਂ ਖਬਰ 'ਚ ਕਿਸੇ ਲੇਖ 'ਚ ਲਿਖੇ ਹੋ ਪੜ੍ਹੇ ਕਿਸੇ ਨੇ ਜਿਹੜੇ ਸ਼ਬਦ ਨਹੀਂ ਵਰਤੇ ਜਾਂਦੇ ਉਹ ਸ਼ਬਦ ਨਿੱਲ ਹੋ ਜਾਂਦੇ ਖਤਮ ਹੋ ਜਾਂਦੇ ਆ ਤੁਸੀਂ ਪੰਜਾਬੀ ਭਾਸ਼ਾ ਦੀ ਖਾਮੀ ਦੱਸੋ ਪੰਜਾਬੀ ਦੇ ਵਿੱਚ ਕੋਈ ਗੱਲ ਨਾ ਕਹੀ ਜਾਂਦੀ ਹੋਵੇ ਜਿਹੜੇ ਪੰਜਾਬੀ ਦੇ ਸ਼ਬਦ ਆ ਉਹ ਨਾ ਵਰਤ ਕੇ ਗੱਲ ਨਾ ਕਹੀ ਜਾਂਦੀ ਹੋਵੇ ਦੋਸਤੋ ਸਰ ਚੋ ਪਹਿਲਾਂ ਐਸ਼ਵਿਨ ਜਿਹੜੀ ਗੱਲ ਕਰ ਰਹੇ ਸੀ ਬੋਲੋ
मेरा कहने का मतलब यह है कि जिहड़ी इंग्लिश भाषा है पंजाब दे विच बच्चों को पंजाबी दे जिहड़े शब्द ने वो क्लास दे विच जे हैगे आ तो वह सिखाए नहीं जाते सो शब्द हौली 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 डिसअपीयर हो रहे हैं उन्होंने साइक दे विच अगर वो आम वर्तों विच लियांदे जान वो लियाण वाला कौन होएगा टीचर सो टीचर नू इस प्रति बहुत ही कॉशियस कह लो या कॉन्शियस होना पैदा कहना जिहड़ा कि अजकल टीचर नहीं है सो साडी जिहड़ी भाषा ना हौली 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 सुंगड़ती जा रही शब्दों के पॉइंट ऑफ व्यू तो मैं गल कर रहा सो जिस तरह हम तुम मैं एक शब्द मैं चाहूँगा कि तुम मैं दसो भी नैटवर्किंग जिहड़ा शब्द हैगा इंग्लिश का ਉਹਦਾ ਪੰਜਾਬੀ ਦੇ ਵਿੱਚ ਕੋਈ ਕੀ ਸ਼ਬਦ ਹੈ ਤਾਣਾ ਬਾਣਾ ਤਾਣਾ ਬਾਣਾ ਗੁੱਡ ਓਕੇ ਸੋ ਉਸ ਤੋਂ ਬਾਅਦ ਜਿਹੜਾ ਹੈਗਾ ਸਾਡਾ ਕੰਪਿਊਟਰ ਹੈ ਇਹਦਾ ਕੀ ਵਰਡ ਹੈ ਕੋਈ ਗੱਲ ਕੰਪਿਊਟਰ ਕੰਪਿਊਟਰ ਨੂੰ ਕਿਸੇ ਵੀ ਰੱਖ ਲਓ ਜੇ ਰੇਲਵੇ ਸਟੇਸ਼ਨ ਤੁਹਾਡਾ ਚੱਲ ਰਿਹਾ ਹੈ ਪੰਜਾਬੀ 'ਚ ਸਕੂਲ ਚੱਲ ਰਿਹਾ ਕੰਪਿਊਟਰ ਨੂੰ ਰੱਖ ਲਓ ਸਕੂਲ ਚੱਲ ਰਿਹਾ ਬੈਂਚ ਚੱਲ ਰਿਹਾ ਹੈਗਾ ਟੇਬਲ ਚੱਲ ਰਿਹਾ ਹਾਂਜੀ ਹਾਂਜੀ ਰੱਖ ਲਓ ਕੰਪਿਊਟਰ ਸੋ ਇਟ ਇਜ਼ ਗੁੱਡ ਪਰ ਐਕਚੁਅਲੀ ਦੇਰ ਆਰ ਸੋ ਮੈਨੀ ਵਰਡਸ ਬੜੇ ਵਰਡਸ ਹੈ ਜਿਹਨੇ ਜਿਨ੍ਹਾਂ ਦਾ ਪੰਜਾਬੀ ਇਕੁਇਲੈਂਟ ਦਾ ਜਿਹੜਾ ਲੱਭਦਾ ਨਹੀਂ कई सज्जन जो बड़े विद्वान जिन्होंने की अप्रूव्ड शब्द नहीं है अप्रूव्ड कोई भी शब्द गल है सुना लो कहते यार बहुत वधिया शब्द है पर अपने बहुत सारे कवि गुरु साहब ने बड़े शब्द घड़े चुंबड़ना असि अर्थ दसने अगले अर्थ दसने क्योंकि भाव अर्थ बदल जाते दूसरे भाषा क्योंकि जिहड़ी हिंदी है ना हिंदी भी हिंदी नहीं रही प्रचलित ने बड़े वधिया ने उन्होंने तुसी जान बुझ के पिछे छड़ के क्यों हिंदी दे या संस्कृत दे लफ्ज़ एक मिनट भाजी जिवें अपन थिएटर दे बंदे ने ना पिछे स्क्रीन चलती है ਉਹਨੂੰ ਅੱਜ ਦੇ ਪੰਜਾਬ ਦੇ ਵਿੱਚ ਦੋ ਮਹੀਨੇ ਪਹਿਲਾਂ ਲੋਕੀ ਕਹਿ ਰਹੇ ਸੀ ਪ੍ਰਿਸ਼ਠ ਭੂਮੀ ਤੇ ਕੀ ਦਿਖਾ ਰਹੇ ਆ ਕਿਉਂ ਦਿਖਾ ਰਹੇ ਜਦੋਂ ਕਿ ਮੈਂ ਦੱਸਦਾ ਪੰਜਾਬੀ ਦੇ ਲਫ਼ਜ਼ ਉਹ ਪਿਛੋਕੜ ਦੇ ਪਿਛੋਕੜ ਕਿਉਂ ਨਹੀਂ ਕਹਿੰਦੇ ਯਾਰ ਆਪਾਂ ਨੇ ਇਹ ਪ੍ਰੋਬਲਮ ਹੈ ਸਾਡੀ ਨਵੇਂ ਲਫ਼ਜ਼ਾਂ ਦੀ ਪ੍ਰੋਬਲਮ ਨਹੀਂ ਪਿਛਵਾੜਾ ਬੜੇ ਬੜੇ ਵਧੀਆ ਸ਼ਬਦ ਸਵਾਲ ਜਵਾਬ ਕਿੰਨਾ ਸੋਹਣਾ ਹੈ ਪ੍ਰਸ਼ਨ ਉੱਤਰ ਕਿਉਂ ਆ ਗਏ ਪਿਛਲ ਝਾਤ ਕਿਉਂਕਿ ਸਾਨੂੰ ਉਹ ਪਸੰਦ ਨਹੀਂ ਸੀਗੇ ਕਿਤਾਬ ਹੈ ਕਿਤਾਬ 'ਚ ਪੁਸਤਕ ਕਿਉਂ ਵੜ ਗਈ शब्द बगैर फिर असीं दूसरी भाषा का शब्द प्रश्न उत्तर करो कपड़ा
ਭਾਸ਼ਾ ਜੇ ਉਹ ਸ਼ਬਦ ਲੋਕ ਬੋਲਦੇ ਸੌਖੇ ਬੋਲਦੇ ਆ ਉਹ ਭਾਸ਼ਾ ਜਿਹੜੇ ਅਡਾਪਟ ਨਹੀਂ ਮੈਂ ਭਾਸ਼ਾ ਆਪਣਾ ਹੋਰ ਲੋਕ ਸਮਾਉਂਗੇ ਉਹਦੀ ਵੀ ਕਮੀਜ਼ ਹੈ ਉਹ ਵਿੱਚ ਆ ਨਹੀਂ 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 ਕੱਪੜਾ ਹੋਰ ਰੋਗੇ ਸਮਾਉਂਗੇ ਉਹਦੀ ਵੀ ਕਮੀਜ਼ ਹੈ ਨਹੀਂ ਜਿਵੇਂ ਤੁਸੀਂ ਕਹਿੰਦੇ ਹੋ ਨਾ ਕਿ